ਓਕੇ ਸੋ ਅੰਕਲ ਜੀ ਸਭ ਤੋਂ ਪਹਿਲਾਂ ਤੁਹਾਡਾ ਪੂਰਾ ਨਾਮ ਤੇ ਸਪੈਲਿੰਗ ਵੀ ਦੱਸ ਦਿਓ। ਮੇਰਾ ਨਾਮ ਹੈਗਾ ਜੀ ਗੁਰਬਖਸ਼ ਸਿੰਘ ਢੰਡਾ। ਓਕੇ ਫਸਟ ਨੇਮ ਇਜ਼ GURBAKSH ਸਿੰਘ ਢੰਡਾ DHANDA। ਓਕੇ ਤੇ ਤੁਹਾਡੇ ਮੰਮੀ ਤੇ ਡੈਡੀ ਦੇ ਨਾਮ ਕੀ ਆ? ਮੇਰੇ ਫਾਦਰ ਦਾ ਨਾਮ ਗੁਰਦਿੱਤ ਸਿੰਘ ਓਕੇ ਢੰਡਾ, ਮੇਰੀ ਮਾਤਾ ਦਾ ਨਾਮ ਜਸਕੌਰ ਢੰਡਾ। ਓਕੇ ਤੇ ਤੁਹਾਡੇ ਕਿੰਨੇ ਬ੍ਰਦਰਸ ਤੇ ਸਿਸਟਰਸ ਨੇ? ਮੇਰੇ ਵਿਦ ਮੀ ਇਜ਼ 2 ਬ੍ਰਦਰ 2 ਸਿਸਟਰ। ਓਕੇ ਉਹਨਾਂ ਦੇ ਨਾਮ ਕੀ ਆ? ਮੇਰੇ ਬ੍ਰਦਰ ਦਾ ਨਾਮ ਹੈ ਗੁਰਬਚਨ ਸਿੰਘ ਢੰਡਾ। ਓਕੇ ਮੇਰੇ ਵੱਡੀ ਸਿਸਟਰ ਦਾ ਨਾਮ ਹੈਗਾ ਗੁਰਬਚਨ ਕੌਰ ਢੰਡਾ ਓਕੇ ਤੇ ਛੋਟੀ ਦਾ ਸਿਸਟਰ ਦਾ ਨਾਮ ਹੈ ਰਤਨ ਕੌਰ ਢੰਡਾ। ਓਕੇ ਤੇ ਤੁਹਾਡਾ ਜਨਮ ਕਿੱਥੇ ਤੇ ਕਿਹੜੀ ਤਰੀਕ ਨੂੰ ਹੋਇਆ ਸੀ? ਓਕੇ ਮੇਰਾ ਕਿਹੜੀ ਤਰੀਕ ਹੈਗਾ 30 ਅਕਤੂਬਰ 1939। ਓਕੇ ਯੈਸ 30 ਅਕਤੂਬਰ 1939। ਓਕੇ ਤੇ ਵਿਲੇਜ ਯੈਸ ਸੈਲਾ ਕਲਾਂ ਡਿਸਟ੍ਰਿਕਟ ਹੁਸ਼ਿਆਰਪੁਰ ਪੰਜਾਬ ਇੰਡੀਆ। ਓਕੇ ਤੇ ਉੱਥੇ ਕਿੰਨੇ ਕੁ ਸਾਲ ਰਿਹਾ ਸੀ? ਇੰਡੀਆ ਦੇ ਵਿੱਚ? ਹਾਂਜੀ ਇੰਡੀਆ ਦੇ ਵਿੱਚ ਮੈਂ ਤਕਰੀਬਨ 20 ਈਅਰ ਰਿਹਾ। ਓਕੇ ਹਾਂਜੀ ਤੇ ਮੈਂ ਪੜ੍ਹਿਆ, ਫਿਰ ਪੜ੍ਹ ਕੇ ਪਾਸਪੋਰਟ ਜਦੋਂ ਮੇਰਾ ਵੀਜ਼ਾ ਚੱਲੇ ਗਿਆ ਸੀ ਆਪਣੇ ਪਰਮਿਟ ਤੇ ਫਿਰ ਮੈਂ ਪਾਸਪੋਰਟ ਬਣਾ ਕੇ ਆ ਗਿਆ। ਓਕੇ ਤੇ ਇੰਡੀਆ ਦੇ ਵਿੱਚ ਤੁਹਾਡਾ ਐਜੂਕੇਸ਼ਨ ਕੀ ਸੀ? ਮੈਂ 10 ਕੀਤੀ ਸੀ। ਓਕੇ ਫਿਰ 10 ਤੋਂ ਬਾਅਦ ਤੁਸੀਂ ਕੀ ਕਰਦੇ ਸੀ? 10 ਤੋਂ ਬਾਅਦ ਫਿਰ ਮੈਂ ਥੋੜਾ ਆਪਣੇ ਪੇਰੈਂਟਸ ਨਾਲ ਕੰਮ ਕਰਦਾ ਰਿਹਾ। ਓਕੇ ਕਿਹੜਾ ਕੰਮ ਕਰਦੇ ਸੀ? ਕੁਝ ਮੇਰੇ ਪੇਰੈਂਟਸ ਜਿਹੜੇ ਸੀ ਕੱਪੜੇ ਦਾ ਕੰਮ ਕਰਦੇ ਸੀ। ਓਕੇ ਤਾਂ ਕਈ ਵਾਰੀ ਖੇਤੀਬਾੜੀ ਦਾ ਵੀ ਥੋੜਾ ਸੀ ਜ਼ਰੂਰ ਕਰਦੇ ਸੀ ਵਿੱਚ ਜਿੱਦਾਂ। ਹਾਂਜੀ ਓਕੇ ਤੇ ਫਿਰ ਉਸ ਤੋਂ ਬਾਅਦ ਤੁਸੀਂ ਕਿੱਥੇ ਗਏ ਸੀ? ਉਸ ਤੋਂ ਬਾਅਦ ਤਾਂ ਫਿਰ ਸਾਡਾ ਉਦੋਂ ਮੈਂ 19 ਇਅਰਸ ਸੀ ਜਦੋਂ ਪਰਮਿਟ ਚਲੀ ਗਿਆ ਇੱਥੋਂ। ਓਕੇ 1 year take the time to make a passport, clear the medical, and ਫਿਰ ਜਿਹੜੀ ਕੈਨੇਡਾ ਗਵਰਨਮੈਂਟ ਦੀ ਰਿਕੁਆਇਰਮੈਂਟ ਸੀ ਪਾਸਪੋਰਟ ਬਣਾਉਣ ਲਈ ਉਹ ਵੀ ਪੂਰੀ ਕਰਨੀ ਸੀ, ਜਿਹੜੀ ਇੰਡੀਆ ਗਵਰਨਮੈਂਟ ਦੀ ਰਿਕੁਆਇਰਮੈਂਟ ਸੀ ਉਹ ਵੀ ਪੂਰੀ ਕਰਨੀ ਸੀ। ਟੇਕਸ ਟਾਈਮ ਟੂ ਗੋ ਟੂ ਡਿਸਟ੍ਰਿਕਟ ਆਲ ਅਰਾਊਂਡ। ਹਾਂਜੀ ਤੇ ਫਿਰ ਤੁਸੀਂ ਕੈਨੇਡਾ ਨੂੰ ਕਿਹੜੇ ਸਾਲ ਆਏ ਸੀ? ਮੈਂ ਕੈਨੇਡਾ ਨੂੰ ਆਇਆ ਸੀ 1959 ਦੇ ਵਿੱਚ। ਓਕੇ ਮੈਂ ਤਕਰੀਬਨ ਨਵੰਬਰ 16 ਨੂੰ ਉੱਥੋਂ ਉਦੋਂ ਪਾਲਮ 에ਅਰਪੋਰਟ ਸੀ, ਹੁਣ ਇੰਦਰਾ ਗਾਂਧੀ 에ਅਰਪੋਰਟ। ਉਦੋਂ ਪਾਲਮ 에ਅਰਪੋਰਟ ਤੋਂ ਫਿਰ ਮੈਂ 16 ਨੂੰ ਤੁਰਿਆ ਸੀ ਅਰਲੀ ਮਾਰਨਿੰਗ 6-7 o'clock ਤੇ ਫਿਰ ਅਸੀਂ ਬੰਕਾਕ ਆਏ, ਬੰਕਾਕ ਤੋਂ ਹਾਂਗਕਾਂਗ ਆਏ। ਹਾਂਗਕਾਂਗ we was live there 4 night, we was 23 people all together। ਤੇ ਅਸੀਂ ਕੁਝ ਪੇ ਨਹੀਂ ਸੀ ਕਰਨਾ, ਉਹ ਤਾਂ ਸਿਰਫ ਜਿਹੜੀ 에ਅਰਲਾਈਨ ਸੀ ਉਹਨੇ ਸਾਡੀ ਫੂਡ ਰਹਿਣ ਸਹਿਣ ਸਭ ਕੁਝ 4 night 5 day ਅਸੀਂ ਉੱਥੇ ਵਿਜ਼ਿਟ ਕੀਤਾ, ਨਾਲੇ ਇੰਜੋਏ ਕੀਤਾ। ਓਕੇ ਦੈਟਸ ਆਸਮ। ਤੇ ਫਿਰ ਤੁਹਾਡੇ ਨਾਲ ਹੋਰ ਕੌਣ ਆਇਆ ਸੀ? ਮੇਰੀ ਫੈਮਿਲੀ ਚੋਂ ਕੋਈ ਨਹੀਂ ਸੀ, ਆਈ ਵਾਸ ਅਲੋਨ, ਬਟ ਅਦਰਵਾਈਜ਼ ਜਿਹੜੇ ਮੇਰੇ ਹੋਰ ਪਲੇਨ ਦੇ ਵਿੱਚ ਪਲੇਨ ਫੈਲੋ ਕਹਿ ਲਓ ਉਹਨਾਂ ਨੂੰ ਜਾਂ ਤਾਂ ਟਰੈਵਲ ਅਸੀਂ ਇਕੱਠੇ ਨੇ 23 ਪੀਪਲ ਸੀ। ਓਕੇ ਤੇ ਤੁਸੀਂ ਕੈਨੇਡਾ ਆਉਣ ਦੇ ਵਾਸਤੇ ਡਿਸੀਜਨ ਕਿਵੇਂ ਬਣਾਇਆ ਸੀ? ਡਿਸੀਜਨ ਦੇ ਤੇ ਇਦਾਂ ਸੀ ਜੀ ਕਿ for good life everybody wanted, everybody tried to get good life। ਤੇ ਮੇਰੇ ਨਾਨਾ ਜੀ ਹੁਣੇ 1908 ਚ ਆਏ ਇੱਥੇ ਜਨਵਰੀ ਚ ਤੇ ਦੋ ਭਰਾ ਸਕੇ ਤੇ ਮੇਰੇ ਮਾਮਾ ਜੀ ਆਇਆ, ਫਿਰ ਉਹਨੇ ਮੰਗਾਏ ਸੀਗੇ 1924 ਚ। 1924 ਚ ਆਏ ਸੀ। ਫਿਰ ਉਹਨਾਂ ਦੀ ਮੇਰੇ ਜਿਹੜੀ ਮਦਰ ਸੀ ਇੱਕ ਹੀ ਸਿਸਟਰ ਸੀ ਤੇ ਉਹਨੇ ਫਿਰ ਮੈਨੂੰ ਜਿੱਦਾਂ ਚਾਹੁੰਦੀ ਸੀ ਵੀ ਅਸੀਂ ਮੰਗਾਈਏ ਉਹਨਾਂ ਨੂੰ ਹਨਾ, ਫਿਰ ਉਹਨੇ ਮੇਰੀ ਪਰਮਿਟ ਦੇ ਲਈ ਇੱਥੇ ਅਪਲਾਈ ਕੀਤਾ ਸੀ, ਫਿਰ ਪਰਮਿਟ ਤੇ ਐਗਰੀ ਹੋ ਗਏ ਤਾਂ ਫਿਰ ਮੈਂ ਫਿਰ ਤੁਸੀਂ ਇੱਥੇ ਆ ਕੇ ਕੀ ਕਰਦੇ ਸੀ? ਇੱਥੇ ਆ ਕੇ ਫਿਰ ਜਦੋਂ ਮੈਂ ਆਇਆ 5 day after ਆਏ ਸੀ, 4 night ਤਾਂ ਰਹੇ ਹਾਂਗਕਾਂਗ ਤੇ ਜਿਸ ਵੇਲੇ ਨਵੰਬਰ ਦੇ ਵਿੱਚ ਮੈਂ ਆਇਆ, ਨਵੰਬਰ 21 ਨੂੰ ਆਇਆ ਇੱਥੇ। ਓਕੇ ਰਾਈਟ ਤੇ ਨਵੰਬਰ 21 ਨੂੰ ਆਇਆ ਸੀ ਤੇ ਫਿਰ ਜਦੋਂ
ਇੱਥੇ 에어ਪੋਰਟ ਤੇ ਆਏ ਤੇ ਮੇਰੇ ਮਾਮਾ ਜੀ ਵੈਨਕੂਵਰ 에어ਪੋਰਟ ਵੈਨਕੂਵਰ 에어ਪੋਰਟ ਪਰ ਮਿਡਲ ਵੀਕ ਸੀ ਹਨਾ ਉਹ ਜਿਹੜੀ ਮਿਡਲ ਵੀਕ ਸੀ ਫਿਰ ਮਾਮਾ ਜੀ ਫਿਰ ਕੰਮ ਤੋਂ ਟਾਈਮ ਆਫ ਕਰਨਾ ਪੈਣਾ ਸੀ ਫਿਰ ਉਹਨਾਂ ਦੇ ਜਿਹੜੇ ਇੱਕ ਫਰੈਂਡ ਸੀ ਜੇ ਉਹ ਹੀ ਵਾਸ ਨਾਟ ਵਰਕਿੰਗ ਤੇ ਉਹਨੂੰ ਭੇਜਿਆ ਵੀ ਜਾ ਕੇ ਉਹਨੂੰ ਤੂੰ ਲੈ ਅਦਰਵਾਈਜ਼ ਆਈ ਹੈਵ 2-3 ਡੇ ਆਫ ਯੂ نو ਸੋ ਉਹ ਮੈਨੂੰ ਲੈਣ ਆਇਆ ਸੀ ਤੇ ਤੁਸੀਂ ਉਹਨਾਂ ਨੂੰ ਜਾਣਦੇ ਸੀ? ਮੈਂ ਨਹੀਂ ਸੀ ਜਾਣਦਾ ਉਹਨੇ ਮੈਨੂੰ ਰੈਫਰੈਂਸ ਦਿੱਤੀ ਕਿ ਮੈਨੂੰ ਕਰਮ ਸਿੰਘ ਨੇ ਭੇਜਿਆ ਕਿ ਤੁਹਾਨੂੰ ਰਿਸੀਵ ਕਰ ਲਈ ਤੇ ਫਿਰ ਮੈਂ ਉਦੋਂ 에어ਪੋਰਟ ਤੋਂ ਆ ਕੇ ਫਿਰ ਉਹਨੂੰ ਮਿਲ ਕੇ ਉਹ ਫਿਰ ਮੈਨੂੰ ਟੈਕਸੀ ਦੇ ਵਿੱਚ ਲੈ ਕੇ ਆਏ ਗ੍ਰੇਹਾਉਂਡ ਬੱਸ ਡਿਪੂ ਗ੍ਰੇਹਾਉਂਡ ਬੱਸ ਡਿਪੂ ਤੋਂ ਫਿਰ ਬੱਸ ਲਈ ਫਿਰ ਉਹ ਬੱਸ ਜਿਹੜੀ ਸੀ ਉਹ ਬੋਟ 'ਚ ਜਾਣੀ ਸੀ ਬੋਟ ਉਦੋਂ ਹੁਣ ਫੈਰੀਆਂ ਚੱਲਦੀਆਂ ਉਦੋਂ ਬੋਟ ਸੀ ਐਂਡ ਆਫ ਜਿਹੜੀ ਗ੍ਰੈਂਬਲ ਹੈਗੀ ਗ੍ਰੈਂਬਲ ਤਾਂ ਜਿਹੜਾ ਸੀ ਸਾਈਡ ਤੇ ਲਾਂਚ ਗੇਟ ਬ੍ਰਿਜ ਸਾਈਡ ਇੱਥੇ ਬਿਟਵੀਨ ਸਟੈਨਲੀ ਪਾਰਕ ਤੇ ਗ੍ਰੈਂਬਲ ਸਟਰੀਟ ਇੱਥੇ ਐਂਡ ਤੇ ਬੋਟ ਲੱਗਦੇ ਹੁੰਦੀ ਸੀ ਬਹੁਤ ਵੱਡਾ ਘਾਟ ਸੀ ਇਮੀਗ੍ਰੇਸ਼ਨ ਦਫ਼ਤਰ ਵੀ ਉੱਥੇ ਹੀ ਸੀ ਹੁਣ ਹੈ ਨਹੀਂ ਪਰ ਉਦੋਂ ਸੀ ਫਿਰ ਉਦੋਂ ਫਿਰ ਅਸੀਂ ਜਿਹੜੀ ਗ੍ਰੇਹਾਉਂਡ ਬੱਸ ਅਸੀਂ ਬਹਿ ਕੇ ਪੋਰਟਵਾਰੀ ਨੂੰ ਜਾਣਾ ਸੀ ਉਹ ਫਿਰ ਵਿੱਚ ਹੀ ਬੱਸ ਬੋਟ 'ਚ ਚਲੀ ਗਈ ਬੋਟ ਤੋਂ ਫਿਰ ਅਸੀਂ 2 ਘੰਟੇ ਉੱਥੇ ਇੰਜੋਏ ਕੀਤਾ ਬੋਟ 'ਚ ਹੀ ਫਿਰ ਉਹ ਨੈਮੋ ਸੀ ਜੀ ਕਹਿੰਦੇ ਨੈਮੋ ਤੋਂ ਫਿਰ ਉਹ ਬੱਸ ਸਾਨੂੰ ਨੈਮੋ ਗ੍ਰੇਹਾਉਂਡ ਜਿਹੜਾ ਉਹਨਾਂ ਦਾ ਬੱਸ ਡਿਪੂ ਸੀ ਉੱਥੇ ਲੈ ਗਏ ਉੱਥੋਂ ਫਿਰ ਪੋਰਟਵਾਰੀ ਨੂੰ ਬੱਸ ਲੈ ਕੇ ਅਸੀਂ ਪੋਰਟਵਾਰੀ ਨੂੰ ਚਲੇ ਗਏ ਉੱਥੇ ਫਿਰ ਜਦੋਂ ਬੱਸ ਜਾਣੀ ਸੀ ਤੇ ਮੇਰਾ ਮਾਮਾ ਜੀ ਮੈਨੂੰ ਲੈਣ ਆਇਆ ਸੀ ਤੇ ਮੇਰੀ ਕਜ਼ਨ ਸਿਸਟਰ ਉਹ ਸਾਨੂੰ ਬੱਸ ਡਿਪੂ ਤੋਂ ਲੈਣ ਆਏ ਸੀ ਉਦੋਂ ਕਾਰਾਂ ਨਹੀਂ ਸੀ ਹੁੰਦੀਆਂ ਕਾਰਾਂ ਬਹੁਤ ਕਿਤੇ ਮੇਰੇ ਖਿਆਲ 10 ਫੈਮਿਲੀ ਦੇ ਵਿੱਚੋਂ ਕਿਸੇ ਇੱਕ ਕੋਲ ਕਾਰ ਹੁੰਦੀ ਸੀ 10 12 15 ਮੇਬੀ ਹਾਂ ਉਹ ਵਕਤ ਇਦਾਂ ਦਾ ਸੀ ਮੇ ਪੋਰਟਵਾਰੀ ਦੇ ਵਿੱਚ 3-4 ਪੀਪਲਾਂ ਕੋਲ ਕਾਰ ਸੀ everybody has no car ਤੇ ਤੁਸੀਂ ਕੈਨੇਡਾ ਦੇ ਬਾਰੇ ਕੀ ਸੋਚਦੇ ਸੀ ਜਦੋਂ ਤੁਸੀਂ ਪਹਿਲੀ ਵਾਰ ਆਏ ਸੀ? ਕੈਨੇਡਾ ਬਾਰੇ ਅਸੀਂ ਇਦਾਂ ਸੋਚਦੇ ਸੀ ਵੀ ਜਿੱਦਾਂ ਕਿਸੇ ਦੀ ਕੋਈ ਲਾਟਰੀ ਨਿਕਲੀ ਹੁੰਦੀ ਆ ਤਾਂ ਫਿਰ ਬੈਟਰ ਲਾਈਫ ਲਈ ਅਸੀਂ ਜਾ ਰਹੇ ਹਾਂ ਈਵਨ ਹੁਣ ਦੇਖੋ ਅੱਜ ਐਵਰੀ ਕੰਟਰੀ ਤੋਂ ਪੀਪਲ ਇੱਥੇ ਆਉਣਾ ਮੋਰ ਦੈਨ ਫੂਡ ਨਾਲੋਂ ਵੀ ਹੰਗਰੀ ਆ ਜਿੱਦਾਂ ਇੰਨਾ ਵੀ ਇੱਥੇ ਚਲੇ ਜਾਈਏ ਫੂਡ ਦਾ ਸੌਖਾ ਵੀ ਅਸੀਂ ਕਿਸੇ ਨੂੰ ਕੈਨੇਡਾ ਚਲੇ ਜਾਈਏ ਇਜ਼ ਅ ਬੈਟਰ ਲਾਈਫ ਹੀਅਰ ਬੈਟਰ ਫਿਊਚਰ ਤੇ everybody enjoying ਗਵਰਨਮੈਂਟ ਵੱਲੋਂ ਸਹੂਲਤਾਂ ਹੈਗੀਆਂ ਤੇ ਪਰ ਵਰਕ ਕਰਨਾ ਪੈਂਦਾ ਤੇ ਮੈਂ 59 ਦੇ ਵਿੱਚ ਫਿਰ ਮੈਂ ਜਦੋਂ ਆਇਆ ਤੇ ਉਦੋਂ ਵਿੰਟਰ ਸੀ ਨਵੰਬਰ ਸੀ ਰੀਲੀ ਕੋਲਡ ਸੀ ਫਿਰ ਮੈਂ ਤਕਰੀਬਨ ਨਵੰਬਰ ਦਸੰਬਰ ਜਨਵਰੀ ਫਰਵਰੀ ਤੇ ਅਪ੍ਰੈਲ ਤੱਕ ਅਸੀਂ ਮਾਮਾ ਜੀ ਕੋਲ ਰਹੇ ਪੋਰਟਵਾਰੀ ਫਿਰ ਜੇ ਥੋੜੇ ਜਿਹਾ ਬੈਟਰ ਵੈਦਰ ਹੋਇਆ ਤਾਂ ਫਿਰ ਮੈਂ ਤੇ ਸਾਡੇ ਵੈਰੀ ਨੀਅਰ ਬਾਏ ਹੋਰ ਦੋਸਤ ਰਹਿੰਦਾ ਸਾਡੇ ਮਾਮੇ ਦਾ ਉਹਨਾਂ ਦਾ ਵੀ ਮੇਰੇ ਵਰਗਾ ਸੀਗਾ ਭਾਈ ਫਿਰ ਸਾਨੂੰ ਉਹਦਾ ਨਾਮ ਕੀ ਸੀ? ਉਸ ਭਾਈ ਦਾ ਹੁਣ ਰਾਈਟ ਨਾਮ ਮੈਨੂੰ ਯਾਦ ਨਹੀਂ ਹੈ ਫਿਰ ਕਿੰਨਾ ਸੀ ਵੀ ਉਹ ਜਮਸ਼ੇਰ ਤੋਂ ਸੀ ਮੈਨੂੰ ਇੰਨਾ ਕੁ ਪਤਾ ਪਰ ਮੈਨੂੰ ਉਹਦੇ ਨਾਂ ਦਾ ਹੁਣ ਭੁੱਲ ਗਿਆ ਜਦਾਂ ਤੇ ਫਿਰ ਉਹ ਸਾਨੂੰ ਇਸ ਵੇਲੇ ਐਂਡ ਆਫ ਅਪ੍ਰੈਲ ਜਦ ਮਈ ਦੀ ਫਸਟ ਵੀਕ ਉਹ ਵੀ ਸਾਨੂੰ ਲੈ ਕੇ ਕਹਿੰਦੇ ਵੀ ਚਲੋ ਕੰਮ ਦੇਖੀ ਉਹਨੇ ਫੋਨ ਕੀਤਾ ਉਹਨਾਂ ਦਾ ਕੋਈ ਜਾਣ ਪਛਾਣ ਵਾਲਾ ਸੀਗਾ ਐਸ਼ਕ੍ਰਾਫਟ ਸੀ ਤਾਂ ਫਿਰ ਉਹਦੀਆਂ ਕੈਬਨਾਂ ਜਿਹੜੀ ਸੀ ਜਿੱਥੇ ਕੰਮ ਸੀਗਾ ਉਹ ਸੀਗਾ ਕੈਸ਼ ਕ੍ਰੀਕ ਫਿਰ ਅਸੀਂ ਪਹਿਲਾਂ ਉਹਦੇ ਘਰ ਗਏ ਐਸ਼ਕ੍ਰਾਫਟ ਉਹ ਕਹਿੰਦਾ ਮੇਰੇ ਕੈਬਨਾਂ 'ਚ ਚਲੇ ਜਾਓ ਉੱਥੇ ਹੋਰ ਵੀ ਰਹਿੰਦੇ ਆ ਹਨਾ ਤਾਂ ਫਿਰ ਮਾਮਾ ਜੀ ਦਾ ਉੱਥੇ ਦੋਸਤ ਸੀ ਉੱਥੇ ਰਹਿੰਦਾ ਸੀ ਫਿਰ ਅਸੀਂ ਉਹਨਾਂ ਕੋਲ ਗਏ ਉਹਦਾ ਨਾਂ ਪਿਆਰਾ ਸਿੰਘ ਸੀ ਉਹਦਾ ਨਾਂ ਪਿਆਰਾ ਸਿੰਘ ਸੀ ਫਿਰ ਅਸੀਂ ਉਹਨਾਂ ਦੇ ਕੋਲ ਚਲੇ ਗਏ ਫਿਰ ਉੱਥੇ ਸਾਨੂੰ ਮਾਮਾ ਜੀ ਉਹਨੇ ਸਾਨੂੰ ਛੱਡ ਕੇ ਉਹਨਾਂ ਦੇ ਕੋਲ ਸਾਨੂੰ ਪੇ ਤੁਸੀਂ ਇੱਥੇ ਰਹੋ ਤੁਹਾਨੂੰ ਕੰਮ ਟੋਲੂਗੇ ਆਲੇ ਦੁਆਲੇ ਦਾ ਐਸ਼ਕ੍ਰਾਫਟ ਕੈਸ਼ ਕ੍ਰੀਕ ਅਸੀਂ ਰਹੇ ਐਸ਼ਕ੍ਰਾਫਟ ਦੋ ਸਿਟੀਆਂ ਆ ਐਸ਼ਕ੍ਰਾਫਟ ਹੋ ਰਿਹਾ ਕੈਸ਼ ਕ੍ਰੀਕ ਹੋ ਰਿਹਾ ਤੇ ਫਿਰ ਅਸੀਂ ਕੈਸ਼ ਕ੍ਰੀਕ ਰਹੇ ਤਕਰੀਬਨ 5-6 ਵੀਕਸ ਤੇ ਉੱਥੇ ਥੋੜਾ ਕੰਮ ਵੀ ਕੀਤਾ ਕਿਹੜਾ ਕੰਮ? ਸਾਹ ਮਿਲਦਾ ਹੀ ਸਾਹ ਮਿਲਦਾ ਥੋੜਾ ਕਿਤੇ ਵੀਕ ਲੱਗ ਜਾਂਦੀ ਸੀ ਉਹ ਜਦ ਵੀਕ ਲੱਗ ਜਾਂਦੀ ਸੀ ਅਸੀਂ ਹੈਪੀ ਹੋ ਜਾਂਦੇ ਸੀ ਪਰ ਫਿਰ ਕਈ ਵਾਰੀ ਵੀ ਲੋਕਾਂ ਉੱਥੇ ਨਹੀਂ ਸੀ ਹੁੰਦੀਆਂ ਤਾਂ ਫਿਰ ਕੰਮ ਤੋਂ ਵਿਹਲੇ ਹੋ ਜਾਣਾ ਫਿਰ ਇੱਕ ਸਮਾਂ ਇਦਾਂ ਦਾ ਆਇਆ ਅਸੀਂ ਵਿਹਲੇ ਸੀਗੇ 3-4 ਜਣੇ ਫਿਰ ਸਾਨੂੰ ਉੱਥੇ ਜੰਗਲ 'ਚ ਅੱਗ ਲੱਗੀ ਸੀ ਫਾਇਰ ਫਾਈਟਰ ਸਾਨੂੰ ਲੈ ਗਏ ਹਨਾ ਕਹਿੰਦੇ ਵੀ ਹੋਰ ਵੀ ਪੀਪਲ ਨੇ ਜਾਣਾ ਅਬਾਊਟ 15-20 ਪੀਪਲ ਗਏ ਸਾਨੂੰ ਬੱਸ 'ਚ ਲੈ ਕੇ ਗਏ ਫਿਰ ਅਸੀਂ I think 3 night ਅਸੀਂ ਰਹੇ ਜੰਗਲ 'ਚ ਤਾਂ ਉੱਥੇ ਟੈਂਟ ਲੱਗੇ ਹੋਏ ਸੀ ਫੂਡ ਬਣਾਉਣ ਵਾਲਾ ਉਹਨਾਂ ਦਾ ਜੋਦਾ ਸੀ ਫੂਡ ਉਹਨਾਂ ਦੀ ਸੀ ਅਸੀਂ ਤਾਂ ਸਿਰਫ ਜੋ ਸਾਨੂੰ ਕਹੀ ਗਿਆ ਅਸੀਂ ਉਹ ਕਰੀ ਗਏ 2-3 ਰਾਤਾਂ ਰਹੇ ਸਾਨੂੰ ਨਹੀਂ ਮਨੀ ਵੀ ਦਿੱਤੀ ਤੇ ਅਸੀਂ ਫਿਰ ਮੁੜ ਕੇ ਫਿਰ ਆ ਗਏ
ਤੇ ਤੁਹਾਡੇ ਪਹਿਲੇ 5 ਸਾਲ ਕੈਨੇਡਾ ਦੇ ਵਿੱਚ ਕਿਵੇਂ ਰਹੇ ਸੀ? ਪਹਿਲੇ 5 ਸਾਲ ਥੋੜਾ ਹਾਰਡ ਲਾਈਫ ਸੀ, ਰਾਈਟ। ਕਿਉਂਕਿ ਜਿਸ ਵੇਲੇ ਹੁਣ ਤੁਸੀਂ ਦੇਖੋ ਕੋਈ ਵੀ ਇੱਥੇ ਪਰਸਨ ਹੈਗਾ, ਈਵਨ ਕੈਨੇਡੀਅਨ ਆ, ਉਹ ਰਸ਼ੀਆ 'ਚ ਚਲੇ ਜਾਵੇ, ਚਾਈਨਾ 'ਚ ਚਲੇ ਜਾਵੇ, ਉੱਥੇ ਦੀ ਲੈਂਗੁਏਜ ਦਾ ਵਾਕਫ ਨਹੀਂ, ਉੱਥੇ ਦੀ ਲਾ ਕਾਨੂੰਨ ਦਾ ਵਾਕਫ ਨਹੀਂ, ਉੱਥੇ ਦਾ ਕੰਮ ਹੈ ਨਹੀਂ, ਮਨੀ ਕੋਲ ਹੈ ਨਹੀਂ, ਕੱਪੜਾ ਲੀੜਾ ਕੋਲ ਜੋ ਫੈਸਿਲਿਟੀ ਚਾਹੀਦਾ ਸੀ। ਹੁਣ ਜਿਸ ਵੇਲੇ ਕੰਮ ਕਰਦੇ ਸੀ ਸਾਨੂੰ ਸੇਫਟੀ ਸ਼ੂ ਚਾਹੀਦੇ ਸੀ, ਕੱਪੜੇ ਚਾਹੀਦੇ ਸੀ, ਵਿੰਟਰ ਟਾਈਮ ਹੋਰ, ਸਮਰ ਟਾਈਮ ਹੋਰ, ਇੱਦਾਂ ਹਨ। ਪਰ ਜਿਸ ਵੇਲੇ ਸਟਾਰਟਿੰਗ ਲਾਈਫ ਦਾ ਸ਼ੁਰੂ ਕਰਨੀ ਬੜੀ ਈਜ਼ੀ ਨਹੀਂ ਹੈ, ਪਰ ਅਸੀਂ ਔਖੇ ਸੌਖੇ ਜਿਹੜੇ 5 ਸਾਲ ਜਿਹੜੇ ਬਿਤਾਏ ਕੰਮ। ਜਿਸ ਵੇਲੇ ਮੈਨੂੰ ਕੰਮ ਜਿਸ ਵੇਲੇ ਉੱਥੇ ਲੱਗਾ, ਫਿਰ ਮੇਰਾ ਦੋਸਤ ਜਿਹੜਾ ਬੱਸ ਮੈਨੂੰ 에ਅਰਪੋਰਟ ਤੋਂ ਲੈਣ ਆਇਆ ਸੀ, ਉਹ 70 ਮਾਈਲ ਰਹਿੰਦਾ ਸੀ, ਉਹਨੂੰ ਕੰਮ ਮਿਲ ਗਿਆ ਸੀ ਉੱਥੇ। ਉਹ ਫਿਰ ਜਿਸ ਵੇਲੇ 5 ਸਾਲ ਮਿਲਦੇ ਕੰਮ ਕਰਦੇ ਸੀ, ਤੇ ਉਹ ਫਿਰ ਮੈਨੂੰ 5-6 ਬਾਅਦ ਰਹਿਣ ਤੋਂ ਬਾਅਦ ਫਿਰ ਮਾਮਾ ਜੀ ਨੇ ਉਹਨੂੰ ਮੈਸੇਜ ਭੇਜਿਆ ਵੀ ਉਹ ਕੰਮ ਤੋਂ ਵਿਹਲਾ ਆ। ਫਿਰ ਉਹ ਮੈਨੂੰ ਕੋਲ ਲੈ ਗਿਆ ਆਪਣੇ, ਫਿਰ ਉੱਥੇ ਕੰਮ ਤੇ ਕੋਲ ਲੈ ਗਿਆ। 4-5 ਨਾਈਟ ਮੈਂ ਉਹਨਾਂ ਦੇ ਕੋਲ ਰਿਹਾ, ਫਿਰ ਉਹਨੇ ਗਾਹਾਂ ਮੈਨੂੰ ਕੰਮ ਤੇ ਭੇਜ ਦਿੱਤਾ। ਫਿਰ ਮੈਂ ਉੱਥੋਂ ਗਿਆ ਬਲੂ ਵਾਟਰ, ਕਲੀਅਰ ਵਾਟਰ ਤੋਂ ਕੈਮਰੂਪਸ ਤੋਂ 75 ਮਾਈਲਸ ਆ। ਫਿਰ ਮੈਂ ਉੱਧਰ ਗਿਆ। ਉੱਧਰ ਜਿਸ ਵੇਲੇ ਜਾ ਕੇ ਮੈਂ ਜਿਸ ਵੇਲੇ ਅਸੀਂ ਗਏ, ਉੱਥੇ ਵੀ ਕੈਬਨਾਂ ਸੀਆਂ ਫਰੇਜ਼ਰ ਰਿਵਰ ਦੇ ਐਂਡ ਤੇ, ਕੰਢੇ ਤੇ ਸੀਗਾ ਕੈਬਨ। ਫਰੇਜ਼ਰ ਪਿੱਛੇ ਚੱਲਦਾ ਸੀ, ਗੱਡੀ ਦਾ ਸਟੇਸ਼ਨ ਮੋਹਰੇ ਸੀ। ਛੋਟ ਵੈਰੀ ਫਿਊ ਸੀਗੇ ਉੱਥੇ ਪੀਪਲ, ਵੈਰੀ ਫਿਊ। ਤਾਂ ਜਿਸ ਵੇਲੇ ਕੋਈ ਚੀਜ਼ ਖਾਣ ਨੂੰ ਵੀ ਅਸੀਂ ਲੈਣੀ ਹੁੰਦੀ ਸੀ ਜਾਂ ਰੋਟੀ ਬਣਾਉਣੀ, ਕੁਛ ਵੀ ਕਰਨਾ, ਤਾਂ ਉੱਥੇ ਸਾਨੂੰ ਬੋਟਸ ਜਾਣਾ ਪੈਂਦਾ ਕ੍ਰੋਸ ਫਰੇਜ਼ਰ ਰਿਵਰ, ਹਾਫ ਮੀਲ ਤੁਰ ਕੇ ਜਾਣਾ। ਫਿਰ ਉੱਥੇ ਬੋਟ ਪੈਂਦਾ ਹੁੰਦਾ ਸੀ, ਜਿਹੜੇ ਉੱਪਰ ਤਾਰ ਸੀ ਉਹ ਇੱਕ ਚਲਾਉਣ ਵਾਲਾ ਗਵਰਨਮੈਂਟ ਵੱਲੋਂ ਸੀਗਾ, ਜਿਹੜੇ ਉੱਧਰਲੇ ਇੱਧਰ ਨੂੰ ਆਉਂਦੇ ਸੀ, 1 ਘੰਟੇ ਬਾਅਦ ਚੱਲਦਾ ਹੁੰਦਾ ਸੀ। ਉੱਧਰੋਂ ਇੱਧਰ ਨੂੰ ਆਉਣਾ, ਇੱਧਰ ਉੱਧਰ ਨੂੰ ਜਾਣਾ, ਘੰਟੇ ਬਾਅਦ। ਫਿਰ ਦੂਏ ਪਾਸੇ ਸਟੋਰ ਸੀ, ਜਿੱਦਾਂ ਇੱਥੇ ਕਾਰਨਰ ਸਟੋਰ ਕਹਿੰਦੇ, ਇੱਦਾਂ ਦੀ ਸਟੋਰ ਸੀ। ਫਿਰ ਅਸੀਂ ਉੱਥੇ ਕੁਛ ਚੀਜ਼ ਖਾਣ ਨੂੰ ਲਿਆਉਣੀ ਜਾਂ ਜੋ ਬਣਾਉਣ ਵਾਲੀ ਸੀ ਉਹ ਲਿਆਉਣੀ। ਬਹੁਤ ਫਿਊ ਥਿੰਗ ਸੀ ਉੱਥੇ। ਪਰ ਅਸੀਂ ਉੱਥੇ ਥੋੜ੍ਹੇ ਵੀਕਾਂ ਉੱਥੇ ਵੈਸੇ ਕੱਟੀਆਂ, ਪਰ ਉੱਥੇ ਵੀ ਅਸੀਂ ਥੋੜ੍ਹਾ ਟਾਈਮ, ਸਟਾਰਟਿੰਗ ਸੀ ਲਾਈਫ, ਉੱਥੇ ਵੀ ਅਸੀਂ ਬਹੁਤ ਅੱਛੀ ਤਾਂ ਨਹੀਂ ਸੀ, ਪਰ ਫਿਰ ਵੀ ਅਸੀਂ ਟਾਈਮ ਪਾਸ ਉੱਥੇ ਕੀਤਾ। ਉਹ ਤੋਂ ਬਾਅਦ ਫਿਰ ਜਿਸ ਵੇਲੇ ਅਸੀਂ ਪਹਿਲਾਂ ਕੈਸ਼ਕਰੀ ਰਹਿੰਦੇ ਸੀਗੇ, ਉੱਥੇ ਫਿਰ ਕਈ ਵਾਰੀ ਅਸੀਂ ਕੰਮ ਦੇਖਣ ਲਈ ਵਿਲੀਅਮ ਲੇਕ ਚਲੇ ਜਾਂਦੇ ਸੀ, ਕੋਨੈਲ ਵੀ ਚਲੇ ਜਾਂਦੇ ਸੀ, ਪ੍ਰਿੰਸ ਜੋਰਜ ਸਾਈਡ ਤੱਕ ਵੀ ਚਲੇ ਜਾਂਦੇ ਸੀ। ਤਾਂ ਫਿਰ ਜਿਸ ਵੇਲੇ ਨਹੀਂ ਕੰਮ ਹੋਣਾ, ਮੁੜ ਕੇ ਫਿਰ ਇੱਥੇ ਆ ਜਾਣਾ ਕੈਸ਼ਕਰੀ ਕੇ। ਫਿਰ ਤੇ ਥੋੜ੍ਹੇ ਉੱਧਰਲੇ ਬੰਦੇ ਜਿਹੜੇ ਸਾਡੇ ਨਾਲ ਆਏ ਹੋ ਸੀਗੇ ਜਾਂ ਹੋਰ ਜਾਣ ਪਛਾਣ ਦਾ ਵਾਕਫ ਬਣ ਗਏ। ਫਿਰ ਅਸੀਂ ਕੰਮ ਕਾਰ ਨੂੰ, ਫਿਰ ਜਿਸ ਵੇਲੇ ਮੈਂ ਬਲੂ ਵਾਟਰ ਰਿਹਾ ਜਾ ਕੇ 4-5 ਵੀਕ, ਤਾਂ ਫਿਰ ਮੈਂ ਆਇਆ ਇੱਥੇ ਨੂੰ ਵਿਲੀਅਮਸ ਲੇਕ ਨੂੰ, ਆਪਣੇ ਫਰੈਂਡ, ਮੈਂ ਕਿਹਾ ਫਰੈਂਡਾਂ ਨੂੰ ਮਿਲਿਆ ਮੈਂ, ਅਸੀਂ ਵਿਹਲੇ ਹਾਂ ਜੀ, ਵਿਹਲੇ ਹੋ ਗਏ। ਜਿਸ ਵੇਲੇ ਮੈਂ ਆਇਆ ਤਾਂ ਮੈਨੂੰ ਕਹਿੰਦੇ ਖਰਾ ਹੋਇਆ ਤੂੰ ਆ ਗਿਆ ਭਈ, ਜੋਬ ਦੀ ਅਸੀਂ ਟਰਾਈ ਕਰਦੇ ਹਾਂ, ਹੁਣ ਤੈਨੂੰ ਜਾਣ ਨਹੀਂ ਦੇਣਾ। ਫਿਰ ਉਹਨਾਂ ਨੇ ਫਿਰ ਮੈਨੂੰ ਜਾਣੇ ਉਹ ਮਿਲ 'ਚ ਆਪ ਕੰਮ ਕਰਨ ਲੱਗ ਗਏ ਸੀ, ਤਾਂ ਫਿਰ ਉਹਨੇ ਮੈਨੂੰ ਉੱਥੇ ਰੱਖ ਲਿਆ। ਫਿਰ ਉਹਨੇ ਉੱਥੇ ਰੱਖ ਕੇ ਫਿਰ ਅਸੀਂ ਜਾ ਕੇ ਸੁਪਰਵਾਈਜ਼ਰ ਨੂੰ, ਸੁਪਰਡੈਂਟ ਨੂੰ ਉਹਨੇ ਮਿਲੇ, ਉਹਨਾਂ ਦੇ ਵਾਕਫ ਸੀ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਕੰਮ ਦਊਂਗਾ, ਮੰਡੇ ਕੰਮ ਤੇ ਆ ਜਾਵਾਂ। ਫਿਰ ਮੈਂ ਮੰਡੇ ਕੰਮ ਤੇ ਲੱਗ ਗਏ। 1 ਹਫ਼ਤਾ ਕੰਮ ਕਰਕੇ ਮੁੜ ਕੇ ਆਪਣਾ ਸਮਾਨ ਬਲੂ ਵਾਟਰ ਤੋਂ ਲੈਣ ਚਲੇ ਗਿਆ। ਮੈਂ ਉੱਥੇ ਲਿਆ ਕੇ ਫਿਰ ਮੈਂ ਵਿਲੀਅਮ ਲੇਕ ਰਿਹਾ। ਵਿਲੀਅਮ ਲੇਕ ਵੀ ਕਈ ਵਾਰੀ ਕੰਮ ਵਿਹਲੇ ਹੋ ਜਾਂਦੇ ਸੀ, ਪਰ ਫਿਰ ਵੀ ਮੈਨੂੰ 2 ਸਾਲ ਮੇਰੀ ਸਟੱਡੀ ਉੱਥੇ ਲੱਗੇ, 2-3 ਸਾਲ, 3 ਸਾਲ ਸਟੱਡੀ ਲੱਗੇ। 60 ਦੀ ਦਸੰਬਰ ਦੇ ਵਿੱਚ, ਨਵੰਬਰ ਦੀ ਐਂਡ 'ਚ ਮੈਂ ਉੱਥੇ ਸ਼ੁਰੂ ਕੀਤਾ ਕੰਮ। ਫਿਰ 63 ਤੱਕ ਮੈਂ ਉੱਥੇ ਕੰਮ ਕੀਤਾ। 63 ਦੀ ਸਤੰਬਰ ਦੇ ਵਿੱਚ ਫਿਰ ਉਹ ਮਿਲ ਖੜ ਗਈ ਤੇ ਉਹਨੇ ਮਿਲ ਵੇਚ ਦਿੱਤੀ। ਤੇ ਫਿਰ ਅਸੀਂ ਕੰਮ ਤੋਂ ਫਿਰ ਵਿਹਲੇ ਹੋ ਗਏ 3 ਸਾਲ ਬਾਅਦ। ਫਿਰ ਉਸ ਤੋਂ ਬਾਅਦ ਫਿਰ ਮੈਂ ਆ ਗਿਆ ਵੈਨਕੂਵਰ। ਜਿਹੜੇ ਮੇਰੇ ਫਰੈਂਡ ਸੀ ਕੁਛ ਆ ਗਏ ਸੀ, ਮੇਰਾ ਤਾਂ ਇੱਥੇ ਕੋਈ ਵੈਨਕੂਵਰ ਵਾਕਫ ਨਹੀਂ ਸੀ। ਉਹਨਾਂ ਦੀ ਰਿਸ਼ਤੇਦਾਰੀ ਸੀ, ਸਾਡੀ ਰਿਸ਼ਤੇਦਾਰੀ ਆਈਲੈਂਡ 'ਚ ਰਹਿੰਦੇ ਸੀ। ਫਿਰ ਉਹ ਇੱਥੇ ਆ ਗਏ। ਫਿਰ ਉਹ ਮੈਨੂੰ ਕਹਿੰਦੇ ਅਸੀਂ ਆ ਗਏ ਹਾਂ, ਅਸੀਂ ਕੰਮ ਦੇ ਲੱਗ ਗਏ, ਹੁਣ ਤੂੰ ਵੀ ਆ ਜਾ। ਫਿਰ ਮੈਂ 2 ਵੀਕ ਬਾਅਦ ਇੱਥੇ ਮੈਂ ਉਹਨਾਂ ਕੋਲ ਆ ਗਿਆ। ਉਹਨੇ ਫਿਰ ਮੈਨੂੰ ਇੱਥੇ ਥੋੜ੍ਹਾ ਕੰਮ ਮਿਲਣਾ ਸ਼ੁਰੂ ਹੋ ਗਿਆ। ਫਿਰ ਮੈਂ ਵੀ ਕੰਮ ਦੀ ਟੋਲਣ ਲੱਗ ਪਿਆ। ਫਿਰ ਮੈਂ ਥੋੜ੍ਹਾ ਇੱਥੇ ਵੈਨਕੂਵਰ ਦਾ ਵਾਕਫ ਹੋ ਗਿਆ। ਫਿਰ ਮੈਨੂੰ 2 ਸਾਲ ਸਿਲਵੈਟਰੀ ਮਿਲ ਦੇ ਵਿੱਚ ਸੀਗੀ ਇੱਥੇ ਫਰੇਜ਼ਰ ਤੇ, ਉੱਥੇ ਵੀ ਮੈਨੂੰ ਸਟੱਡੀ ਕੰਮ ਮਿਲਿਆ, ਵਧੀਆ ਕੰਮ ਮਿਲਿਆ। ਕੰਮ ਨੂੰ ਮੈਂ ਉਦੋਂ ਸੀ, ਬੋਡੀ ਮੇਰੀ ਹਲਕੀ ਸੀ, ਪਰ ਉੱਦਾਂ ਮੈਂ ਕੰਮ ਨੂੰ ਸਟਰੋਂਗ ਸੀ। ਮੈਂ 2 ਜਿੰਨਾ ਕੰਮ ਕਰਦਾ ਸੀ। ਜਿੱਥੇ ਬਲੂ ਵਾਟਰ ਵੀ ਮੈਂ ਕੰਮ ਕਰਦਾ ਸੀ, ਜੀ 2 ਸ਼ਿਫਟ 'ਚ 2 ਜਣੇ ਕਰਦੇ ਸੀ, ਮੈਂ 1 ਸ਼ਿਫਟ ਇਕੱਲਾ ਕਰਦਾ ਸੀ। ਤੇ ਇੱਥੇ 2 ਸਾਲ ਮੈਂ ਕੰਮ ਕੀਤਾ। ਫਿਰ ਨਵੰਬਰ ਦੇ ਵਿੱਚ
ਨਵੰਬਰ ਦੀ ਅਖੀਰ ਦੇ ਵਿੱਚ ਤੱਕ ਅਸੀਂ 15 ਨਵੰਬਰ ਨੂੰ 65 ਦੇ ਵਿੱਚ ਅਸੀਂ ਇੰਡੀਆ ਨੂੰ ਚਲੇ ਗਏ ਵਿਆਹ ਕਰਾਉਣ ਲਈ। ਓਕੇ, ਹਾਂਜੀ। ਤਾਂ ਫਿਰ ਉਹ ਤੋਂ ਬਾਅਦ ਸਿਟੀਜ਼ਨ ਲੈ ਕੇ ਮੈਂ ਗਿਆ, ਸਿਟੀਜ਼ਨ ਕੈਨੇਡੀਅਨ ਸਿਟੀਜ਼ਨ ਪਾਸਪੋਰਟ ਤੇ ਮੈਂ ਗਿਆ ਇੰਡੀਆ ਨੂੰ। ਤੁਹਾਨੂੰ ਸਿਟੀਜ਼ਨਸ਼ਿਪ ਕਿਹੜੇ ਸਾਲ ਮਿਲਿਆ ਸੀ? 64 ਚ 64, ਓਕੇ। 64 ਦੇ ਵਿੱਚ ਮੈਨੂੰ ਸਿਟੀਜ਼ਨ ਮਿਲ ਗਈ ਸੀ। ਹਾਂਜੀ। ਤੇ ਜਦੋਂ 5 ਸਾਲ ਦੇ ਵਿੱਚ ਮਹੀਨਾ 2 ਮਹੀਨੇ ਪਹਿਲਾਂ ਵੀ ਅਪਲਾਈ ਕਰ ਸਕਦੇ ਸੀ, ਪਰ 64 ਦੀ ਐਂਡ ਦੇ ਵਿੱਚ ਮੈਨੂੰ ਮਿਲ ਗਈ ਸੀ ਸਿਟੀਜ਼ਨ। 65 ਦੇ ਵਿੱਚ ਅਸੀਂ ਇੰਡੀਆ ਨੂੰ ਚਲੇ ਗਏ ਪਾਸਪੋਰਟ ਬਣਾ ਕੇ। ਤੇ ਜਿਸ ਵੇਲੇ ਮੈਂ ਸੈਕਟਰੀ ਮਿਲ ਦੇ ਵਿੱਚ ਕੰਮ ਕਰਦਾ ਸੀ, ਉੱਥੇ ਪਲੇਨਰ ਮਿਲ 'ਚ ਕੰਮ ਕਰਦਾ ਸੀ। ਸੁਪਰਵਾਈਜ਼ਰ ਮੇਰੇ ਕੋਲ 2-3 ਵਾਰੀ ਆਇਆ। ਫਿਰ ਉਹ ਸੁਪਰਡੈਂਟ ਨੂੰ ਨਾਲ ਲੈ ਕੇ ਆਇਆ, ਕਹਿੰਦਾ ਵੀ ਤੈਨੂੰ ਅਸੀਂ ਜਾਣ ਨਹੀਂ ਦੇਣਾ, ਤੂੰ ਇੱਥੇ ਰਹਿ। ਕਹਿੰਦੇ ਤੂੰ ਕੰਮ ਮਰੀਨ ਡਰਾਈਵ ਤੇ ਉਸ ਵੇਲੇ 45 ਜਾਂ 5000 ਦੀ ਲਾਟ ਮਿਲਦੀ ਸੀ। ਉਹ ਕਹਿੰਦੇ ਤੂੰ ਲਾਟ ਲੈ ਲਾ, ਤੈਨੂੰ ਫ੍ਰੀ ਨੰਬਰ ਅਸੀਂ ਦਿੰਦੇ ਆ ਘਰ ਪਾਉਣ ਲਈ, ਵੀ ਤੂੰ ਇੱਥੋਂ ਜਾ ਨਾ, ਹਨਾ। ਪਰ ਮੇਰੇ ਪੇਰੈਂਟਸ ਕਹਿੰਦੇ ਸੀ ਅਸੀਂ ਵਿਆਹ ਆਪ ਦੇਖਣਾ ਹੈ, ਕਰਨਾ ਹੈ, ਹਨਾ। ਫਿਰ ਇਸ ਕਰਕੇ ਮੈਨੂੰ ਉਹਨਾਂ ਨੂੰ ਖੁਸ਼ ਕਰਨ ਜਾਣਾ। ਫਿਰ ਜਿਸ ਵੇਲੇ ਮੈਂ ਨਹੀਂ ਮੰਨਿਆ, ਉਹ ਮੈਨੂੰ ਫਿਰ ਵੀ ਉਹਨੇ ਇੱਦਾਂ ਐਗਰੀ ਕੀਤਾ। ਉਹ ਕਹਿੰਦੇ ਅੱਛਾ ਤੂੰ ਇੱਦਾਂ ਕਰ, ਹੁਣ ਚਲੇ ਜਾ, ਪਰ ਜਦੋਂ ਆਊਂਗਾ ਪਹਿਲਾਂ ਸਾਡੇ ਕੋਲ ਆਈ ਕੰਮ ਦੇਖਣ। ਕਿਉਂਕਿ ਤੁਸੀਂ ਹਾਰਡ ਵਰਕ ਕਰਦੇ ਸੀ। ਫਿਰ ਮੈਂ ਜਿਸ ਵੇਲੇ ਆਇਆ ਤੇ ਫਿਰ ਮੈਂ ਉਹਨਾਂ ਨੂੰ ਗਿਆ ਉੱਥੇ, ਤੇ ਮੈਂ ਹੁਣ ਆ ਗਿਆ। ਫਿਰ ਉਹਨੇ ਮੈਨੂੰ ਕੰਮ ਤੇ ਦੇ ਦਿੱਤਾ। ਕੰਮ ਦੇ ਦਿੱਤਾ, ਹਫ਼ਤਾ ਲੱਗਾ ਮੇਰਾ ਕੰਮ ਦਾ। ਫਿਰ ਸ਼ਿਫਟ ਜਿਹੜੀ ਗਰੇਵਯਾਰਡ ਸ਼ਿਫਟ ਸੀ ਖੜ ਗਈ। ਫਿਰ ਉਹਦੇ ਵਿੱਚ ਮੇਰੀ ਸੀਨੀਅਰਿਟੀ ਹੈ ਨਹੀਂ ਸੀ, ਵੀ ਮੈਨੂੰ ਹਟਣਾ ਪਿਆ। ਫਿਰ ਮੈਂ ਉੱਥੋਂ ਮੈਂ ਹਟ ਕੇ ਕੰਮ ਤੋਂ, ਫਿਰ ਜਿਹੜੇ ਮੇਰੇ ਹੋਰ ਦੋਸਤ ਸੀ ਉਹ ਨੇਲਸ ਲੰਬਰ 'ਚ ਕੰਮ ਕਰਦੇ ਸੀ, ਜਿੱਥੇ ਹੁਣ BC ਪਲੇਸ ਆ, ਆਈਸ ਅਰੀਨਾ, ਇਹ ਡਾਊਨਟਾਊਨ ਦੇ ਵਿੱਚ। ਇੱਥੇ 3 ਮਿੱਲਾਂ ਹੁੰਦੀਆਂ ਸੀ, ਬੇ ਲੰਬਰ, ਨੇਲਸ ਲੰਬਰ, ਈਵਨ ਲੰਬਰ, ਹਨਾ। 3 ਮਿੱਲਾਂ ਸੀ। ਫਿਰ ਮੈਂ ਨੇਲਸ ਲੰਬਰ 'ਚ ਕੰਮ, ਫਿਰ ਮੇਰੇ ਫਰੈਂਡਾਂ ਨੇ ਮੈਨੂੰ ਲਾਇਆ ਤਾ ਉੱਥੇ। ਮੈਂ 6 ਸਾਲ ਕੰਮ ਕੀਤਾ। 6 ਸਾਲ ਕੰਮ ਕਰਨ ਤੋਂ ਬਾਅਦ ਫਿਰ ਸਿਟੀ ਨੇ ਕੋਈ ਇੱਦਾਂ ਦਾ ਸਿਸਟਮ ਕੀਤਾ। ਉਹ ਕਹਿੰਦੇ ਕਿ ਅਸੀਂ ਸਿਟੀ ਦੇ ਵਿੱਚੋਂ ਮਿੱਲਾਂ ਚੁਕਾ ਦੇਣੀਆਂ, ਇੱਥੇ ਡਸਟ ਆਉਂਦੀ ਆ। ਉਦੋਂ ਜਿਹੜਾ ਵੇਸਟ ਲੰਬਰ ਸੀ ਉਹਦੇ ਜਾਲਦੇ ਹੁੰਦੇ ਸੀ। ਹੁਣ ਚਿਪ ਕਰਦੇ ਆ, ਤੇ ਉਦੋਂ ਜਾਲਦੇ ਹੁੰਦੇ ਸੀ, ਬਾਹਰਨੇ ਬਣੇ ਸੀ, ਜਾਲਦੇ ਸੀ। ਜਿਹੜਾ ਫਿਰ ਸਵਾਹ ਸੀ ਨਾ, ਐਸ਼ਿਸ, ਉਹ ਸਿਟੀ ਦੇ ਉੱਤੇ ਜਾਂਦੀ ਸੀ। ਉਹ ਇਸ ਕਰਕੇ ਫਿਰ ਜਿੱਦਾਂ ਲੋਕਾਂ ਨੇ ਕੰਪਲੇਨਾਂ ਕਰਦੇ ਸੀ, ਫਿਰ ਉਹਨੇ 3 ਮਿੱਲਾਂ ਖੜੀਆਂ ਕਰ ਦਿੱਤੀਆਂ ਸੀ। ਫਿਰ ਜਿੱਦਣ ਮਿੱਲਾਂ ਖੜੀਆਂ ਹੋਈਆਂ, ਉਹਨੇ ਸਾਨੂੰ ਕਹਿ ਦਿੱਤਾ ਕਿ ਤੁਹਾਨੂੰ ਅਸੀਂ ਸਾਡੇ ਕੋਲ ਹੋਰ ਕੰਮ ਨਹੀਂ ਮਿਲਣਾ, ਅਸੀਂ ਸ਼ਟ ਡਾਊਨ ਕਰ ਦੇਣੀ ਆ। ਫਿਰ ਮੈਂ ਯੂਨੀਅਨ 'ਚ ਸੀ। ਮੈਂ ਯੂਨੀਅਨ ਦੇ ਵਿੱਚ ਸੀ। ਫਿਰ ਸਾਨੂੰ ਉਹਨੇ ਕੀਤਾ, ਉਹ ਕਹਿੰਦੇ ਸਾਨੂੰ ਨੋਟਿਸ ਮਿਲ ਬੰਦ ਕਰਨ ਦੇ ਦਿੱਤੀ ਸੀ, ਕੰਮ ਤੋਂ ਅਸੀਂ ਵਿਹਲੇ ਹੋ ਜਾਣਾ ਸੀ। 72 ਦੇ ਵਿੱਚ ਜੂਨ 15 ਨੂੰ ਜਾਂ ਜੁਲਾਈ ਦੇ ਨੀਅਰ ਬਾਏ ਸਟ੍ਰਾਈਕ ਹੋ ਗਈ ਮਿੱਲਾਂ ਦੀ ਸਟ੍ਰਾਈਕ ਹੋ ਗਈ। ਮਿੱਲਾਂ ਖੜ ਗਈਆਂ, 2-2.5 ਮਹੀਨੇ ਖੜੀਆਂ ਰਹੀਆਂ। ਪਰ ਉਹ 2-2.5 ਮਹੀਨੇ ਜਿਹੜੀ ਸਾਡੀ ਮਿੱਲ ਸੀ ਚੱਲਦੀ ਰਹੀ, ਨੇਲਸ ਲੰਬਰ, ਕਿਉਂਕਿ ਉਹਨੇ ਸਾਨੂੰ ਨੋਟਿਸ ਤਾਂ ਦੇ ਦਿੱਤਾ ਸੀ ਖੜੀ ਕਰ ਦੇਣੀ ਆ। ਉਹ ਕਹਿੰਦੇ ਖੜੀ ਤਾਂ ਹੋਈ ਜਾਣੀ, ਤੁਸੀਂ ਹਲ ਕੰਮ ਕਰੀ ਜਾਓ। ਜਿੱਦਣ ਫਿਰ ਸਟ੍ਰਾਈਕ ਖੁੱਲੀ, ਉਦਣ ਸਟ੍ਰਾਈਕ ਖੁੱਲੀ ਜਿੱਦਾਂ, ਫਿਰ ਉਸੇ ਸੋਮਵਾਰ ਵਾਲੇ ਦਿਨ ਉਹ ਕਹਿੰਦੇ ਹੁਣ ਤੁਸੀਂ ਪਲਾਈਵੁੱਡ 'ਚ ਲੱਗਣਾ ਕੰਮ ਤੇ, ਤੁਹਾਡੇ ਲਈ ਕੰਮ ਹੈਗਾ, ਪਲਾਈਵੁੱਡ 'ਚ ਚਲੇ ਜਾਓ ਸੋਮਵਾਰ ਨੂੰ। ਅਸੀਂ ਫਿਰ ਸੋਮਵਾਰ ਨੂੰ ਜਿੱਥੇ ਮਰੀਨ ਵੇ ਤੇ ਮਕਮਿਲਨ ਬਰੋਡਰ ਦੇ ਉੱਤੇ, ਇੱਥੇ ਸਾਨੂੰ ਫਿਰ ਕੰਮ ਮਿਲਿਆ 72 ਦੇ ਵਿੱਚ। 72 ਦੇ ਵਿੱਚ ਕੰਮ ਲੱਗਾ ਮੈਂ ਇੱਥੇ। ਫਿਰ ਪਹਿਲਾਂ ਮੈਂ 10 ਸਾਲ ਪਲਾਈਵੁੱਡ 'ਚ ਕੀਤਾ। ਫਿਰ ਉਹ ਵੀ ਮਿਲ ਨਹੀਂ ਖੜੀ ਕਰ ਦਿੱਤੀ। ਫਿਰ ਨੈਕਸਟ ਡੋਰ ਸੀ ਇਹਨਾਂ ਦੀ ਸਾਹ ਮਿਲ, ਫਿਰ ਸਾਨੂੰ ਉੱਥੇ ਭੇਜ ਦਿੱਤਾ। ਫਰਾਈਡੇ ਉੱਥੋਂ ਹਟੇ, ਸੋਮਵਾਰ ਨੂੰ ਸਾਨੂੰ ਉੱਥੇ, ਮੰਡੇ ਭੇਜ ਦਿੱਤਾ। ਮੰਡੇ ਉੱਥੇ ਕੰਮ ਤੇ ਲੱਗੇ। ਉੱਥੇ ਤਕਰੀਬਨ ਆਲ ਟੂਗੈਦਰ ਮਕਮਿਲਨ ਬਰੋਡਰ ਦੇ ਮੈਂ 25 ਸਾਲ ਮਕਮਿਲਨ ਬਰੋਡਰ ਦੇ ਕੰਮ ਕੀਤਾ। 3 ਕੁ ਸਾਲ ਉਹਨੇ ਫਿਰ ਵੇਅਰ ਹਾਊਸ ਅਮਰੀਕਾ ਵਾਲਿਆਂ ਨੇ ਖਰੀਦ ਲਈ ਕੰਪਨੀ। ਫਿਰ ਉਹਨੇ ਕੰਪਨੀ ਖਰੀਦਣ ਕਰਕੇ ਫਿਰ ਸਾਨੂੰ ਉਹਨੇ ਵੀ ਖੜੀ ਕਰ ਦਿੱਤੀ। ਫਿਰ ਉਦੋਂ ਮੇਰੀ ਉਮਰ 62.5 ਈਅਰ ਹੋ ਗਈ ਸੀ। ਤਾਂ 42.5 ਈਅਰ ਮੇਰੀ ਸੀਨੀਅਰਿਟੀ ਹੋ ਗਈ ਸੀ। ਤਾਂ ਫਿਰ ਉਹ ਕਹਿੰਦੇ ਸੀ, ਉਹਨੇ ਫਿਰ ਸਾਨੂੰ ਨੋਟਿਸ ਦਿੱਤਾ। ਮੇਰੇ ਉਦੋਂ ਥੋੜ੍ਹਾ ਜਿਹਾ ਐਕਸੀਡੈਂਟ ਹੋ ਗਿਆ ਸੀ। ਫਿਰ ਉਹਨੇ ਘਰ ਸਾਨੂੰ ਪੈਕੇਜ ਭੇਜ ਦਿੱਤਾ। ਕਹਿੰਦੇ ਮਿਲ ਖੜ ਗਈ ਆ, ਤੂੰ ਸਿਕਨੈਸ ਤੇ ਇਸ ਵੇਲੇ, ਵੀ ਤੂੰ ਜਦੋਂ ਤੂੰ ਠੀਕ ਹੋਵੇਂਗਾ ਤੂੰ 20 ਘੰਟੇ ਵੀਕ ਦਾ ਕੰਮ ਕਰ ਲੈ, ਇੰਨੀ ਵੇਜਸ ਤੇ। ਪਰ ਉਦੋਂ ਕੰਮ ਮਿਲਦੇ ਨਹੀਂ ਸੀ। ਫਿਰ ਇਸ ਕਰਕੇ ਫਿਰ ਮੈਂ ਡਿਸਾਈਡ ਕੀਤਾ ਆਪਣੀ ਵਾਈਫ ਦੇ ਨਾਲ ਕਿ
ਮੈਂ ਹੁਣ ਕੰਮ ਨਹੀਂ ਕਰਨਾ, ਰਿਟਾਇਰਮੈਂਟ ਲੈ ਲੈਣੀ ਹੈ। ਉਦੋਂ ਫਿਰ ਮੈਨੂੰ 2 ਪੈਨਸ਼ਨਾਂ ਲੱਗਣੀਆਂ ਸੀਗੀਆਂ ਤੇ 2.5 ਸਾਲ ਬਾਅਦ ਫਿਰ ਮੈਨੂੰ ਜਿਹੜੀ 올ਡ ਏਜ ਪੈਨਸ਼ਨ ਇਹ ਲੱਗਣੀ ਸੀ 65 ਦੇ ਹੋਏ ਕੇ ਲੱਗਣੀ ਸੀ। ਫਿਰ ਇਦਾਂ ਟਾਈਮ ਸੈਟਿਸਫਾਈ। ਸੋ ਤੁਸੀਂ ਹਮੇਸ਼ਾ ਸਾਮਿਲ ਦੇ ਵਿੱਚ ਕੰਮ ਕਰਦੇ ਸੀ? ਸਾਮਿਲ ਚ ਹੀ ਕੀਤਾ, ਉਦੋਂ 6 ਸਾਮਿਲ ਦੇ। ਇਹਨਾਂ ਦੀ ਬੇਜਸ ਗੁੱਡ ਸੀ, ਸਟੱਡੀ ਮਿਲ ਸੀ, ਮਿਲਾਂ ਚੱਲਦੀਆਂ ਸੀ, ਰਿਵਰਾਂ ਦੇ ਕੰਢਿਆਂ ਤੇ ਬੇਥਾ ਕੈਂਪ ਹੁੰਦੇ ਸੀ ਬੜੇ ਵੱਡੇ, ਵੇਅਰ ਹਾਊਸ ਸੀ, ਜਿੱਦਾਂ ਦੁਨੀਆ ਸਾਰੀ ਮਿਲਾਂ 'ਚ ਹੀ ਕੰਮ ਕਰਦੀ ਸੀ ਸਾਡੇ। ਕਿਉਂਕਿ ਜਿਸ ਵੇਲੇ ਅਸੀਂ ਇੰਡੀਆ ਤੋਂ ਆਉਂਦੇ ਹਾਂ, ਜਦੋਂ ਹੋਰ ਕੰਟਰੀ ਜਾਂਦੇ, ਕੋਈ ਐਡੀ ਨੌਲੇਜ ਤਾਂ ਸਾਡੀ ਐਜੂਕੇਸ਼ਨ ਹੈ ਨਹੀਂ ਸੀ। ਬਿਲਕੁਲ ਬੰਦ ਕਰ। ਓਕੇ, ਸੋ ਤੁਹਾਡਾ ਵਿਆਹ ਕਿਹੜੇ ਸਾਲ ਹੋਇਆ ਸੀ? ਮੇਰੇ ਇੱਥੋਂ ਮੈਂ ਗਿਆ ਸੀਗਾ ਵਿਆਹ ਕਰਾਉਣ ਲਈ ਨਵੰਬਰ 15 ਨੂੰ, ਤੇ 5 ਦਸੰਬਰ ਨੂੰ 65 ਦੇ ਵਿੱਚ ਵਿਆਹ ਹੋਇਆ ਸੀ। 5 ਦਸੰਬਰ। ਤੇ ਤੁਹਾਡਾ ਵਾਈਫ ਦਾ ਨਾਮ ਕੀ ਆ? ਗੁਰਮੀਤ ਕੌਰ ਢੰਡਾ। ਓਕੇ, ਤੇ ਫਿਰ ਤੁਸੀਂ ਉਹਨੂੰ ਕੈਨੇਡਾ ਨੂੰ ਮੰਗਵਾਇਆ ਸੀ? ਹਾਂਜੀ, ਕੈਨੇਡਾ ਨੂੰ ਮੰਗਵਾਇਆ ਸੀ। ਆਈ ਥਿੰਕ ਟੇਕਸ 2 years, 2.5 years। ਓਕੇ, ਤੇ ਉਹ ਕੀ ਕਰਦੀ ਸੀ? ਉਹ ਕੰਮ ਕਰਦੀ ਸੀ ਕਿੱਥੇ? ਇੰਡੀਆ 'ਚ? ਐਨੀਵੇਅਰ, ਕੈਨੇਡਾ? ਨਹੀਂ, ਉਹ ਇੱਥੇ ਆ ਕੇ ਵੀ ਉਹਨੂੰ ਕੰਮ ਨਹੀਂ ਕੀਤਾ। ਇੱਥੇ ਜਦੋਂ ਕੰਮ ਨਹੀਂ ਕੀਤਾ, ਪਹਿਲੀ ਗੱਲ ਤਾਂ ਇਹ ਸੀ ਕਿ ਜਿਸ ਵੇਲੇ ਉਹ ਆਏ ਸੀ ਆਈ ਥਿੰਕ 68 ਦੇ ਵਿੱਚ, ਤਾਂ ਉਦੋਂ 67 ਦੇ ਵਿੱਚ ਆਈ ਸੀ, 67 ਦੇ ਵਿੱਚ। ਉਦੋਂ ਜਿਹੜਾ ਮੇਰਾ ਬੜਾ ਸਨ ਸੀ ਉਹ 2.5 years ਸੀ। ਫਿਰ ਉਹਨੂੰ ਤਾਂ ਅਸੀਂ ਘਰ ਦਾ ਵਿੱਚ ਵੀ ਰਹਿਣਾ ਸੀ, ਉਹਦੀ ਲੁੱਕ ਆਫਟਰ ਕਰਨੀ ਸੀ। ਉਹ 2.5 year old ਸੀ। ਫਿਰ 2.5 year ਬਾਅਦ ਇਹ ਬੌਰਨ ਹੋਇਆ। ਜਦੋਂ ਇਹ ਬੜੀ ਲੰਬੀ ਚੌੜੀ ਜਿਹੀ ਸਟੋਰੀ ਬਣ ਗਈ ਇੱਥੇ ਜੀ। ਮੈਂ ਤੁਹਾਨੂੰ ਦੱਸਣਾ, ਆਈ ਐਕਸਪਲੇਨ ਟੂ ਯੂ ਦੈਟ ਜਦੋਂ ਇਹ ਬੌਰਨ ਹੋਇਆ 2.5 ਸਾਲ ਹੋ ਗਏ ਸੀ ਉਹਦੇ ਆਇਆ ਨੂੰ। ਇਹਦੀ ਮੰਮੀ ਨੂੰ ਤਾਂ ਇਹਦਾ ਬਰਥ ਹੋਇਆ ਹਸਪਤਾਲ 'ਚ। ਹਸਪਤਾਲ ਹੋਇਆ ਸ਼ਾਇਦ ਉਦੋਂ ਥਰਸਡਾ ਸੀ ਮੈਂ ਆਈ ਥਿੰਕ। ਤੇ ਜਿਸ ਵੇਲੇ ਫਿਰ ਮੈਂ ਇਹਨਾਂ ਨੂੰ ਦੇਖਣ ਗਿਆ, ਹਸਪਤਾਲ ਫੋਨ ਆਇਆ ਸਵੇਰੇ, ਮੈਂ ਇਹਨਾਂ ਨੂੰ ਦੇਖਣ ਗਿਆ ਹਸਪਤਾਲ ਦੇ ਵਿੱਚ। ਹਸਪਤਾਲ ਮੈਂ ਇਹਨਾਂ ਨੂੰ ਦੇਖਿਆ, ਆਪਣੀ ਵਾਈਫ ਨੂੰ ਦੇਖਿਆ, ਇਹ ਜਿਹਦੇ ਰੂਮ ਸੀ, ਉਹ ਜਿਹਦੇ ਰੂਮ ਸੀ, ਇਹਨਾਂ ਦੋਨਾਂ ਨੂੰ ਮੈਂ ਦੇਖਿਆ। ਦੇਖ ਕੇ ਤੇ ਜਿਸ ਵੇਲੇ ਮੈਂ ਘਰ ਆਇਆ ਤਾਂ ਮੈਂ ਕਿਹਾ ਮੈਂ ਛੁੱਟੀ ਕਰ ਲਵਾਂ 1 ਹਫ਼ਤਾ, ਵੀ ਮੈਂ ਲੁੱਕ ਆਫਟਰ ਕਰਾਂਗਾ। ਉਹ ਮੇਰਾ ਇੱਕ ਫਰੈਂਡ, ਅਸੀਂ ਇਕੱਠੇ ਕੰਮ ਕਰਦੇ ਸੀ, ਉਹ ਕਹਿੰਦਾ ਤੂੰ ਹੁਣ ਛੁੱਟੀ ਕਾਹਦੇ ਲਈ ਕਰਨੀ ਆ? ਤੇਰੀ ਵਾਈਫ ਹਸਪਤਾਲ ਆ, ਤੂੰ ਆਫਟਰਨੂਨ ਅਸੀਂ ਕੰਮ ਕਰਦੇ, ਸਵੇਰ ਨੂੰ ਜਾ ਕੇ ਦੇਖ ਆਂਦਾ, ਰਾਤ ਨੂੰ ਕੰਮ ਕਰ, ਜਿਸ ਵੇਲੇ ਘਰ ਆਊਗੀ ਉਸ ਵੇਲੇ ਤੂੰ ਛੁੱਟੀ ਕਰ ਲਈ 1 ਹਫ਼ਤੇ ਲਈ। ਉਹ ਜਿਸ ਵੇਲੇ ਉਹ ਛੁੱਟੀ, ਮੈਂ ਫਰਾਈਡੇ ਮੈਂ ਰਾਤ ਨੂੰ ਕੰਮ 'ਤੇ ਚਲੀ ਗਿਆ। ਫਰਾਈਡੇ ਮੇਰੇ ਮਿਡਨਾਈਟ ਅਬਾਊਟ 11 o'clock ਨਾਈਟ ਟਾਈਮ ਆਫਟਰਨੂਨ ਸੀ, ਮੇਰੇ ਸੱਟ ਲੱਗ ਗਈ ਮਿਲ 'ਚ। ਮੇਰਾ ਜਿਹੜਾ ਜਾ ਸੀ ਇਹ 2 ਬਣ ਗਏ, ਇੱਥੋਂ ਟੁੱਟ ਗਿਆ ਸੀ ਜਾ, ਹਾਲੇ ਵੀ ਦਾਗ ਹੈਗਾ ਆ, ਜਾ ਟੁੱਟ ਗਿਆ ਸੀ, ਪਾਈਪ ਲੱਗਾ ਸੀ ਇੱਥੇ। ਤੇ ਮਤਲਬ ਜ਼ਿਆਦਾ ਸੱਟ ਲੱਗ ਗਈ ਸੀ। ਫਿਰ ਮੈਨੂੰ ਹਸਪਤਾਲ ਲੈ ਗਏ। ਫਿਰ ਜਿਸ ਡਾਕਟਰ ਨੇ ਸਰਜਰੀ ਕਰਨੀ ਸੀ, ਆਪਰੇਸ਼ਨ ਕਰਨਾ ਸੀ, ਉਹ ਡਾਕਟਰ ਵੀਕਐਂਡ ਸੀ, ਉਹ ਹਲੜੀ ਚਲੇ ਗਿਆ। ਉਹਨੂੰ ਫੋਨ ਕਰਨ ਨੂੰ ਲੱਭੇ ਨਾ। ਫਿਰ ਉਹ ਸੋਮਵਾਰ ਨੂੰ ਆਇਆ, ਤੇ ਸੋਮਵਾਰ ਨੂੰ ਆ ਕੇ ਫਿਰ ਉਹਨੇ ਕਹਿੰਦਾ ਵੀ ਉਹਨੇ ਫਿਰ ਮੇਰਾ ਉੱਪਰਲਾ ਤਾਂ ਥੱਲੇ ਦਾ ਦੰਦ, 2 ਤਾਰਾਂ ਸਾਰੇ ਦੰਦਾਂ ਨੂੰ ਪਾਤੀਆਂ। ਤੇ ਮੈਂ 22 ਦਿਨ ਆਈ ਕੈਨ ਨਾਟ ਈਟ ਐਨੀਥਿੰਗ। ਫਿਰ ਮੇਰੇ 10 ਪਾਉਂਡ ਭਾਰ ਘਟਿਆ। ਸਿਰਫ ਮੈਂ ਜੂਸ ਪੀ ਸਕਦਾ ਸੀ, ਦੁੱਧ ਪੀ ਸਕਦਾ ਸੀ, ਜਿਹੜਾ ਦੰਦਾਂ ਦੇ ਬਿਲਡ ਦੇ ਵਿੱਚ ਹੀ ਅੰਦਰ ਨੂੰ ਖਿੱਚ ਕੇ ਲੰਘ ਸਕਦਾ ਸੀ। ਕਿਤੇ ਨਾ ਤਾਂ ਸਟਰਾ ਵਰਕ ਕਰ ਸਕਦੀ, ਨਾ ਮੈਂ ਫੂਡ ਖਾ ਸਕਦਾ ਸੀ, ਕੁਛ ਇੱਦਾਂ ਹਨ। ਤਾਂ ਜਿਸ ਵੇਲੇ ਫਿਰ ਉਹ ਆਇਆ ਡਾਕਟਰ, ਤਾਂ ਬਿਟਵੀਨ ਮੈਂ ਹੋਰ ਉਸੇ ਹਸਪਤਾਲ 'ਚ, ਹਰਪਾਲ ਹੋਰ ਰੂਮ 'ਚ ਇਹ ਸਨ ਮੇਰਾ, ਤਾਂ ਮੇਰੀ ਵਾਈਫ ਹੋਰ ਰੂਮ 'ਚ, ਤਾਂ ਮੈਂ ਹੋਰ ਰੂਮ ਡਿਪਾਰਟਮੈਂਟ ਦੇ ਵਿੱਚ, ਤਿੰਨੇ ਹੀ ਹਸਪਤਾਲ 'ਚ। ਜਿਹੜੇ ਚੌਥਾ ਸਨ ਵੱਡਾ ਸੀ, ਉਹ ਘਰ ਨੂੰ ਸੰਭਾਲ ਪਾਲਣ ਵਾਲਾ ਕੋਈ ਨਾ, ਉਹਦੀ ਲੁੱਕ ਆਫਟਰ ਕਰਨ ਵਾਲਾ ਕੋਈ ਨਾ। ਮੈਂ ਤਾਂ ਕਿਸੇ ਮੈਂ ਹਸਪਤਾਲ ਤੋਂ ਆ ਜਾਣਾ ਵੀ ਰਾਤ ਨੂੰ। ਤਾਂ ਉਹ ਫਿਰ ਸਾਡਾ ਹੋਰ ਦੋਸਤ ਸੀ, ਉਹਨੇ ਫਿਰ ਉਹਨੂੰ 2-3 ਦਿਨ ਆਪਣੇ ਘਰ ਲੈ ਗਏ। 2-3-4 ਦਿਨ ਉਹਨੇ ਘਰ ਰੱਖਿਆ, ਉਹਦੀ ਲੁੱਕ ਆਫਟਰ ਕੀਤੀ। ਫਿਰ ਮੈਨੂੰ ਇੱਕ ਤਾਂ ਬੜੇ ਕਾਕੇ ਦਾ ਫਿਕਰ ਜਿਹੜਾ ਬੜਾ ਹੈ ਹੁਣ, ਫਿਰ ਇਹਦਾ ਵੀ ਫਿਕਰ, ਵਾਈਫ ਦਾ ਵੀ ਫਿਕਰ, ਮੈਨੂੰ ਆਪਣੇ ਆਪ ਦਾ ਵੀ ਫਿਕਰ ਸੀ। 4 ਸੈਪਰੇਟ ਹੋਏ ਜਿੱਦਾਂ 3-4 ਦਿਨ। ਤੇ ਉਹ ਜਿਸ ਵੇਲੇ ਫਿਰ ਅਸੀਂ
ਉਹਨੂੰ ਮੈਂ ਨਰਸ ਨੂੰ ਕਿਹਾ ਜਾਂ ਡਾਕਟਰ ਨੂੰ ਕਿਹਾ ਵੀ ਮੇਰੀ ਵਾਈਫ ਇੱਥੇ ਆਈ ਹੋ ਆ ਹਸਪਤਾਲ ਦੇ ਵਿੱਚ ਆ, ਉਹ ਬਰਥ ਦਿੱਤਾ ਕਾਕੇ ਨੂੰ, ਵੀ ਉਹਨੂੰ ਤੁਸੀਂ ਉਸ ਡਿਪਾਰਟਮੈਂਟ 'ਚ ਜਾ ਕੇ ਮੈਸੇਜ ਦਿਆ ਵੀ ਮੈਂ ਹਸਪਤਾਲ 'ਚ ਮੇਰੀ ਸੱਟ ਲੱਗ ਗਈ। ਉਹ ਮੈਨੂੰ ਘਰ ਉਡੀਕਦੀ, ਉੱਥੇ ਹਸਪਤਾਲ ਉਡੀਕਦੀ ਸੀ ਵੀ ਆਇਆ ਕਾਹਤੇ ਨਹੀਂ ਮੈਨੂੰ ਦੇਖਣ, ਮੈਂ ਤਾਂ ਹਸਪਤਾਲ 'ਚ। ਫਿਰ ਜਿਸ ਵੇਲੇ ਮੈਂ ਉੱਥੇ ਉਹ ਡਾਕਟਰ ਨੇ ਮੈਸੇਜ ਦਿੱਤਾ, ਉਹ ਸੀ ਤਾਂ ਇੰਡੀਆ ਦੀ ਲੇਡੀ ਪਰ ਸੀ ਵੀ ਨਾਰਥ ਸਾਈਡ ਤੋਂ, ਉਹ ਹੋਰ ਪੰਜਾਬੀ ਨਹੀਂ ਸੀ ਬੋਲ ਸਕਦੀ ਨਾ ਦੱਸ ਸਕਦੀ। ਉਹ ਜਾ ਕੇ ਟੋਲਦੀ ਮੇਰੀ ਵਾਈਫ ਕੋਲ ਤੇ ਚਲੀ ਗਈ, ਜਾ ਕੇ ਉਹਨੂੰ ਦੱਸਿਆ ਵੀ ਉਹਦੇ ਮੂੰਹ ਤੇ ਸੱਟ ਲੱਗ ਗਈ, ਉਹਦੇ ਦੰਦ ਨਿਕਲ ਗਿਆ ਵੀ ਉਹਦੇ ਸੱਟਾਂ ਜ਼ਿਆਦਾ ਲੱਗ ਗਈਆਂ, ਉਹ ਵਾਈਫ ਵੀ ਉਧਰ ਰੋਵੇ ਹਨਾ। ਤਾਂ ਇੱਦਾਂ ਜਦੋਂ ਅਸੀਂ ਸੈਪਰੇਟ ਹੋ ਗਏ, ਪਰ ਫਿਰ ਮੈਂ 2-3 ਦਿਨ ਬਾਅਦ ਜਿਸ ਵੇਲੇ ਮੰਡੇ ਉਹਨੂੰ ਸਰਜਰੀ ਕਰ ਦਿੱਤੀ, ਫਿਰ ਮੈਂ ਉੱਠ ਕੇ ਆ, ਮੇਰਾ ਤਾਂ ਮੂੰਹ ਸੁੱਜਿਆ ਹੋਇਆ ਸੀ ਉਸ ਵਕਤ। ਫਿਰ ਮੈਂ ਆ ਕੇ ਉਹਨੂੰ ਦੱਸਿਆ, ਉਹ ਕਹਿੰਦੀ ਕੀ ਗੱਲ ਹੋਈ, ਸੱਟ ਕਾਹਦੇ ਲੱਗੀ, ਫਿਰ ਰੋਵੇ। ਮੈਂ ਕਿਹਾ ਦੰਦ ਮੇਰੇ ਠੀਕ ਆ, ਠੀਕ ਹੋ ਜਾਣਾ, ਜਾ 2 ਹੋ ਗਏ ਸੀ ਜਿਸ ਵੇਲੇ ਬੋਲਦਾ ਸੀਗਾ ਇੱਦਾਂ ਵੱਜਦੀ ਸੀ ਇੱਕ ਹਨਾ। ਤਾਂ ਫਿਰ ਮੈਂ ਮਤਲਬ ਇੱਦਾਂ ਦਾ ਹਫ਼ਤਾ ਸਾਡਾ ਨਿਕਲਿਆ। ਫਿਰ 22 ਦਿਨ ਬਾਅਦ ਮੈਂ ਕੁਝ ਖਾਣਾ ਪੀਣਾ ਸ਼ੁਰੂ ਕਰ ਦਿੱਤਾ, ਜਦੋਂ ਵਾਈਫ ਵੀ ਘਰ ਆ ਗਈ, ਦੂਏ ਕਾਕੇ ਨੂੰ ਵੀ ਲੈ ਆਉਂਦਾ ਸੀ। ਫਿਰ ਜਦੋਂ ਅਸੀਂ ਇਕੱਠੇ ਹੋ ਗਏ, ਪਰ ਫਿਰ ਜਦ ਇੱਦਾਂ ਦਾ ਸਾਡਾ ਉਹ ਵਕਤ ਨਿਕਲਿਆ ਜਿੱਦਾਂ। ਫਿਰ ਤੁਸੀਂ ਕੰਮ ਨੂੰ ਵਾਪਸ ਚੱਲ ਗਏ ਸੀ? ਕੰਮ ਨੂੰ ਫਿਰ ਮੈਂ ਤਕਰੀਬਨ 1 ਮਹੀਨਾ ਨਹੀਂ ਗਿਆ ਕੰਮ ਤੇ, ਫਿਰ ਵਾਪਸ ਮੈਂ ਉਹ ਕੰਮ ਤੇ ਉਸੇ ਤੇ ਕੰਮ ਤੇ ਵਾਪਸ ਚਲੇ ਗਿਆ। ਫਿਰ ਮੇਰਾ ਜਾ ਵੀ ਠੀਕ ਹੋ ਗਿਆ ਸਰ। ਪਰ ਜਿਸ ਵੇਲੇ 22 ਦਿਨ ਬਾਅਦ ਮੂੰਹ ਖੋਲਿਆ, ਖੁੱਲਦਾ ਨਾ ਸੀ ਮੂੰਹ, ਅੰਦਰ ਤੋਂ ਕੋਈ ਜਾਂਦਾ ਹੀ ਨਾ ਸੀ, ਉਹ ਜਿਹੜਾ ਜਾ ਸੀ ਉੱਥੇ ਜਾਮ ਹੋ ਗਿਆ। ਫਿਰ ਉਹ ਡਾਕਟਰ ਕਹਿੰਦੇ ਦੇਖ ਹੌਲੀ ਹੌਲੀ ਤੁਸੀਂ ਪ੍ਰੈਕਟਿਸ ਕਰ, ਫਿਰ ਖੁੱਲ ਜਾਣਾ। ਫਿਰ ਹਫ਼ਤੇ ਕੁ ਬਾਅਦ ਠੀਕ ਹੋ ਗਿਆ ਸੀ। ਤੇ ਤੁਹਾਨੂੰ ਵਰਕਰਸ ਕੰਪਨਸੇਸ਼ਨ ਉਸ ਵੇਲੇ ਮਿਲੀ। ਓਕੇ, ਉਸ ਵੇਲੇ ਮਿਲੀ ਕੰਪਨਸੇਸ਼ਨ। ਓਕੇ। ਤੇ ਤੁਹਾਡੇ ਕੋਲ ਕਿੰਨੇ ਬੇਟੇ ਤੇ ਬੇਟੀਆਂ ਨੇ? ਬੇਟੀ ਤਾਂ ਸਾਡੇ ਹੈ ਨਹੀਂ ਜੀ। ਓਕੇ। ਬੇਟੇ 2 ਆ। ਓਕੇ। ਬੇਟਿਆਂ ਦੇ ਬੇਟੀਆਂ ਹੈਗੀਆਂ। ਤੇ ਤੁਸੀਂ ਕੈਨੇਡਾ ਦੇ ਵਿੱਚ ਐਜੂਕੇਸ਼ਨ ਲਈ ਸੀ? ਐਜੂਕੇਸ਼ਨ ਕੰਮ ਚਾਹ ਬਹੁਤ ਸੀ, ਮੈਨੂੰ ਖੁਸ਼ੀ ਸੀ ਵੀ ਮੈਂ ਕੁਝ ਸਿੱਖਾਂ, ਲਾਈਕ ਇਲੈਕਟ੍ਰੀਸ਼ੀਅਨ ਦਾ ਕੰਮ ਜਾਂ ਕਾਰਪੈਂਟਰੀ ਦਾ, ਇੱਦਾਂ ਕੋਈ ਪਲੰਬਿੰਗ ਦਾ। ਪਰ ਮੁਸ਼ਕਿਲ ਇਹ ਸੀ ਜਿਸ ਵੇਲੇ ਮੈਂ ਵੈਨਕੂਵਰ ਗਿਆ ਵੋਕੇਸ਼ਨਲ ਸਕੂਲੇ, ਉਹਨਾਂ ਤੋਂ ਜਾ ਕੇ ਮੈਂ ਗੱਲ ਕੀਤੀ, ਮੈਂ ਕੋਈ ਕੰਮ ਸਿੱਖਣਾ ਚਾਹੁੰਦਾ। ਕਿ ਉਹਨੇ ਮੈਨੂੰ ਬੁੱਕਾਂ ਦਿੱਤੀਆਂ, ਉਹ ਕਹਿੰਦੇ ਕੰਮ ਤੂੰ ਸਿੱਖ ਲਾ, ਆ ਜਾ ਰੈਡੀ ਹੋ ਜਾ ਤੂੰ, ਅਸੀਂ ਤੈਨੂੰ ਕੰਮ ਸਿਖਾ ਦਿੰਦੇ ਹਾਂ। ਪਰ ਮੁਸ਼ਕਿਲ ਇਹ ਪਈ ਜਿਸ ਵੇਲੇ ਮੈਂ ਜਾ ਕੇ ਮਿਲ 'ਚ ਕੰਮ ਗੱਲ ਕੀਤੀ, ਉਹ ਤਾਂ ਯੂਨੀਅਨ ਵਾਲੇ ਦੇ ਨਾਟ ਅਲਾਉ ਟੂ, ਜਦੋਂ ਸ਼ਿਫਟ ਬਦਲਣੀ ਸੀ ਸ਼ਿਫਟ, ਅਸੀਂ ਉਸ ਵੇਲੇ 1 ਮਹੀਨਾ ਕਰਦੇ ਸੀ ਡੇ, 1 ਮਹੀਨਾ ਰਾਤ। ਫਿਰ ਜਦ ਸ਼ਿਫਟ ਦੇ ਵਿੱਚ ਫਿਰ ਉਹ ਵੋਕੇਸ਼ਨਲ ਸਕੂਲ ਵਾਲੇ ਕਹਿੰਦੇ ਅਸੀਂ ਰਾਤ ਨੂੰ ਪੜਾਉਂਦੇ ਨਹੀਂ। ਇਦਾਂ ਫਿਰ ਕੰਮ ਕਈ ਵਾਰੀ 15 ਦਿਨ ਵੀ ਸ਼ਿਫਟ ਹੋ ਜਾਂਦੀਆਂ ਸੀ, ਇਸ ਕਰਕੇ ਮੈਂ ਕੁਝ ਸਿੱਖ ਨਹੀਂ ਸਕਿਆ। ਪਰ ਇੰਨਾ ਹੀ ਸਿੱਖਿਆ ਵੀ ਕੰਮ ਕਰਦੇ ਰਹੇ, ਰੋਟੀ ਖਾਂਦੇ ਰਹੇ। ਤੇ ਤੁਹਾਨੂੰ ਕਦੇ ਕੋਈ ਡਿਸਕ੍ਰਿਮੀਨੇਸ਼ਨ ਜਾਂ ਰੇਸਿਜ਼ਮ ਇਦਾਂ ਕੁਝ ਹੋਇਆ ਸੀ? ਜਿਹੜੀ ਡਿਸਕ੍ਰਿਮੀਨੇਸ਼ਨ ਦੀ ਗੱਲ ਸੀ, ਪਹਿਲੀ ਗੱਲ ਤੇ ਇਹ ਕਿ ਜਿਹੜਾ ਸਾਡਾ ਪੀਪਲ ਸੀਗਾ ਉਹ ਇੰਨਾ ਨਹੀਂ ਸੀ ਕਰਦਾ। ਕੋਈ ਵੀ ਨੈਸ਼ਨੈਲਿਟੀ ਦੁਨੀਆ ਦੇ ਵਿੱਚ ਆ, ਜੇ ਤੁਸੀਂ ਕਹੋ ਸਾਰੇ ਹੀ ਬਹੁਤ ਓਨੈਸਟ ਇਹ ਹੈ ਨਹੀਂ। ਕੁਛ ਵਿੱਚ ਚੰਗੇ ਵੀ ਹੁੰਦੇ ਆ, ਕੁਛ ਵਿੱਚ ਮਾੜੇ ਵੀ ਹੁੰਦੇ ਆ। ਐਵਰੀ ਕੰਟਰੀ, ਐਵਰੀ ਨੈਸ਼ਨੈਲਿਟੀ ਦੇ ਵਿੱਚ ਦੁਨੀਆ ਸਾਰੇ ਜਿੱਦਾਂ ਓਨੈਸਟ ਨਹੀਂ ਹੁੰਦੇ। ਪਰ ਜਿਹੜੀ ਰੇਸਿਜ਼ਮ ਦੀ ਗੱਲ ਹੈਗੀ, ਕਿਤੇ ਕਿਤੇ ਹੋ ਜਾਂਦੀ ਸੀ ਬਿਟਵੀਨ ਗੋਰਿਆਂ ਦੀ, ਤਾਂ ਸਾਡੇ 'ਚ ਤਾਂ ਹੋਣੀ ਸੀ ਮਾੜੀ ਮੋਟੀ ਜੀ, ਨਵੇਂ ਸੀ ਆਇਓ। ਆਪਣਿਆਂ ਦੇ ਵਿੱਚ ਵੀ ਜਿਸ ਵੇਲੇ ਕੋਈ ਹੋਰ ਕਾਸਟ ਦਾ ਇੱਕ ਦੂਏ ਨੂੰ ਏਦਾਂ ਉਸ ਕਰਦੇ ਸੀ ਹਨਾ। ਤਾਂ ਹੁਣ ਇੰਡੀਆ ਦੇ ਵਿੱਚ ਵੀ ਲੈ ਲਓ, ਹੁਣ ਇੰਡੀਆ ਦੇ ਵਿੱਚ ਵੀ ਜਿਹੜੇ ਹੁਣ ਮੋਦੀ ਦੀ ਸਰਕਾਰ ਆ, ਉਹ ਤਾਂ ਆਪਣੇ ਥੱਲੇ ਵਾਲਿਆਂ ਨੂੰ ਕਰੀ ਜਾਂਦੇ, ਜਿਹੜੇ ਉਹ ਆਪਣੇ ਥੱਲੇ ਵਾਲਿਆਂ ਨੂੰ ਕਰੀ ਚਲੇ ਜਾਂਦੇ। ਇਹ ਰੇਸਿਜ਼ਮ ਜੀ ਦੁਨੀਆ 'ਚ ਹਟ ਨਹੀਂ ਸਕਦਾ। ਥੋੜਾ ਬਹੁਤਾ ਹਾਂ ਕੋਸ਼ਿਸ਼ ਕਰਦੀ ਗੌਰਮੈਂਟ ਵਿੱਚ, ਕੋਸ਼ਿਸ਼ ਕਰਦੀ, ਪਰ ਬਿਲਕੁਲ ਹਟਣਾ ਮੁਸ਼ਕਿਲ ਹੈ। ਮੇਰੇ ਨਾਲ ਵੀ ਇੱਕ ਵਾਰੀ ਹੈਪਨ ਹੋਇਆ ਸੀ। ਅਸੀਂ ਵਿਲੀਅਮ ਲੇਕ ਜਦੋਂ ਰਹਿੰਦੇ ਸੀਗੇ, ਇਹ 62 ਦੀ ਗੱਲ ਆ, 62 ਦੇ ਵਿੱਚ ਸ਼ਾਇਦ 63 ਦੀ ਹੋਵੇ। ਤਾਂ ਉਦੋਂ ਮਿਲ 'ਚ ਕੰਮ ਕਰਦੇ ਸੀਗੇ। ਇੱਕ ਸੱਜਣ ਸਾਡੇ ਵਿੱਚੋਂ ਕਹਿੰਦਾ ਕਿ ਮੈਂ ਵਿਹਲਾ ਹੋ ਗਿਆ ਕੰਮ ਤੋਂ, ਮੈਂ ਲੇ ਆਫ ਹੋ ਗਿਆ, ਹੁਣ ਮੈਂ ਇੱਥੋਂ ਚਲੇ ਜਾਣਾ, ਮੈਨੂੰ ਕੰਮ ਹੈ ਨਹੀਂ ਇੱਥੇ। ਤਾਂ ਜਿਹੜੇ ਅਸੀਂ ਉਸ ਵੇਲੇ ਇੱਕ ਘਰ ਦੇ ਵਿੱਚ 10 ਜਣੇ ਰਹਿੰਦੇ ਸੀ, ਅਸੀਂ ਬਾਰੋ ਬਾਰੀ ਕੁਕਿੰਗ ਕਰਦੇ ਸੀ। ਕੋਈ ਘਰ ਦੀ ਲੁੱਕ ਆਊਟ ਕਰਦਾ ਸੀ, ਕੋਈ ਸਫਾਈ ਕਰਦਾ ਸੀ, ਕੋਈ ਭਾਂਡੇ ਤੋਂ ਬਾਰੋ ਬਾਰੀ ਡਿਊਟੀਆਂ ਲੱਗੀਆਂ ਸੀ। ਤੇ ਉਹ ਜਿਸ ਵੇਲੇ ਫਿਰ ਬਾਕੀ ਤੋਂ ਉਹਨੂੰ ਕਹਿੰਦੇ ਕਿ ਦਕਾਰ ਤੂੰ ਜਾ ਨਾ, ਤੂੰ ਇੱਥੋਂ ਜਾਣਾ ਕਾਹਤੇ, ਅਸੀਂ 10 ਜਣੇ ਰਹਿੰਦੇ, ਬੜਾ ਸੋਹਣਾ ਚਿੱਤ ਲੱਗਾ ਆ ਵੀ ਤੂੰ ਰੋਟੀ ਪਾਣੀ ਦਾ ਜਿਹੜਾ ਹੈਗਾ ਇੱਦਾਂ ਕਰ, ਅਨਪਲਾਇਮੈਂਟ ਲਈ ਅਪਲਾਈ ਕਰ ਦੇ, ਅਸੀਂ ਤੈਨੂੰ 10 ਜਣੇ ਆ, ਤੈਨੂੰ $100 ਅਸੀਂ $10 ਦਿੰਦੇ, ਤੂੰ ਰੋਟੀ ਵੀ ਤੇਰੀ ਫਰੀ, $100 ਵੀ ਦੇਈ ਜਾਂਦੀ, ਅਨਪਲਾਇਮੈਂਟ ਲਈ ਜਾਣ, ਬੁੱਕ ਤੇ ਪੈਸੇ ਰੱਖੇ, ਤੇਰੇ ਮੋਰ ਦੈਨ ਜਿੰਨੇ ਤੂੰ ਕਮਾਉਣਾ ਉਸ ਵੇਲੇ ਵੇਜਸ ਥੋੜੀ ਹੁੰਦੀ ਸੀ, ਵੀ ਤੈਨੂੰ ਅਸੀਂ ਦੇਈ ਜਾਂਦੇ ਹਾਂ।
ਤੂੰ ਆਪਣੇ ਪੈਸੇ ਜਮ੍ਹਾਂ ਕਰੀ ਜਾ। ਹਮ ਉਸ ਵੇਲੇ ਤਾਂ ਐਗਰੀ ਹੋ ਗਿਆ। ਦੂਸਰੇ ਦਿਨ ਕਹਿਣ ਲੱਗਾ, ਕਹਿੰਦਾ ਕਿ ਵੀ ਮੈਂ ਰਾਤ ਸੋਚਿਆ ਵੀ ਮੈਂ ਇਹਦੀ ਰੋਟੀ, ਜਾਣੀ ਮੈਨੂੰ ਕਹਿੰਦਾ ਮੈਂ ਇਹਦੀ ਰੋਟੀ ਨਹੀਂ ਬਣਾ ਸਕਦਾ। ਉਹ ਕਹਿੰਦੇ ਇਹਦੀ ਰੋਟੀ ਤੂੰ ਕਾਹਦੀ ਨਹੀਂ ਬਣਾ ਸਕਦਾ? ਉਹ ਕਹਿੰਦਾ ਵੀ ਜਿਸ ਵੇਲੇ ਵੀ ਸਾਡੇ ਨਾਲੋਂ ਇਹ ਲੋ ਕਾਸਟ ਦੇ ਹੈਗਾ, ਜੇ ਕਿਸੇ ਨੂੰ ਇਹਦਾ ਬੱਚੇ ਰਿਸ਼ਤੇਦਾਰੀਆਂ ਨੂੰ ਪਤਾ ਲੱਗ ਗਿਆ ਵੀ ਇਹ ਦਸੀਂ ਡਾਲੀ ਲੋ ਕਾਸਟ ਦੀ ਰੋਟੀ ਬਣਾਉਂਦਾ ਸੀਗਾ, ਵੀ ਰਵਿਦਾਸੀਆ ਦੀ ਜਾਂ ਸ਼ਡਿਊਲ ਕਾਸਟ ਦੀ ਜਾਂ ਚਮਾਰ ਦੀ ਰੋਟੀ ਬਣਾਉਂਦਾ ਸੀ, ਸਾਡੇ ਤਾਂ ਨਿਆਣੇ ਮੰਗਣੋਂ ਬਹਿਣ ਰਹਿਣ ਕਿ ਤੂੰ ਚਮਾਰ ਦੀ ਰੋਟੀ ਬਣਾਉਂਦਾ ਸੀ ਦਸੀਂ ਡਾਲੀ। ਇਸ ਕਰਕੇ ਫਿਰ ਬਾਕੀ ਦੇ ਕਹਿੰਦੇ ਜੇ ਤੂੰ ਇਹਦੀ ਰੋਟੀ ਨਹੀਂ ਬਣਾਉਣੀ, ਤੂੰ ਸਾਰਿਆਂ ਦੀ ਰੋਟੀ ਤੂੰ ਅਸੀਂ ਨਹੀਂ ਤੇਰੇ ਕੋਲ ਰੋਟੀ ਬਣਵਾਉਣੀ, ਤੂੰ ਜਾਣਾ ਜਾ ਰਹਿਣਾ ਰਹਿ। ਸੋ ਇਦਾਂ ਦਾ ਕਿ ਇਦਾਂ ਦੀ ਹੁੰਦਾ ਸਿਸਟਮ ਜਿਹੜਾ। ਪਰ ਉਦਾਂ ਉਹ ਸਾਡਾ ਫਰੈਂਡ ਸੀ, ਸਾਡਾ ਵਧੀਆ ਫਰੈਂਡ ਸੀ, ਪਰ ਰੋਟੀ ਦੇ ਜਿਸ ਵੇਲੇ ਆ ਕੇ ਮਸਲਾ ਆਇਆ ਉਸ ਵੇਲੇ ਕਹਿੰਦਾ ਮੇਰੀ ਰੋਟੀ ਨਹੀਂ ਬਣਨੀ। ਪਰ ਇਦਾਂ ਦਾ ਇਸ ਕਾਸਟਮ। ਹਾਂਜੀ ਹੋਰ ਪੁੱਛ ਲਓ ਜੀ। ਤੇ ਇੰਡੀਆ ਦੇ ਵਿੱਚ ਤੁਹਾਡਾ ਐਕਸਪੀਰੀਅੰਸ ਕੀ ਸੀ ਕਾਸਟ ਸਿਸਟਮ ਦੇ ਨਾਲ? ਕਾਸਟ ਸਿਸਟਮ ਸਾਡਾ ਇੰਡੀਆ ਦੇ ਵਿੱਚ ਇਹ ਸੀ ਕਿ ਅਸੀਂ ਬਹੁਤ ਅਮੀਰ ਹੈ ਨਹੀਂ ਸੀ, ਲਿਵਿੰਗ ਕਰਦੇ ਸੀ, ਕੰਮ ਕਰਦੇ ਨੇ, ਗੁਜ਼ਰ ਕਰਦੇ ਸੀ, ਇੱਕ ਪਸ਼ੂਪਾ ਵੀ ਰੱਖਦੇ ਸੀ ਜਿੱਦਾਂ ਇਦਾਂ ਹਨ। ਪਰ ਅਦਰਵਾਈਜ਼ ਇੱਥੇ ਵਰਗੀ ਲਾਈਫ ਹੈ ਨਹੀਂ, ਹੁਣ ਵਰਗੀ ਲਾਈਫ ਹੈ ਨਹੀਂ। ਅੱਜ ਤੋਂ 60 ਸਾਲ ਪਹਿਲਾਂ 70 ਸਾਲ ਪਹਿਲਾਂ ਤਾਂ ਆਲ ਓਵਰ ਤਾਂ ਇਦਾਂ ਸੀ। ਤੇ ਤੁਸੀਂ ਮੈਨੂੰ ਗੁਰਦੁਆਰੇ ਦੇ ਵਾਸਤੇ ਦੱਸ ਸਕਦੇ ਹੋ? ਹਾਂਜੀ, ਗੁਰਦੁਆਰੇ ਦਾ ਇਦਾਂ ਸੀ ਵੀ ਅਸੀਂ ਗੁਰਦੁਆਰੇ ਦਾ ਸਾਡਾ ਗੁਰਦੁਆਰਾ ਇਸ ਵੇਲੇ ਹੈਗਾ ਗਿੱਲੀ ਸਟਰੀਟ ਤੇ ਅਸੀਂ ਗੁਰਦੁਆਰਾ ਬਣਾਇਆ 271 ਗਿੱਲੀ ਐਡਰੈਸ ਆ। ਤੇ ਗੁਰਦੁਆਰੇ ਦਾ ਨਾਮ ਹੈ ਸ੍ਰੀ ਗੁਰੂ ਰਵਿਦਾਸ ਸਭਾ ਵੈਨਕੂਵਰ। ਹਾਂਜੀ, ਸ੍ਰੀ ਗੁਰਦਾਸ ਸਭਾ ਵੈਨਕੂਵਰ। ਉਹ ਅਸੀਂ ਉਸ ਵੇਲੇ ਵੈਨਕੂਵਰ ਵਿੱਚ ਰਹਿੰਦੇ ਸੀਗੇ ਤੇ ਸਾਡੇ ਕੁਝ ਸੱਜਣ ਸਾਡੇ ਘਰ ਡੋਨੇਸ਼ਨਾਂ ਲਈ ਆ ਜਾਂਦੇ ਹੁੰਦੇ ਸੀ। ਕੁਝ ਸੱਜਣ ਡੋਨੇਸ਼ਨਾਂ ਲਈ ਆ ਜਾਣਾ, ਜਦ ਦੇਖਣਾ ਵੀ ਆਪਣੇ ਲੋਕਾਂ ਦਾ ਘਰ ਹੈ, ਉਹਨੇ ਢੋਲ ਲਾਉਣਾ, ਆਉਣਾ ਬਹਿਣਾ। ਅਸੀਂ ਜੇ ਡੋਨੇਸ਼ਨ ਨੂੰ ਆਏ ਹਾਂ ਵੀ ਅਸੀਂ ਆਹ ਬਣਾਉਣਾ ਆ ਜਾਂ ਗੁਰਦੁਆਰੇ ਲਈ ਜਾਂ ਕਿਸੇ ਹਾਲ ਲਈ ਜਾਂ ਇੱਦਾਂ ਹੈ ਨਾ। ਦੇਸ਼ ਭਗਤ ਟੈਂਪਲ ਵੀ ਸਾਡੇ ਲਾਗੇ ਹੀ ਹੁੰਦਾ ਸੀ। ਤੇ ਉਹ ਜਦੋਂ ਆ ਜਾਂਦੇ ਸੀ ਫਿਰ ਅਸੀਂ ਉਸ ਵੇਲੇ ਉਹਨਾਂ ਨੂੰ ਤਾਂ ਡੋਨੇਸ਼ਨ 10 ਡਾਲੇ ਦਿੰਦੇ ਹੁੰਦੇ ਸੀ। ਉਸ ਵੇਲੇ ਬਹੁਤ ਮੁਸ਼ਕਲ ਦੇ ਨਾਲ 5-10 ਡਾਲੇ ਇੰਨੇ ਦਿੰਦੇ ਹੁੰਦੇ ਸੀ ਡੋਨੇਸ਼ਨਾਂ ਦੇ। ਤਾਂ ਜਿਸ ਵੇਲੇ ਡੋਨੇਸ਼ਨ ਨੂੰ ਆਉਂਦੇ ਸੀ, ਪਰ ਬਾਅਦ ਵਿੱਚ ਅਸੀਂ ਸੋਚਦੇ ਸੀ ਕਿ ਉਸ ਵੇਲੇ ਮੇਰੇ ਨੈਫਿਊ 2-3 ਵੀ ਇੰਡੀਆ ਤੋਂ ਆ ਗਏ ਹੋ ਸੀ। ਫਿਰ ਅਸੀਂ ਇਹ ਤਾਂ ਬਹਿ ਕੇ ਸੋਚਣਾ ਵੀ ਇਹ ਡੋਨੇਸ਼ਨ ਨੂੰ ਸਾਡੇ ਕੋਲ ਆ ਜਾਂਦੇ ਆ ਵੀ ਇਹ ਸਾਡਾ ਜਿਹੜੀ ਸਾਡੀ ਕਾਸਟ ਆ, ਸਾਡੇ ਕੋਲ ਤਾਂ ਕੁਝ ਵੀ ਹੈ ਨਹੀਂ ਹੈ ਨਾ, ਵੀ ਮਸਟ ਡੂ ਸਮਥਿੰਗ। ਤਾਂ ਫਿਰ ਅਸੀਂ ਆਪਸ ਵਿੱਚ ਹੀ ਸੋਚ ਕੇ ਫਿਰ ਅਸੀਂ ਹੋਰ ਕੁਝ ਬੰਦੇ ਇਕੱਠੇ ਕੀਤੇ, ਜਾਣੀ 10-12-15 ਜਣੇ ਅਸੀਂ ਹੋ ਗਏ। ਅਸੀਂ ਸੋਚਿਆ ਅਸੀਂ ਆਪਣੇ ਲਈ ਕੁਝ ਕਰੀਏ। ਫਿਰ ਅਸੀਂ ਕੋਸ਼ਿਸ਼ ਕੀਤੀ, ਫਿਰ ਸੁਸਾਇਟੀ ਬਣਾਈ। ਸੁਸਾਇਟੀ ਬਣਾਉਂਦੇ ਫਿਰ ਅਸੀਂ ਥੋੜਾ ਜਿਹਾ ਫਿਰ ਉਹ ਜਿਹੜੀ ਸੁਸਾਇਟੀ ਸੀ ਉਹ ਥੋੜਾ ਜਿਹਾ ਧਾਰਮਿਕ ਖਿਆਲਾਂ ਤੋਂ ਥੋੜਾ ਡਿਫਰੈਂਟ ਸੀ। ਕਿਉਂਕਿ ਕਈ ਸੁਸਾਇਟੀਆਂ ਹੈਗੀਆਂ ਉਹ ਧਾਰਮਿਕ ਦੀ ਲੋੜ ਨਹੀਂ, ਕਈ ਹੈਗੀਆਂ ਸੁਸਾਇਟੀਆਂ ਉਹ ਧਾਰਮਿਕ ਤੋਂ ਬਿਨਾਂ ਚੱਲ ਨਹੀਂ ਸਕਦੀਆਂ। ਜੇ ਹੁਣ ਗੁਰਦੁਆਰੇ ਆ, ਜੇ ਗੁਰਦੁਆਰੇ ਕੋਲ ਸਿਰਫ ਲੈਕਚਰ ਹੀ ਕਰਨਾ ਆ, ਸਪੀਚਾਂ ਹੀ ਕਰਨੀਆਂ, ਤਾਂ ਉਹ ਗੁਰਦੁਆਰੇ ਨਹੀਂ ਚੱਲ ਸਕਦੇ। ਉੱਥੇ ਪਾਠ ਵੀ ਹੁੰਦੇ ਆ, ਉੱਥੇ ਵਿਆਹ ਸ਼ਾਦੀਆਂ ਵੀ ਹੁੰਦੇ ਆ, ਉੱਥੇ ਮਾਰਨ ਜੰਮਣ ਵੀ ਹੁੰਦੇ ਆ। ਜਿਸ ਵੇਲੇ ਫੀਨਲ ਤੋਂ ਆਉਂਦੇ ਤਾਂ ਉਸ ਵੇਲੇ ਭੋਗ ਵੀ ਤਾਂ ਉੱਥੇ ਹੀ ਪੈਂਦੇ ਆ। ਬੱਚਿਆਂ ਦੀ ਵਿਆਹ ਸ਼ਾਦੀਆਂ ਕਰਨੀ ਤਾਂ ਕਿੱਥੇ ਕਰਨੀਆਂ, ਕਿੱਦਾਂ ਕਰਨੀ, ਗੱਲਾਂ ਨਾਲ ਤਾਂ ਹੋਣੀਆਂ ਹੀ ਨਹੀਂ। ਆਖਿਰ ਤਾਂ ਕੁਛ ਇੱਦਾਂ ਸੋਚ ਕੇ ਫਿਰ ਸਾਡੇ ਉਸ ਵੇਲੇ ਸਭਾ ਬਣੀ ਸੀ, ਜਿੱਦਾਂ 77 ਤੋਂ ਸ਼ੁਰੂ ਹੋਏ ਸੀ ਅਸੀਂ ਸਭਾ ਬਣਾਈ 77 ਤੋਂ। ਤਾਂ ਫਿਰ 82 ਦੇ ਵਿੱਚ ਸਾਡੇ ਕੁਛ ਹੋਰ ਕਾਫੀ ਪੀਪਲ ਆ ਗਿਆ। ਫਿਰ ਅਸੀਂ 82 ਦੇ ਵਿੱਚ ਰਜਿਸਟਰ ਕੀਤੀ ਸਭਾ। ਤੇ ਉਸ ਵੇਲੇ ਸਾਡੇ ਕੋਲ ਥੋੜੇ ਪੈਸੇ ਹੋ ਗਏ ਸੀ। ਜਿਸ ਵੇਲੇ ਅਸੀਂ ਪ੍ਰੋਗਰਾਮ ਕਰਦੇ ਸੀ ਮਹੀਨੇ ਦੇ ਵਿੱਚ ਇੱਕ ਵਾਰੀ, ਫਿਰ ਘਰਾਂ ਦੇ ਵਿੱਚ ਕਰਦੇ ਸੀਗੇ, ਹਾਲ ਲੈ ਕੇ ਕਰਨ ਲੱਗ ਪਏ। ਫਿਰ ਅਸੀਂ ਇੱਦਾਂ ਥੋੜ੍ਹੇ ਜਿਹੇ 4 ਪੈਸੇ ਹੋ ਗਏ ਤਾਂ ਉਸ ਵੇਲੇ ਫਿਰ ਅਸੀਂ ਸਭਾ ਬਣਾਈ ਸੀ 82 ਦੇ ਵਿੱਚ ਰਜਿਸਟਰ ਹੋਈ। 86 ਦੇ ਵਿੱਚ ਫਿਰ ਅਸੀਂ ਗੁਰਦੁਆਰਾ ਲਿਆ ਪਹਿਲਾਂ, ਉਹ ਲਿਆ ਸੀ ਐਡਮੰਡ ਸਟਰੀਟ ਤੇ। ਉਹ ਹਾਲ ਸੀ, ਅਸੀਂ ਉਹਨੂੰ ਕਨਵਰਟ ਕਰਨਾ ਸੀ। ਤੇ ਜਿਹੜਾ ਅਸੀਂ ਜਿਸ ਵੇਲੇ ਉਹਦਾ ਸੌਦਾ ਹੋਇਆ, ਪਹਿਲਾਂ ਗੁਰਦੁਆਰਾ ਲੱਗਾ ਸੀ 250,000 ਦਾ, ਫਿਰ ਉਹ ਨਹੀਂ ਵਿਕਿਆ, ਫਿਰ ਲੱਗਾ 225,000 ਦਾ, ਫਿਰ ਉਸ ਵੇਲੇ ਵੀ ਨਹੀਂ ਵਿਕਿਆ, ਫਿਰ ਲੱਗਾ ਸੀ 199 ਦਾ,
ਇੰਨੇ 1000 ਤਾਂ ਲੱਗਾ ਤੇ ਉਸ ਵੇਲੇ ਫਿਰ ਅਸੀਂ ਕਿਹਾ ਵੀ ਹੁਣ ਚੈਂਸ ਦੇਖ ਲਓ ਟਰਾਈ ਕਰਕੇ ਤੇ ਉਸ ਸਾਲ ਮੈਂ ਕੈਸ਼ੀਅਰ ਸੀ ਸੁਸਾਇਟੀ ਦਾ ਤੇ ਫਿਰ ਮੈਂ ਕੋਸ਼ਿਸ਼ ਇਹ ਕੀਤੀ ਕਿ ਉਹਨੂੰ ਫਿਰ 1,60,000 ਦੀ ਆਫਰ ਦਿੱਤੀ 160,000 ਦੀ ਆਫਰ ਕੀਤਾ ਫਿਰ ਉਹਨਾਂ ਨੇ ਸੁਸਾਇਟੀ ਨੇ ਜਿਹੜੀ ਉਹਨਾਂ ਉਹ ਤਿੰਨਾਂ ਦੀ ਸੀ ਸੁਸਾਇਟੀ ਉਹਨਾਂ ਦੀ ਕੋਈ ਆਪਣੀ ਹੋਊਗੀ ਜਿੱਦਾਂ ਕੰਪਨੀ ਉਹਨੇ 1,75,000 ਦੀ ਕਾਊਂਟਰ ਕੀਤਾ ਜਦੋਂ ਉਹਨੇ 175 ਦਾ ਕਾਊਂਟਰ ਕੀਤਾ ਅਸੀਂ 160 ਦੀ ਆਫਰ ਕੀਤੀ ਸੀ ਫਿਰ ਅਸੀਂ ਰੀਅਲ ਸਟੇਟ ਦਾ ਬਿਟਵੀਨ ਬੈਠੇ ਸੀ ਤੇ ਫਿਰ ਰੀਅਲ ਸਟੇਟ ਨੂੰ ਅਸੀਂ ਕਿਹਾ ਕਿ ਇੱਕ ਤਾਂ ਅਸੀਂ ਸਬਜੈਕਟ ਪਾਉਣਾ ਵੀ ਅਸੀਂ ਧਾਰਮਿਕ ਪ੍ਰੋਗਰਾਮ ਵਿੱਚ ਕਰਨੇ ਆ ਹਾਲ ਵੀ ਕਰਨਾ ਧਾਰਮਿਕ ਪ੍ਰੋਗਰਾਮ ਵੀ ਕਰਨੇ ਆ ਜਿਹਦਾ ਸੈਰਮੋਨੀਅਲ ਇੱਥੇ ਹੋਣੀ ਚਾਹੀਦੀ ਹੈ ਨਾ ਤਾਂ ਫਿਰ ਇੱਕ ਤਾਂ ਇਹ ਸਬਜੈਕਟ ਸੀ ਇੱਕ ਸੀ ਕਿ ਸਾਨੂੰ 15,000 ਦਾ ਡਿਫਰੈਂਸ ਆਉਂਦਾ ਤੁਹਾਡਾ ਉਹਨਾਂ ਦੀ ਕਾਊਂਟਰ ਦਾ ਤੇ ਸਾਡੀ ਆਫਰ ਦਾ ਇਹ ਅਸੀਂ ਬਜਾਏ ਜ਼ਿਆਦਾ ਇਦਾਂ ਕਰੀ ਇੰਨੇ ਦੇਣੇ ਉਹਨੇ ਦੇਣੇ ਮੈਂ ਕਿ ਅੱਧੇ ਕੁ ਤੁਸੀਂ ਕੱਢ ਜਾਓ ਅੱਧੇ ਕੁ ਅਸੀਂ ਵੱਧ ਜਾਂਦੇ ਹਨ 1,167,500 ਦਾ ਸੀ ਗੁਰਦੁਆਰਾ ਮਤਲਬ ਉਹ ਥਾਂ ਲਿਆ ਸੀ ਹਾਲ ਫਿਰ ਉਸ ਹਾਲ ਦੇ ਵਿੱਚ ਫਿਰ ਅਸੀਂ ਜਿਹੜਾ ਸਬਜੈਕਟ ਪਾਇਆ ਸੀ ਸਿਟੀ ਨੂੰ ਐਪਲੀਕੇਸ਼ਨ ਕੀਤੀ ਵੀ ਅਸੀਂ ਆਹ ਖਰੀਦਣਾ ਸੁਸਾਇਟੀ ਐਸ ਨੇ ਸਾਡੀ ਸੁਸਾਇਟੀ ਦਾ ਨਾਮ ਦਿੱਤਾ ਤਾਂ ਫਿਰ ਜਿਸ ਵੇਲੇ ਉਹ ਕਹਿੰਦੇ ਕਿ ਵੀ ਸਾਨੂੰ ਆਹ ਲੋੜ ਹੈਗੀ ਆ ਅਸੀਂ ਇਹਨੂੰ ਧਾਰਮਿਕ ਤੌਰ ਤੇ ਵੀ ਵਰਤਣਾ ਅਸੀਂ ਹਾਲ ਲਈ ਵੀ ਵਰਤਣਾ ਅਸੀਂ ਸਭ ਕੁਝ ਤੇ ਸਿਟੀ ਦਾ ਫੋਨ 5-6 ਦਿਨ ਉਹਦੀ ਚਿੱਠੀ ਆ ਗਈ ਉਹ ਕਹਿੰਦੇ ਜੋ ਤੁਸੀਂ ਚਾਹੁੰਦੇ ਆ ਤੁਸੀਂ ਉਹ ਕਰ ਲਓ ਵੀ ਆਰ ਐਗਰੀ ਵਿਦ ਯੂ ਤੇ ਉਹ ਚਿੱਠੀ ਫਿਰ ਸੁਣੀ ਦੇ ਦਿੱਤੀ ਫਿਰ ਅਸੀਂ ਉਹ ਫਿਰ ਅਸੀਂ ਡੋਨੇਸ਼ਨ ਅਸੀਂ ਸਭ ਤਿੰਨ ਮਹੀਨੇ ਦਾ ਪਾਇਆ ਸੀ ਪੈਸੇ ਖਰੀਦਣ ਲਈ ਫਿਰ ਅਸੀਂ ਡੋਨੇਸ਼ਨ ਇਕੱਠੀਆਂ ਕੀਤੀਆਂ ਆਲ ਓਵਰ ਦ BC ਈਵਨ ਟੋਰਾਂਟੋ ਤੱਕ ਵੀ ਫਿਰ ਅਸੀਂ ਉਹ ਮਤਲਬ ਖਰੀਦ ਲਿਆ ਸੀ ਪੈਸੇ ਪੇ ਕੈਸ਼ ਸੀ ਸਬਜੈਕਟ ਅਸੀਂ ਕੈਸ਼ ਪੇ ਕਰਕੇ ਤੇ ਫਿਰ ਅਸੀਂ ਉਹ ਲਿਆ ਸੀ ਤੇ ਹੁਣ ਫਿਰ ਉਹ ਅਸੀਂ 15 years very near 16 year ਅਸੀਂ ਉਹ ਹਾਲ ਵਰਤਿਆ ਗੁਰਦੁਆਰਾ ਵਰਤਿਆ ਉੱਥੇ ਗਿਆਨੀ ਵੀ ਆਏ ਪਾਠ ਵੀ ਹੁੰਦਾ ਸੀ ਵਿਆਹ ਵੀ ਹੁੰਦੇ ਸੀ ਇਹਦਾ ਵਿਆਹ ਵੀ ਉੱਥੇ ਹੋਇਆ ਸੀ ਉਹ ਅਸੀਂ ਗੁਰਦੁਆਰੇ ਦੇ ਵਿੱਚ ਫਿਰ ਅਸੀਂ ਇਹ ਵੇਚ ਦਿੱਤਾ ਸੀ ਉਹ ਗੁਰਦੁਆਰਾ 1999 ਚ ਉਹ ਵੇਚ ਕੇ ਤੇ ਉਹ ਲਿਆ ਸੀ ਸਬਜੈਕਟ ਪਾਇਆ ਸੀ ਵੀ ਇਹ ਵੇਚਣ ਤੋਂ ਲੈਣਾ ਉਹ ਗਿੱਲੀ ਐਵਨਿਊ ਜਿਹੜਾ ਅਸੀਂ ਲਿਆ ਗੁਰਦੁਆਰਾ ਪਹਿਲਾਂ ਹੁੰਦੀ ਸੀ ਉਹ ਗਰੋਸਰੀ ਸਟੋਰ ਕੋਈ ਸੇਫ ਜਾਂ ਕੋਈ ਸਮਹਾਉ ਸੀ ਗਰੋਸਰੀ ਸਟੋਰ ਵੱਡੀ ਤੇ ਉਹ ਤੋਂ ਬਾਅਦ ਆ ਫਿਰ ਉਹ ਗਰੋਸਰੀ ਸਟੋਰ ਤੇ ਚੱਲੀ ਨਹੀਂ ਹੋਊਗੀ ਉਸ ਵਕਤ ਉਹਨੇ ਫਿਰ ਕੱਪੜੇ ਦੀ ਸਟੋਰ ਵਾਲੇ ਨੇ ਲੈ ਲਈ ਕੋਈ ਉਹ ਥਾਂ ਲੈ ਲਿਆ ਫਿਰ ਕੱਪੜੇ ਦੀ ਸਟੋਰ ਵੀ ਸ਼ਾਇਦ ਨਾ ਕਾਮਯਾਬ ਹੁੰਦੀ ਹੋਊਗੀ ਫਿਰ ਉਹਨੇ ਉਹ ਥਾਂ ਸੇਲ ਤੇ ਲਾਇਆ ਸੀ ਉਹ ਤਕਰੀਬਨ ਓਵਰ 1.5 ਏਕੜ ਸ਼ਾਇਦ ਬਈ ਨੀਅਰ 2 ਏਕੜ ਤੋਂ ਘੱਟ ਆ ਹਨਾ ਤਾਂ ਫਿਰ ਉਹ ਅਸੀਂ ਖਰੀਦਿਆ ਸੀ ਤੇ ਉਹ ਫਿਰ ਜਿਹੜੀ ਇਹੀ ਸੁਸਾਇਟੀ ਦਾ ਜਾ ਕੇ ਨਾਂ ਉੱਥੇ ਹੋ ਗਿਆ ਹੁਣ ਇਸ ਵੇਲੇ ਉਹ ਗੁਰਦੁਆਰਾ ਚੱਲਦਾ ਹੈ ਬੜਾ ਵਧੀਆ ਆ ਤਾਂ ਕਾਫੀ ਸੰਗਤਾਂ ਰੌਣਕਾਂ ਲੱਗਦੀਆਂ ਉੱਥੇ ਵਿਆਹ ਸ਼ਾਦੀਆਂ ਵੀ ਹੁੰਦੇ ਆ ਮਰਨ ਜੰਮਣ ਜਿਹੜਾ ਭੋਗ ਪਾਉਂਦੇ ਹੁੰਦੇ ਆ ਜਦੋਂ ਉਹ ਸਭ ਕੁਝ ਉੱਥੇ ਚੱਲਦਾ ਮੈਂ ਉਸ ਸੁਸਾਇਟੀ ਦਾ ਫਾਊਂਡਰ ਮੈਂਬਰ ਆ ਅਸੀਂ ਮੋਰੇ ਹੋ ਕੇ ਸਾਰਾ ਕੰਮ ਮੈਂ ਨਹੀਂ ਕੀਤਾ ਮੈਂ ਇਕੱਲੇ ਨੇ ਕੀਤਾ ਜਿਹੜੇ 10 12 15 ਜਣੇ ਸੀ 20 ਜਣੇ ਸੀਗੇ ਅਸੀਂ ਉਹਨਾਂ ਦੇ ਫਾਊਂਡਰ ਮੈਂਬਰ ਸੀ ਤੇ ਅੱਜ ਕੱਲ ਕਾਸਟ ਸਿਸਟਮ ਅੱਗੇ ਨਾਲੋਂ ਸੇਮ ਆ ਜਾਂ ਇੰਪਰੂਵ ਉਹਦੇ ਵਿੱਚ ਇਦਾਂ ਹੈਗਾ ਪਹਿਲੀਆਂ ਦੇ ਵਿੱਚ ਇੰਡੀਆ ਚ ਜ਼ਿਆਦਾ ਸੀ ਕਿਉਂਕਿ ਜਿਹੜੇ ਲੋਕ ਕਾਸਟ ਸੀ ਉਹਨਾਂ ਦੇ ਡਿਫਰੈਂਟ ਘਰ ਆ ਉਹਨਾਂ ਦੇ ਡਿਫਰੈਂਟ ਹਾਊਸ ਆ ਪਰ ਇੱਥੇ ਅਸੀਂ ਇਦਾਂ ਹੀ ਰਹਿੰਦੇ ਸਾਰੇ ਵਿੱਚ ਹੈਗਾ ਤਾਂ ਸਹੀ ਹੋਊਗਾ ਵੀ ਕੋਈ ਰੱਖ ਦੋ ਪਰ ਅਸੀਂ ਨਹੀਂ ਰੱਖਦੇ ਅਸੀਂ ਤਾਂ ਸਾਡੇ ਉੱਥੇ ਗੁਰਦੁਆਰੇ ਜਿਹੜਾ ਵੀ ਮਰਜ਼ੀ ਆਵੇ ਹਰ ਇੱਕ ਨੂੰ ਵੈਲਕਮ ਤੇ ਅਸੀਂ ਨਾਲ ਇਦਾਂ ਹੋ ਜਾਂਦੀ ਕਿ ਜਿਸ ਵੇਲੇ ਤੁਹਾਡੇ ਕੋਲ ਆਪਣਾ ਓਨ ਗੁਰੂ ਘਰ ਹੋ ਗਿਆ ਤਾਂ ਫਿਰ ਬਾਕੀ ਦਿਨ ਵੀ ਹੋ ਜਾਣ ਪਹਿਲਾਂ ਸੀਗੇ ਵੀ ਇਹਨਾਂ ਕੋਲ ਹੈ ਨਹੀਂ ਹੁਣ ਹੈਗਾ ਵੀ ਸਾਡੇ ਕੋਲ ਹੈਗਾ ਹਨਾ ਲੋੜ ਹੁੰਦੀ ਅਸੀਂ ਉੱਥੇ ਵੀ ਚਲੇ ਜਾਂਦੇ ਆ ਜਦੋਂ ਕੋਈ ਸੱਦਦਾ ਅਸੀਂ ਉੱਥੇ ਵੀ ਜਾਂਦੇ ਆ ਪਰ ਅਸੀਂ ਆਪਣਾ ਗੁਰੂ ਘਰ ਸਾਡੇ ਕੋਲ ਹੈਗਾ ਕਾਸਟ ਜਿਹੜੀ ਹੈਗਾ ਵੀ ਡਿਸਕ੍ਰਿਮੀਨੇਸ਼ਨ ਇਹ ਥੋੜਾ ਬਹੁਤਾ ਤਾਂ ਹਟਣਾ ਨਹੀਂ ਹੁੰਦਾ ਇਹ ਥੋੜਾ ਬਹੁਤਾ ਰਹਿੰਦਾ ਹੀ ਆ ਸਹੀ ਗੱਲ ਆ ਤੇ ਤੁਸੀਂ ਕਦੇ ਇੰਡੀਆ ਨੂੰ ਵਾਪਸ ਗਏ ਸੀ ਟੂ ਮੈਨੀ ਟਾਈਮ ਗਿਆ ਜਾਂ ਕਿਸੇ ਵੇਲੇ ਤਾਂ ਸਾਲ 'ਚ 2 ਵਾਰੀ ਵੀ ਪਰ ਮੈਂ ਪਿਛਲੇ ਸਾਲ
ਦੋ ਵਾਰੀ ਗਿਆ ਤਾਂ, ਪਰ ਮੈਂ ਐਤਕੀ ਵੀ ਜਾਣਾ ਸਤੰਬਰ ਦੇ ਵਿੱਚ ਮੇਰਾ ਖਿਆਲ ਆ। Okay. ਤਾਂ ਮੇਰੇ ਖਿਆਲ ਐਟਲੀਸਟ 10-12 ਕੁ ਵਾਰੀ ਮੈਂ ਗਿਆ ਹੋਊਗਾ। ਤੇ ਉੱਥੇ ਕੀ ਕੁਛ ਬਦਲ ਗਿਆ ਅੱਗੇ ਉਹ ਨਾਲੋਂ? ਉੱਥੇ ਬਦਲ ਗਿਆ ਇਦਾਂ ਕਿ ਇੱਕ ਤਾਂ ਅੱਗੇ ਨਾਲੋਂ ਜਿਹੜੇ ਨਿਆਣੇ ਬੱਚੇ ਉਹ ਪੜ੍ਹ ਲਿਖ ਕੇ ਆਪਣੇ ਸੋਹਣੇ ਘਰਾਂ ਦੇ ਵਿੱਚ ਹੋ ਗਏ, ਅੱਗੇ ਨਾਲੋਂ ਸੋਹਣੀ ਲਿਵਿੰਗ ਅੱਗੇ ਨਾਲੋਂ ਹੋ ਗਈ। ਫਿਰ ਗਵਰਨਮੈਂਟ ਵੱਲੋਂ ਕੋਈ ਸਹੂਲਤ ਹੋ ਕੇ ਸੋਰਸ ਸਿਸਟਮ ਵੀ ਹੁਣ ਤਕਰੀਬਨ ਆਮ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਤਕਰੀਬਨ ਕਾਫੀ ਹੋ ਗਏ, ਬਿਜਲੀ ਆ ਗਈ। ਪਹਿਲੀ ਦੇ ਵੀ ਬਿਜਲੀ ਨਹੀਂ ਸੀ ਹੈ, ਬਿਜਲੀ ਨਹੀਂ ਸੀ। ਜਦੋਂ ਅਸੀਂ ਪੜ੍ਹਦੇ ਸੀਗੇ 2 ਤੋਂ 4 ਆਨੇ ਦਾ ਤੇਲ ਲਿਆਉਣਾ, ਮਿੱਟੀ ਦਾ ਤੇਲ, ਉਹ ਜਿੱਦਾਂ ਲਾਲਟਣ ਦੀਵਾ ਦਾਲ ਕੇ ਤੋਂ ਜਿੱਦਾਂ ਪੜ੍ਹਨਾ ਹੈ ਨਾ। ਸੋ ਇੱਦਾਂ ਸਿਸਟਮ ਅੱਗੇ ਨਾਲੋਂ ਕਾਫੀ ਚੇਂਜ ਆ ਗਈ ਆ। ਨਾਲੇ ਇੱਦਾਂ ਸੀ ਹੁਣ ਜਿਹੜੇ ਫਿਰ ਨੌਕਰੀ ਪੇਸ਼ੇ ਤੇ ਲੱਗ ਗਏ ਉਹਨੇ ਆਪਣੇ ਸੋਹਣੇ ਘਰ ਪਾ ਗਏ। ਨਾਲ ਗਵਰਨਮੈਂਟ ਵੱਲੋਂ ਇੱਦਾਂ ਹੋ ਗਿਆ ਵੀ ਕਿਸੇ ਦਾ ਕੱਚਾ ਘਰ ਨਾ ਹੋਵੇ, ਉਸ ਪੈਸੇ ਦਿੰਦੇ ਆ। ਤੇ ਸਿਟੀ ਜਿਹੜੀ ਗਵਰਨਮੈਂਟ ਹੈਗੀ ਆ ਉਹ ਸੋਰਸ ਸਿਸਟਮ ਲਈ ਵੀ ਮਨੀ ਦਿੰਦੇ ਆ, ਜਿਹੜੇ ਟਾਇਲਟਾਂ ਵਗੈਰਾ ਉਹ ਇਹਦੇ ਲਈ ਵੀ ਮਨੀ ਦਿੰਦੇ ਆ ਵੀ ਤੁਸੀਂ ਲਾ ਲਓ ਬਣਾ ਲਓ। ਅੱਗੇ ਨਾਲ ਕਾਫੀ ਚੇਂਜ ਆ ਗਈ। ਤੇ ਕੈਨੇਡਾ ਦੇ ਵਿੱਚ ਕੀ ਕੁਝ ਬਦਲ ਗਿਆ? ਕੈਨੇਡਾ ਦੇ ਵਿੱਚ ਪਹਿਲੇ ਨਾਲੋਂ ਬਹੁਤ ਕੁਝ ਬਦਲਿਆ। ਇੱਕ ਤਾਂ ਪਾਪੂਲੇਸ਼ਨ ਅੱਗੇ ਜ਼ਿਆਦਾ ਹੋ ਗਈ। ਹੁਣ ਪਹਿਲੀਆਂ ਦੇ ਵਿੱਚ ਤਾਂ ਇੱਥੇ ਸਰੀ ਦੇ ਵਿੱਚ ਤਾਂ ਕੋਈ ਆਉਂਦਾ ਹੀ ਨਾ ਸੀ। ਸਰੀ ਤੇ ਜੰਗਲ ਸੀਗਾ, ਜੰਗਲਾਂ ਵਾਂਗ ਬਹੁਤ ਘੱਟ ਲੋਕੀ ਸੀ ਤੇ ਪਾਪੂਲੇਸ਼ਨ। ਪਰ ਇਹ ਜ਼ਿਆਦਾ ਬਾਹਰਲੀ ਕੰਟਰੀਆਂ ਨੇ ਆ ਕੇ ਥੋੜਾ ਜਿਹਾ ਸਸਤਾ ਵੀ ਹੈਗਾ, ਥੋੜਾ ਉੱਚਾ ਥਾਂ ਵੀ ਹੈਗਾ, ਲਾਟਾਂ ਵੀ ਵੱਡੀਆਂ ਆ, ਤਾਂ ਫੈਸਿਲਿਟੀ ਅੱਗੇ ਨਾਲ ਜ਼ਿਆਦਾ ਹੋ ਗਈ। ਜ਼ਿਆਦਾ ਇੱਥੇ ਮੇਰਾ ਜਦੋਂ ਆਪਣਾ ਖਿਆਲ ਆ ਸਿਟੀ ਮੇਅਰ ਤਾਂ ਅੱਗੇ ਵੀ ਆਏ ਹੋਣਗੇ, ਬਟ ਡਾਇਨਾਬਾਟ ਨੇ ਪਹਿਲਾ ਕੰਮ ਖਿੱਚਿਆ ਇੱਥੇ ਦਾ ਜ਼ਿਆਦਾ ਵਧੀਆ। ਉਹਨੇ ਹਾਈ ਰਾਈਜ਼ ਵੀ ਪਾਏ, ਸਿਟੀ ਹਾਲ ਇੱਥੇ ਲਿਆਂਦਾ। ਸਾਹਮਣੇ ਸਿਟੀ 10 ਹਾਈਵੇ ਤੇ ਸੀਗਾ ਵੀ ਜਿੱਦਾਂ ਹਨ ਵੇਅਰ ਹਾਊਸ ਹੀ ਆ ਹਨਾ। ਤੇ ਹੁਣ ਇੱਥੇ ਸਿਟੀ ਹਾਲ ਨੇੜੇ ਆਉਣ ਕਰਕੇ ਸਿਟੀ ਦੀ ਤਰੱਕੀ ਵੀ ਹੋ ਗਈ, ਹਾਈ ਰਾਈਜ਼ ਵੀ ਪੈਂਦੇ ਆ, ਪਾਪੂਲੇਸ਼ਨ ਵੀ ਵੱਧ ਗਈ, ਸਟੋਰਾਂ ਅੱਗੇ ਨਾਲ ਵੱਧ ਗਈਆਂ। ਤੇ ਸਿਰਫ ਇੱਕੋ ਹੀ ਹੈਗਾ ਥੋੜੀ ਜਿਹੀ ਇੱਥੇ ਪਾਪੂਲੇਸ਼ਨ ਦੇ ਹਿਸਾਬ ਦੇ ਨਾਲ ਹਸਪਤਾਲਾਂ ਦੀ ਥੋੜੀ ਸ਼ਾਰਟੇਜ ਹੈਗੀ। ਪਰ ਹੁਣ ਕੱਲ ਰੇਡੀਓ ਤੇ ਮੈਂ ਸੁਣਦਾ ਸੀਗਾ ਇਨੀ ਹੁਣ ਜਿਹੜੇ ਆ ਕਲੀਨਿਕ ਖੁੱਲੇ ਆ, ਜ਼ਿਆਦਾ ਖੋਲਣੇ ਆ। ਮੈਂ ਸੋਚ ਇਦਾਂ ਕਹਿੰਦੀ ਸੀ, ਕੱਲ ਰੇਡੀਓ ਤੇ ਗੱਲਾਂ ਕਰਦੀ ਸੀ ਵੀ ਗਵਰਨਮੈਂਟ ਇਹਨਾਂ ਨੂੰ ਅਲਾਓ ਕਰਦੀ ਆ ਵੀ ਜੇ ਤੁਸੀਂ ਜਿਹੜੀ ਛੋਟੀ ਮੋਟੀ ਹੁੰਦਾ ਕਿਸੇ ਨੂੰ ਕਸਰ, ਉਹ ਤੁਸੀਂ ਆਪਣੇ ਕਲੀਨਿਕ ਸੀ ਜਾ ਸਕਦੇ ਇਨਸਟੈਡ ਆਫ ਹਸਪਤਾਲਾਂ ਚ ਆਵੋ ਦਬ ਸੱਟ ਨਾ ਐਮਰਜੈਂਸੀ ਜਾਂਦਾ। ਤੇ ਆਪਣੇ ਕਮਿਊਨਿਟੀ ਦੇ ਵਿੱਚ ਕੀ ਕੁਝ ਬਦਲ ਗਿਆ? ਸਾਡੀ ਕਮਿਊਨਿਟੀ ਦੇ ਵਿੱਚ ਅੱਗੇ ਨਾਲ ਕਾਫੀ ਚੇਂਜ ਆ ਗਏ। ਹਾਂਜੀ। ਇੱਕ ਤਾਂ ਪਹਿਲੀ ਗੱਲ ਤਾਂ ਵੀ 60 ਦੇ ਵਿੱਚ ਮੇਰਾ ਖਿਆਲ ਹੈ ਇੱਥੇ ਸਾਰੀਆਂ 2-3 ਫੈਮਲੀਆਂ ਸੀ ਵੈਨਕੂਵਰ ਦੇ ਵਿੱਚ। ਓਕੇ। 2-3 ਫੈਮਲੀਆਂ ਸੀ ਮੇਬੀ ਸਾਡੀ ਕਾਸਟ ਦੀਆਂ। ਓਕੇ। ਸਾਡੀ ਕਾਸਟ ਦੀਆਂ 2-3 ਫੈਮਲੀ 4 ਹੋ ਗਈਆਂ ਨਾ। ਪਰ ਹੁਣ ਇਸ ਵੇਲੇ ਜਿੱਦਾਂ ਆਈ ਥਿੰਕ ਕਾਫੀ ਪਾਪੂਲੇਸ਼ਨ ਸਾਡੀ ਹੋ ਗਈ ਹੈ। ਤੇ ਸਾਡੇ ਤਕਰੀਬਨ 2500 ਦੇ ਨੇੜੇ ਤੇੜੇ ਸਾਡੇ ਜਾਂ 3000 ਦੇ ਨੇੜੇ ਤੇੜੇ ਸਾਡੇ ਮੈਂਬਰ ਹੋ ਗਿਆ ਗੁਰਦੁਆਰੇ ਦੇ ਜਿਹੜੇ। That's awesome. ਤੇ ਅੱਜ ਕੱਲ ਤੁਸੀਂ ਕੀ ਕਰਦੇ ਹੋ? ਅੱਜ ਕੱਲ ਵਿਹਲਾ ਰੋਟੀਆਂ ਖਾਂਦਾ। ਪੈਨਸ਼ਨ ਲੱਗੀ ਹੋਇਆ, ਮੈਂ ਬੱਚਿਆਂ ਦੀ ਲੁੱਕ ਆਫਟਰ ਵੀ ਕਰਦਾ। ਤੇ ਦੂਸਰੇ ਪਾਸੇ ਘਰ ਦਾ ਹੁਣ ਬੱਚੇ ਕੰਮਾਂ ਤੇ ਚਲੇ ਜਾਂਦੇ ਆ, ਘਰ ਦੀ ਸੰਭਾਲ, ਬੱਚਿਆਂ ਨੂੰ ਕਿਸੇ ਨੂੰ ਰਾਈਡ ਚਾਹੀਦੀ ਆ, ਕਿਸੇ ਨੇ ਸਕੂਲੇ ਜਾਣਾ ਜਾਂ ਆਉਣਾ, ਕਿਸੇ ਨੂੰ ਸਕਾਈ ਟ੍ਰੇਨ ਤੇ ਛੱਡਣਾ ਲਿਆਉਣਾ, ਕੰਮਾਂ ਤੇ ਜਾਣਾ, ਬੱਚਿਆਂ ਨੂੰ ਜਿੰਨਾ ਹੁੰਦਾ ਮੈਂ ਲੋਕਾਂ ਵਿਹਲਾ ਮੈਂ ਰਹਿੰਦਾ ਪਰ ਬਿਜੀ ਰਹਿੰਦਾ। ਮੈਂ ਜਿਮ ਨੂੰ ਵੀ ਮੈਂ ਜਾਂਦਾ, ਜਿਮ ਨੂੰ ਜਾਂਦਾ, ਮੇਰਾ ਟਾਈਮ ਪਾਸ 2-3 ਘੰਟੇ ਨਿਕਲ ਜਾਂਦੇ। ਤੇ ਤੁਸੀਂ ਕਮਿਊਨਿਟੀ ਦੇ ਵਿੱਚ ਇਨਵੋਲਵ ਵੀ ਰਹਿੰਦੇ ਹੋ? ਹਾਂਜੀ ਬਿਲਕੁਲ ਇਨਵੋਲਵ ਰਹੀਦਾ। ਹਰੇਕ ਸੰਡੇ ਗੁਰਦੁਆਰੇ ਜਾਈਦਾ। ਤੇ ਦੂਸਰੇ ਪਾਸੇ ਹੈਗਾ ਜੇ ਕਿਤੇ ਫੋਨ ਫਾਨ ਆਉਂਦਾ, ਕੋਈ ਆਪਣੇ ਗੁਰੂ ਘਰ ਦਾ ਨੈਸ਼ਨੈਲਿਟੀ ਦਾ ਕੋਈ ਨਫਾ ਘਾਟਾ ਹੁੰਦਾ ਫਿਰ ਅਸੀਂ ਦੇਖਦੇ ਹਾਂ, ਲੋਕਾਂ ਸੰਭਾਲ ਕਰੀਦੀ, ਜਿੰਨਾ ਬਾਕੀ ਦਾ ਸਾਥ ਦੇਈਦਾ ਵੀ ਸਾਨੂੰ ਏਦਾਂ ਨਹੀਂ ਏਦਾਂ ਕਰਨੀ ਚਾਹੀਦੀ ਜਾਂ ਕੁਛ ਹੁੰਦਾ। ਤੇ ਤੁਸੀਂ ਮੈਨੂੰ ਹੋਰ ਕੁਝ ਦੱਸਣਾ ਚਾਹੁੰਦੇ ਹੋ? ਹੋਰ ਕੋਈ ਖਾਸ ਸਟੋਰੀ ਲਾਈਫ ਦੇ ਬਾਰੇ? ਲਾਈਫ ਸਾਡੀ ਇਦਾਂ ਦੀ ਹੈਗੀ ਕਿ ਸਾਡੇ ਨਾਨਾ ਜੀ ਹੁਣੀ ਆਏ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਮਾਮਾ ਜੀ ਹੁਣੀ ਆਏ। ਉਹਦਾ ਨਾਮ ਕੀ ਸੀ? ਕਿਹਦਾ ਜੀ? ਤੁਹਾਡਾ ਨਾਨਾ ਜੀ? ਮੇਰੇ ਨਾਨੇ ਦਾ ਨਾਮ ਸੀ ਕਿਰਪਾ ਰਾਮ। ਓਕੇ। ਤੇ ਉਹਦਾ ਭਰਾ ਸੀ ਮੇਲਾ ਰਾਮ। 2 ਭਰਾ ਸੀ ਉਹ, ਤੇ ਮੇਰੇ ਮਾਮੇ ਦਾ ਨਾਮ ਸੀ ਕਰਮ ਸਿੰਘ। ਕਰਮ ਸਿੰਘ ਖੇੜਾ। ਮੇਰੀ ਮਾਮੀ ਜੀ ਦਾ ਨਾਮ ਸੀ ਰਾਕੌਰ ਖੇੜਾ। ਰਾਕੌਰ ਖੇੜਾ ਸੀ। ਤੇ ਉਹਦਾ ਮੇਰੇ ਜਿਹੜਾ ਕਜ਼ਨ ਬ੍ਰਦਰ ਆ ਉਹਦਾ ਨਾਮ ਦਰਸ਼ਨ ਸਿੰਘ ਖੇੜਾ। ਤੇ ਮੇਰੇ ਕਜ਼ਨ ਸਿਸਟਰ ਦਾ ਹਰਬੰਸ ਕੌਰ ਖੇੜਾ। ਹਾਂਜੀ
ਹਾਂਜੀ ਉਹ ਆਪਣੇ ਆਪਣੀ ਫੈਮਲੀਆਂ ਦੇ ਵਿੱਚ ਇੱਧਰ ਰਹਿੰਦੇ ਆ ਹਾਂਜੀ ਓਕੇ ਪਹਿਲਾਂ ਪੋਟਵਾਨੀ ਰਹਿੰਦੇ ਸੀ ਫਿਰ ਪੋਟਵਾਨੀ ਤੋਂ ਇੱਥੇ ਆ ਗਏ ਜਿੱਦਾਂ ਓਕੇ ਅਸੀਂ ਪਹਿਲੀਆਂ ਦੇ ਵਿੱਚ ਮਰੀਨ ਡਰਾਈਵ ਤੇ ਮੈਂ ਰਿਹਾ ਕੰਮ ਦੇ ਨੇੜੇ ਸੀ Right. ਕਾਰਾਂ ਕੋਲ ਬਹੁਤ ਘੱਟ ਹਿੰਮਤ ਸੀ ਕਾਰਾਂ ਲੈਣ ਦੀ ਹਨਾ ਤਾਂ ਫਿਰ ਜਿਸ ਵੇਲੇ ਪਹਿਲਾ ਘਰ ਅਸੀਂ ਲਿਆ ਵਿੰਡਸਰ ਤੇ ਮਰੀਨ ਡਰਾਈਵ ਤੇ ਆਪਣਾ ਬਾਏ ਕੀਤਾ 2 ਜਣਿਆਂ ਨੇ ਉਹ ਲਿਆ ਸੀਗਾ ਅਸੀਂ $8200 ਨੂੰ 2 ਲਾਟਾਂ ਦੇ ਵਿੱਚੋਂ ਘਰ ਸੀ ਉੱਪਰੋਂ ਕਿਰਾਏ ਤੇ ਦਿੱਤਾ ਸੀ ਥੱਲੇ ਅਸੀਂ ਰਹੀ ਜਾਂਦੇ ਸੀ $75 ਉਹਦੀ ਪੇਮੈਂਟ ਸੀ $75 ਕਿਰਾਇਆ ਲੈਂਦੇ ਸੀ ਪੇਮੈਂਟ ਸਾਡੀ ਚੱਲੀ ਜਾਂਦੀ ਸੀ ਇੱਥੇ ਫ੍ਰੀ ਰਹਿੰਦੇ ਸੀ ਹਨਾ ਤੇ ਫਿਰ ਉਹ ਤੋਂ ਬਾਅਦ ਮੇਰਾ ਜਿਹੜਾ ਦੋਸਤ ਸੀ ਮੇਰਾ ਫਰੈਂਡ ਜਿਹਦਾ ਸਾਡਾ ਮੇਰਾ ਪਾਰਟਨਰ ਸੀ ਉਹ ਮੇਰੇ ਜਿੱਦਾਂ ਇੰਡੀਆ ਦੇ ਵਿੱਚ ਨਾਨਕਾ ਪਰਿਵਾਰ ਨਾਨਕਾ ਪਿੰਡ ਸਾਦੇ ਹੁੰਦੇ ਹਨਾ ਵੀ ਜਿੱਥੇ ਮਦਰ ਦਾ ਪਿੰਡ ਹੋਵੇ ਉਹਨੂੰ ਨਾਨਕਾ ਸਾਦੇ ਹਨਾ ਉਹ ਉਸ ਪਿੰਡ ਦਾ ਸੀ ਮੇਰਾ ਦੋਸਤ ਉਹ ਸਾਡੇ ਨਾਲ ਰਿਲੇਸ਼ਨ ਦਾ ਪਿਆਰ ਦਾ ਇਹ ਸਭ ਕੁਝ ਉਹਦੀ ਮੇਰੀ ਫਰੈਂਡਸ਼ਿਪ ਮੋਰ ਦੈਨ ਬ੍ਰਦਰ ਰਹੀ ਆ ਅਸੀਂ ਤਕਰੀਬਨ 50 ਸਾਲ ਇਕੱਠਿਆਂ ਨੇ ਕੰਮ ਕੀਤਾ ਇਕੱਠੇ ਅਸੀਂ ਇੰਡੀਆ ਤੋਂ ਆਏ ਸੀ ਤੇ ਬਾਕੀ ਅਸੀਂ ਬੜਾ ਵਧੀਆ ਸਮਾਂ ਇੱਕ ਦੂਸਰੇ ਸਿਰ ਦੁੱਖ ਸੁੱਖ ਖੁਸ਼ੀ ਗਮੀ ਦਾ ਸਭ ਕੁਝ ਅਸੀਂ ਦੇਖਦੇ ਸੀ ਕੋਈ ਲੋਕ ਆਫਟਰ ਕਰਨ ਦੀ ਲੋੜ ਪੈਣੀ ਜਾਂ ਕੁਛ ਏਦਾਂ ਸੰਭਾਲ ਕਰਦੇ ਸੀ ਉਹਦੀ ਹੁਣ ਰਾਈਟ ਨਾ ਉਹ ਥੋੜੀ ਜਿਹੀ ਸਿਹਤ ਠੀਕ ਨਹੀਂ ਰਹਿੰਦੀ ਹੁਣ ਉਹ ਤਕਰੀਬਨ 90 ਜਾਂ 91 ਈਅਰ 올ਡ ਹੋ ਗਿਆ ਜਿੱਦਾਂ ਹੁਣ ਉਹਦੀ ਸਿਹਤ ਠੀਕ ਨਹੀਂ ਰਹਿੰਦੀ ਪਰ ਉਹਦਾ ਸਾਡਾ ਬੜਾ ਪਿਆਰ ਆ ਫਿਰ ਮਿਲਣ ਨੂੰ ਬੜਾ ਜੀ ਕਰਦਾ ਰਹਿੰਦਾ ਪਰ ਆਈ ਕੈਨ ਨਾਟ ਗੋ ਦੇਅਰ ਉਹ ਸੀਨੀਅਰ ਹਾਊਸ 'ਚ ਹੁੰਦੇ ਤਾਂ ਉੱਥੇ ਫਿਰ ਐਵਰੀਬਾਡੀ ਕੈਨ ਨਾਟ ਗੋ ਕਿਉਂਕਿ ਉਹਨਾਂ ਦਾ ਜਿਹੜਾ ਸਿਸਟਮ ਹੈਗਾ ਬੰਨਾ ਨੰਬਰਾਂ ਤੋਂ ਬਿਨਾਂ ਤੁਸੀਂ ਉੱਥੇ ਅੰਦਰ ਐਂਟਰ ਨਹੀਂ ਹੋ ਸਕਦੇ ਇੱਦਾਂ ਦਾ ਸਿਸਟਮ ਹੈਗਾ ਹਨਾ ਤੇ ਬਾਕੀ ਰਹੀ ਗੱਲ ਵੀ ਉਹਦੀ ਫੈਮਿਲੀ ਆ ਗਈ ਸੀ ਮੇਰੀ ਵਾਈਫ ਦੀ ਫੈਮਿਲੀ ਮੇਰੀ ਫੈਮਿਲੀ ਆਉਣ ਤੋਂ ਪਹਿਲਾਂ ਉਹਦੀ ਫੈਮਿਲੀ ਆ ਗਈ ਸੀ ਉਸ ਵੇਲੇ ਸਾਡੇ ਘਰ ਸੀ ਅਸੀਂ ਉਸੇ ਘਰ 'ਚ ਉਹਦੀ ਫੈਮਿਲੀ ਆਈ ਸੀ ਫਿਰ ਅਸੀਂ ਦੋਨਾਂ ਨੇ ਡਿਸਾਈਡ ਕੀਤਾ ਵੀ ਤੂੰ ਲੈ ਲਾ ਇਹ ਘਰ ਤੇਰੀ ਫੈਮਿਲੀ ਆ ਗਈ ਆ ਮੈਂ ਹੋਰ ਘਰ ਲੈ ਲਵਾਂ ਫਿਰ ਅਸੀਂ ਮਤਲਬ ਉਹਦੀ ਘਰ ਦੀ ਪ੍ਰਾਈਸ ਪਾ ਕੇ ਉਸ ਵਕਤ ਦੇ ਲਿਹਾਜ਼ ਦੇ ਨਾਲ ਫਿਰ ਮੈਂ ਹੋਰ ਘਰ ਲੈ ਲਿਆ ਸੀ ਆਪਣਾ ਉੱਥੇ ਮੈਂ ਹੋਰ ਘਰ ਲੈ ਕੇ ਫਿਰ ਮੈਂ ਆਪਣੇ ਘਰ ਬੇਸਮੈਂਟ ਬਣਾ ਕੇ ਮੈਂ ਉੱਥੇ ਰਹਿਣਾ ਸ਼ੁਰੂ ਕਰ ਦਿੱਤਾ ਤੇ ਉੱਪਰੋਂ ਕਿਰਾਏ ਤੇ ਦੇ ਦਿੱਤਾ ਉਸ ਘਰ ਦੇ ਥਰੂ ਤੇ ਫਿਰ ਮੈਂ ਆਪਣਾ 2 ਭਾਣਜੇ ਮੰਗਾਏ ਮੇਰਾ ਬ੍ਰਦਰ ਲਾ ਉੱਥੇ ਵੀ ਆਇਆ ਮੇਰਾ ਨੈਫਿਊ ਬ੍ਰਦਰ ਦਾ ਸਨ ਉੱਥੇ ਆਇਆ ਮੇਰੇ ਫਾਦਰ ਲਾ ਮਦਰ ਲਾ ਉੱਥੇ ਆਏ ਅਸੀਂ 6 ਜਣੇ ਉੱਥੇ ਅਸੀਂ ਜਦ ਮੰਗਾਏ ਸੀ ਉੱਥੇ ਤਾਂ ਫਿਰ ਅਸੀਂ ਉਹ ਤੋਂ ਬਾਅਦ ਨਾ ਫਿਰ ਅਚਨਚੇਤ ਹੀ ਅਸੀਂ ਚਲੇ ਗਏ ਰਿਚਮੰਡ ਦੇ ਵਿੱਚ ਜਾਂਦੇ ਹੁੰਦੇ ਸਬਜ਼ੀ ਸੁਬਜੀ ਲੈਣ ਉਧਰ ਫਾਰਮਸ ਏਰੀਆ ਸੀ ਰਿਚਮੰਡ ਦਾ ਇਹ ਗੱਲ ਹੈਗੀ ਆ 60-72 ਕਦਵਾਲੇ ਦੀ ਤੇ ਅਸੀਂ ਫਿਰ ਰਿਚਮੰਡ ਚ ਉੱਦਾਂ ਹੀ ਗਏ ਫਿਰ ਤੁਰਨ ਫਿਰ ਸਬਜ਼ੀ ਸੁਬਜੀ ਕੋ ਤਾਜ਼ੀ ਲੈ ਆਈਏ ਤਾਂ ਉੱਥੇ ਇੱਕ ਓਪਨ ਘਰ ਲੱਗਿਆ ਸੀ ਸੀਗਾ ਹਨਾ ਮੈਂ ਕਾਰ ਖੜੀ ਕਰਕੇ ਮੈਂ ਕਿਹਾ ਦੇਖ ਚੱਲਾਂ ਤਾਂ ਵਾਈਫ ਕਹਿੰਦੀ ਜਦ ਅਸੀਂ ਕੀ ਕਰਨ ਸਾਡੇ ਕੋਲ ਘਰ ਹੈਗਾ ਇਹਨੂੰ ਕਾਹਨੂੰ ਅਸੀਂ ਲੈਣਾ ਤਾਂ ਜਿਸ ਵੇਲੇ ਘਰ ਦੇ ਵਿੱਚ ਉਹ ਨਵਾਂ ਬ੍ਰਾਂਡ ਨਿਊ ਘਰ ਸੀਗਾ ਬ੍ਰਾਂਡ ਨਿਊ ਤੋਂ ਓਪਨ ਲੱਗਾ ਆ ਉੱਤੇ ਰੀਲ ਸਟੇਟ ਉੱਥੇ ਜਿੱਦਾਂ ਖੜਾ ਹੈ ਨਾ ਤਾਂ ਮੈਂ ਜਿਸ ਵੇਲੇ ਅਸੀਂ ਜਾ ਕੇ ਠੋਲਾ ਲਾਇਆ ਤਾਂ ਉਹ ਡੋਰ ਖੋਲੀ ਤੇ ਮੈਂ ਜਦੋਂ ਤਾਂ ਪੈਰ ਹੀ ਪਾਇਆ ਤਾਂ ਮੇਰੀ ਇਦਾਂ ਫੀਲਿੰਗ ਹੋ ਗਈ ਵੀ ਅਸੀਂ ਇਹੀ ਘਰ ਲੈ ਲੈਣਾ ਫਿਰ ਉਸ ਵੇਲੇ ਮੈਂ ਆਫਰ ਉਹ ਕਹਿੰਦਾ ਤੁਸੀਂ ਆਫਰ ਦੇ ਦਿਓ ਮੈਂ ਕਿਹਾ ਲੈ ਲਾ ਵੀ ਮੈਨੂੰ ਕੀ ਪਤਾ ਸੀ ਵੀ ਅਸੀਂ ਇਸੇ ਘਰ 'ਚ ਰਹਿਣਾ ਮੈਂ 72,000 ਦੀ ਆਫਰ ਉਹਨੂੰ ਦੇ ਦਿੱਤੀ ਤੇ 72,000 ਦੀ ਆਫਰ ਦੇ ਦਿੱਤੀ ਤੇ ਕਾਲਾ ਨੂੰ ਉਹਦਾ ਫੋਨ ਆ ਗਿਆ ਕਹਿੰਦਾ $500 ਹੋਰ ਦੇ ਦਿਓ ਤੁਹਾਡਾ ਘਰ ਹੋ ਗਿਆ ਹਨਾ ਫਿਰ ਅਸੀਂ ਹੈਰਾਨ ਜਿਹਾ ਹੋ ਗਏ ਮੈਂ ਕਿਹਾ ਮੈਂ ਤਾਂ ਉਦੋਂ ਹੀ ਆਫਰ ਦਿੱਤੀ ਸੀ ਹਨਾ ਕੁਦਰਤੀ ਤੁਸੀਂ ਦੇਖ ਲਿਆ ਹਨਾ ਪਰ ਉਹ ਜਿੱਥੇ ਜਿਸ ਟੂਟੀ ਦਾ ਪਾਣੀ ਪੀਣਾ ਉਹ ਹਰ ਹਾਲਤ ਦੇ ਨਾਲ ਤੁਸੀਂ ਦੇਖ ਲਓ ਵੀ ਉਹ ਸਭ ਸਬੱਬ ਜਿਹਾ ਬਣ ਜਾਂਦਾ ਉੱਥੇ ਦਾ ਹਨਾ ਜਿਸ ਵੇਲੇ ਅਸੀਂ ਮੈਂ ਕਿਹਾ ਇੱਕ ਵਾਰੀ ਅਸੀਂ ਘਰ ਹੋਰ ਦੇਖਣਾ ਫਿਰ ਜਿਸ ਵੇਲੇ ਦੂਏ ਦਿਨ ਅਸੀਂ ਗਏ ਜਦ ਘਰ ਦੇਖਿਆ ਵੀ ਕੁਛ 500 ਤਾਂ ਉਹਨੂੰ ਮੈਂ ਦਿੱਤਾ ਡਾਲਰ ਹੋਰ ਐਗਰੀ ਹੋ ਗਿਆ ਸੀ 500 ਹੋਰ ਦੇ ਦੇਵਾਂਗੇ ਪਰ ਮੈਂ $1000 ਦਾ ਉਹਦੇ ਕੋਲ ਹੋਰ ਕੰਮ ਕਰਵਾਇਆ ਵਿੱਚ ਵੀ ਆਹ ਕਰਨ ਵਾਲਾ ਕਹਿੰਦੀ ਕਰ ਦਿਆਂਗੇ ਤਾਂ ਫਿਰ ਅਸੀਂ ਘਰ ਦੇ ਫਿਰ ਜਿਹੜਾ ਮੇਰੇ ਜਿੱਥੇ ਰਹਿੰਦੇ ਸੀ ਅਸੀਂ ਵੈਨਕੂਵਰ ਸੋਫੀਆ ਸਟਰੀਟ ਤੇ 47-48 ਦੇ ਬਿਟਵੀਨ ਸੀ ਉਹ ਸੋਫੀਆ ਸਟਰੀਟ ਤੇ ਅਸੀਂ ਘਰ ਲਿਆ ਸਾਡਾ 올ਡ ਘਰ ਸੀ
ਉਹ ਫਿਰ ਮੇਰਾ ਭਾਣਜਾ ਜਿਹੜਾ ਸੀਗਾ ਉਹ ਕਹਿੰਦਾ ਵੀ ਮੈਨੂੰ ਹੀ ਘਰ ਦੇ ਦਿਓ। ਤੇ ਫਿਰ ਅਸੀਂ ਮਤਲਬ ਉਹਨੂੰ ਘਰ ਉਹ ਦੇ ਦਿੱਤਾ। ਅਸੀਂ ਫਿਰ ਰਿਚਮੰਡ 'ਚ ਉੱਥੇ ਰਹਿ ਕੇ 16 ਸਾਲ ਅਸੀਂ ਉੱਥੇ ਰਿਚਮੰਡ 'ਚ ਵੈਰੀ ਨੀਅਰ ਅਸੀਂ ਰਹੇ। ਤੇ ਫਿਰ ਉਹ ਤੋਂ ਬਾਅਦ ਅਸੀਂ ਆਹ ਘਰ ਲਿਆ। ਹੁਣ ਇੱਥੇ ਸਾਨੂੰ 28-29 ਸਾਲ ਹੋਇਆ ਇਸ ਘਰ ਦੇ ਵਿੱਚ ਰਹਿੰਦੇ ਹਾਂ। ਓਕੇ। ਹਾਂ। ਤੇ ਤੁਸੀਂ ਮੂਵ ਕਿਉਂ ਕੀਤਾ ਸੀ ਕਿੱਥੇ? ਇੱਥੇ ਨੂੰ? ਇੱਥੇ ਨੂੰ ਉਹ ਘਰ 3 ਬੈਡਰੂਮ ਦਾ ਸੀ। ਓਕੇ। ਤੇ ਬ੍ਰੈਂਡ ਨਿਊ ਸੀ, ਵੱਡਾ ਸੀ ਉਦੋਂ ਉਸ ਵਕਤ ਦੀ ਲਿਹਾਜ਼ ਨਾਲ। ਫਿਰ ਵਾਈਫ ਕਹਿੰਦੀ ਵੀ ਕੱਲ ਨੂੰ ਵੀ ਅਸੀਂ ਹੁਣ ਵੱਡੇ ਸਾਡੇ ਨਿਆਣੇ ਹੋ ਗਏ, ਅਸੀਂ ਉਹਨਾਂ ਨੂੰ ਮੰਗਣਾ ਵਿਆਹਣਾ ਆ। ਹਾਂਜੀ। ਵੀ ਸਾਡਾ ਸਾਰਿਆਂ ਦਾ ਇੱਥੇ ਸਾਰਨਾ ਬੜਾ ਮੁਸ਼ਕਲ ਹੋ ਜਾਣਾ। ਫਿਰ ਇਹਦੇ ਦੇਖਦੇ ਦੇਖਦੇ ਅਸੀਂ ਫਿਰ ਲਾਟ ਦੇਖਣ ਲੱਗ ਪਏ ਵੀ ਲਾਟ ਲੈ ਕੇ ਆਪਣਾ ਆਪ ਘਰ ਬਣਾ ਲਈਏ। ਤਾਂ ਫਿਰ ਦੇਖਦੇ ਦੇਖਦੇ ਫਿਰ ਮੇਰਾ ਦੋਸਤ ਇੱਕ ਹੈਗਾ, ਉਹ ਕਹਿੰਦਾ ਵੀ ਤੁਸੀਂ ਘਰ ਨੂੰ ਦੇਖਦੇ ਫਿਰਦੇ ਆ ਵੀ ਤੁਸੀਂ, ਮੈਂ ਤੁਹਾਨੂੰ ਇੱਕ ਘਰ ਦਿਖਾਲਦਾ ਸਰੀ ਦੇ ਵਿੱਚ। ਉਹ 2 ਦਿਨ ਸਾਡੀ ਬਹਿਸ ਇਸੇ ਗੱਲ ਤੇ ਹੁੰਦੀ ਰਹੀ। ਉਹਦਾ ਫੋਨ ਜਾਣਾ, ਮੈਂ ਫੋਨ ਕਰਨ, ਮੈਂ ਕਿਹਾ ਸਰੀ 'ਚ ਅਸੀਂ ਨਹੀਂ ਜਾਣਾ। ਉਹ ਕਹਿੰਦਾ ਤੂੰ ਨਾ ਆਈ ਨਾ ਰਹੀ, ਘਰ ਤਾਂ ਦੇਖ ਲਾ, ਘਰ ਤਾਂ ਦੇਖ ਲਾ, ਤੂੰ ਆ ਤਾਂ ਜਾ ਦੇਖ ਲਾ ਘਰ। ਉਹਦਾ ਨਾ ਸੀ ਘਰ, ਉਹ ਇੱਥੇ ਸੀਗਾ ਜਿੱਦਾਂ ਹੋਰ ਕਿਸੇ ਦਾ ਘਰ ਸੀ, ਜਿੱਦਾਂ ਜਿਹਨੇ ਬਣਾਇਆ ਸੀ ਉਹ ਵੀ ਜਿੱਦਾਂ ਹਨਾ। ਤਾਂ ਅਸੀਂ ਫਿਰ ਜਿਸ ਵੇਲੇ ਘਰ ਅਸੀਂ, ਮੈਂ ਕਿਹਾ ਚੱਲ ਤੇ ਤੇਰਾ ਕਹਿਣਾ ਮੰਨ ਲੈਂਦੇ। ਕਹਿੰਦਾ ਘਰ ਦੇਖ ਲੈ, ਤੂੰ ਉਦਾਂ ਦਾ ਘਰ ਹੈ ਤੇ ਪਾ ਲਈ ਜੇ ਲਾਟ ਲੈ ਕੇ, ਤੂੰ ਦੇਖ ਤਾਂ ਲੈ ਘਰ। ਤਾਂ ਏਦਾਂ ਕਰਦੇ ਕਰਦੇ ਜਿਸ ਵੇਲੇ ਫਿਰ ਮੈਂ ਤੇ ਮੇਰੀ ਵਾਈਫ ਨੇ ਇੱਥੇ ਆ ਕੇ ਕਾਰ ਖੜੀ ਕੀਤੀ ਆ ਸਭ ਕੁਝ। ਤਾਂ ਫਿਰ ਜਿਸ ਤੋਂ ਮੈਂ ਸੀ ਪਹਿਲਾਂ ਆ ਗਿਆ, ਉਹ ਸਾਡੇ ਤੋਂ ਬਾਅਦ ਆਇਆ ਸਾਨੂੰ ਦਿਖਾ ਲੈਣੇ ਹਨ। ਤਾਂ ਜਿਸ ਵੇਲੇ ਫਿਰ ਅਸੀਂ ਘਰ ਦੇ, ਮੈਂ ਉੱਦਾਂ ਕਹੀ ਜਾਵਾਂ ਜੀ ਆਹ ਘਰ ਹੋਵੇ, ਆਹ ਘਰ ਹੋਵੇ, ਏਦਾਂ ਕਰਦੇ ਮਨ 'ਚ ਮੈਨੂੰ ਆਹ ਘਰ ਪਸੰਦ ਲੱਗਾ, ਇੱਧਰਲੇ ਘਰ ਨਾਲ ਵੀ ਤਾਂ ਉਦਾਂ ਹੀ ਮੈਂ ਮਨ 'ਚ ਲੱਗਾ, ਮੈਂ ਕਿਹਾ ਆਹ ਘਰ ਸੋਹਣਾ ਲੱਗਦਾ। ਜਿਸ ਵੇਲੇ ਫਿਰ ਆਹ ਘਰ ਅਸੀਂ ਵਿੱਚੋਂ ਦੇਖਿਆ। ਹੁਣ ਜਿਸ ਵੇਲੇ ਛੋਟੇ ਘਰ ਚੋਂ ਤੁਸੀਂ ਵੱਡੇ ਘਰ 'ਚ ਜਾਂਦੇ ਆ, ਜਾਂ ਪੁਰਾਣੇ ਘਰ ਚੋਂ ਤੁਸੀਂ ਨਵੇਂ ਘਰ 'ਚ ਜਾਂਦੇ ਆ, ਕੁਦਰਤੀ ਆ ਤੁਹਾਨੂੰ ਸੋਹਣਾ ਹੀ ਲੱਗਦਾ ਸਭ ਕੁਝ, ਸਹੀ ਗੱਲ ਹਨਾ। ਤੇ ਜਿਸ ਵੇਲੇ ਫਿਰ ਅਸੀਂ ਇਸ ਘਰ 'ਚ ਬੜੇ, ਸਾਰਾ ਘਰ ਦੇਖਿਆ, ਫਿਰ ਜਿੱਦਾਂ ਉਹਦਾ ਮਨ ਸੋਚਿਆ ਵੀ ਜਿਹੜਾ ਅਸੀਂ ਕਹਿੰਦੇ ਵੀ ਬੱਚੇ ਦੀ ਵਿਆਹ ਸ਼ਾਦੀਆਂ ਕਰਨੀਆਂ, ਵੀ ਅਸੀਂ ਇਸ ਘਰ ਦੇ ਵਿੱਚ ਹੋਵਾਂਗੇ ਤਾਂ ਸਾਡਾ ਸਾਰਿਆਂ ਦਾ ਸਰ ਸਕਦਾ। ਕਿਉਂਕਿ ਵੱਡਾ ਘਰ ਹੈ, ਇਹਦੇ ਵਿੱਚ 6 ਬਾਥਰੂਮ ਆ, ਤਾਂ 8-9 ਬੈਡਰੂਮ ਹੈਗੇ, ਤਾਂ 4 ਲਿਵਿੰਗ ਰੂਮ ਇਦਾਂ ਦੇ ਹੈਗੇ ਹਨਾ। ਤਾਂ ਲਾਂਡਰੀ ਰੂਮ ਵਗੈਰਾ ਤੇ ਪਿੱਛੇ ਲਾਟ ਰੂਟ ਖੁੱਲੀ ਸੀ, ਇਸ ਕਰਕੇ ਸਾਡਾ ਇੱਥੇ ਸਰ ਸਕਦਾ। ਉਦੋਂ ਕਰਦੇ ਪਤਾ ਨਹੀਂ ਜਿੱਦਾਂ ਅੰਜਲ ਤੈਨੂੰ ਖਿੱਚ ਕੇ ਲਿਆਇਆ। ਅਸੀਂ ਉਹ ਕਹਿੰਦੇ ਆਫਰ ਤਾਂ ਲਿਖ ਦਿਓ, ਟਰਾਈ ਤਾਂ ਕਰ ਲਓ। ਅਸੀਂ 3,45,000 ਦੀ ਆਫਰ ਕੀਤੀ, 3,45,000 ਦੀ ਆਫਰ ਕੀਤੀ। ਤਾਂ ਫਿਰ ਉਹ ਕਹਿੰਦੇ ਥੋੜਾ ਜਿਹਾ ਹੋਰ ਦਿਓ, ਏਦਾਂ ਕਰਦੇ ਫੋਨ ਚਲੇ ਗਿਆ, ਥੋੜੇ ਜਿਹਾ ਹੋਰ ਕਰਦੇ, ਜਾਣੀ ਕਿ 360 ਦਾ ਫਿਰ ਸਾਡਾ ਸੌਦਾ ਹੋਇਆ ਸੀ 360 ਦਾ। ਤਾਂ ਫਿਰ 5-7 ਹਜ਼ਾਰ ਲਿਖਾਈ ਖਰੀਦਣ ਲੱਗੇ, ਜਿੱਦਾਂ ਏਦਾਂ ਕਰ ਲਿਆ ਸੀ। ਤੇ ਫਿਰ ਥੋੜਾ ਫੈਂਸ ਲਾਉਣ ਵਾਲੀ ਸੀ, ਕੁਛ ਏਦਾਂ ਕਰਨ ਵਾਲਾ ਪਾਸੇ। ਪਰ ਇੱਥੇ ਅਸੀਂ ਆ ਗਏ ਅੱਗੇ ਦੀ ਅਸੀਂ ਥਾਂ ਅਸੀਂ ਕਦੇ ਸੋਚਿਆ ਨਹੀਂ ਸੀ ਵੀ ਸਰੀ 'ਚ ਜਾ ਕੇ ਰਹਾਂਗੇ। ਸਰੀ ਤੋਂ ਕਿਤੇ ਆਉਂਦਾ ਹੀ ਨਹੀਂ ਸੀ ਹੁੰਦਾ, ਕੋਈ ਸਰੀ ਨੂੰ ਕੋਈ ਆਉਂਦਾ ਨਹੀਂ ਸੀ ਹੁੰਦਾ ਜੀ। ਇੱਧਰ ਬਹੁਤ ਘੱਟ ਆਪਣਾ ਪੀਪਲ ਸੀਗਾ, ਹਜੇ ਡਿਵੈਲਪ ਨਹੀਂ ਹੋਇਆ ਸੀ, ਇੰਨਾ ਨਹੀਂ ਸੀ ਡਿਵੈਲਪ। 30 ਸਾਲ ਪਹਿਲਾਂ ਦੀ ਗੱਲ ਆ, 30 ਈਅਰ ਪਹਿਲਾਂ ਦੀ ਗੱਲ। ਪਰ ਹੁਣ ਤਕਰੀਬਨ ਉੱਧਰ ਹੀ ਲੋਕ ਇੱਧਰ ਨੂੰ ਆਉਂਦੇ ਆ। ਇੱਕ ਤਾਂ ਥੋੜੀ ਵੈਨਕੂਵਰ ਨਾਲ ਸਸਤਾ, ਹੁਣ ਜਿਹੜਾ ਵੈਨਕੂਵਰ ਘਰ ਵੇਚਦਾ ਇੱਥੇ 2 ਘਰ ਆ ਜਾਂਦੇ ਪੁਰਾਣੇ ਹਨਾ। ਤਾਂ ਇਸ ਕਰਕੇ ਹਰ ਇੱਕ ਸੋਚਦਾ ਹੀ ਆ ਫਿਊਚਰ ਲਈ। ਤਾਂ ਅਸੀਂ ਹੁਣ ਇੱਥੇ ਰਹਿੰਦੇ। ਅਸੀਂ ਫਿਰ ਬੜੇ ਦਾ ਜਾ ਕੇ ਵਿਆਹ ਇੰਡੀਆ ਕੀਤਾ, ਉਹਦੀ ਵਾਈਫ ਆ ਗਈ ਹਨਾ, ਇਹਦਾ ਵਿਆਹ ਇੱਥੇ ਕੀਤਾ ਸੀ ਹਨਾ। ਫਿਰ ਅਸੀਂ ਤਕਰੀਬਨ 20-22 ਸਾਲ 22 ਇਅਰਸ, 2 ਮੇਰੇ ਡਾਟਰ ਲਾ, 2 ਮੇਰੇ ਸਨ, ਤੇ ਬੱਚੇ ਵੀ ਹੋ ਗਏ। ਅਸੀਂ ਇੱਥੇ ਰਹੇ। ਅਸੀਂ ਉਦੋਂ 13 ਮੈਂਬਰ ਸੀ ਇਸ ਫੈਮਿਲੀ ਦੇ ਹੋ ਗਏ ਜਿਸ ਵੇਲੇ ਅਸੀਂ ਫਿਰ ਇੱਥੇ ਜਿੱਦਾਂ। ਹੁਣ ਫਿਰ ਮੇਰੀ ਵਾਈਫ ਦੀ 13 'ਚ ਦੀ ਡੈਥ ਹੋ ਗਈ ਸੀ। ਤਾਂ ਫਿਰ ਅਸੀਂ 12 ਜਣੇ ਰਹਿ ਗਏ। ਹੁਣ ਫਿਰ ਇਹ ਨਾਰਥ ਵੈਨਕੂਵਰ ਦੀ ਜੌਬ ਉੱਧਰ ਟ੍ਰਾਂਸਫਰ ਹੋ ਗਈ ਸੀ। ਫਿਰ ਇਹ 1.5 ਸਾਲ ਹੀ ਹੋਇਆ ਇੱਥੋਂ ਗਿਆ ਨਾ। ਤਾਂ ਅਸੀਂ ਹੋਰ ਸਾਡੇ ਸੀਗੇ ਘਰ, ਫਿਰ ਅਸੀਂ ਇੱਥੇ ਰਹਿੰਦੇ ਨੇ। ਫਿਰ ਅਸੀਂ ਇਕੱਠੇ ਰਹਿੰਦੇ ਨੇ ਕਰਕੇ ਅਸੀਂ 2-3-4 ਘਰ ਸੀਗੇ ਸਾਡੇ ਕੋਲ ਹਨਾ। ਫਿਰ ਅਸੀਂ ਘਰ ਸੀਗਾ, ਸਾਡੇ ਕੋਲ ਵੱਡੀ ਲਾਟ ਸੀ, ਅਸੀਂ ਉਹ ਵੱਡੀ ਲਾਟ ਵੇਚ ਕੇ ਇਹਨੂੰ ਕਿਹਾ ਤੂੰ ਲੈ ਲਾ, ਤੂੰ ਵੇਚ ਲਾ, ਵੇਚ ਕੇ ਆਪਣਾ ਘਰ ਲੈ ਲਾ। ਫਿਰ ਉਹ ਵੇਚ ਲਿਆ, ਘਰ ਲੈ ਲਿਆ। ਤਾਂ
ਉਹ ਜਿਹੜੇ ਇਹਦੇ ਫਿਰ ਦੂਸਰੇ ਨੂੰ ਮੈਂ 2 ਘਰ ਉਦੋਂ ਦੇ ਦਿੱਤੇ ਤੇ ਮੈਂ ਕਿਹਾ ਚਲ ਈਵਨ ਜਿਹਾ ਹੋ ਜਾਊਗਾ। ਹੁਣ ਇਹਨਾਂ ਨੇ ਇੱਕ ਡੁਪਲੈਕਸ ਉੱਥੇ ਹੈਗਾ ਉਹ ਇਹਨਾਂ ਨੂੰ ਦੇਣਾ ਹੈ, ਆਹ ਘਰ ਜਿਹੜਾ ਹੈਗਾ ਵੱਡਿਆਂ ਨੂੰ ਦੇ ਦੇਣਾ। ਓਕੇ ਵਾਹ। ਤੇ ਹੁਣ ਤੁਹਾਡੇ ਕੋਲ ਕੋਈ ਫੈਮਿਲੀ ਹੈਗਾ ਇੰਡੀਆ ਦੇ ਵਿੱਚ? ਫੈਮਿਲੀ ਸਾਡੀ ਕਲੋਜ਼ ਫੈਮਿਲੀ ਹੈ ਨਹੀਂ। ਓਕੇ। ਸਿਰਫ ਇੱਕ ਕਲੋਜ਼ ਸਾਡੀ ਮੇਰੀ ਵਾਈਫ ਦੀ ਮਦਰ ਆ, ਉਹ ਓਵਰ 100 ਈਅਰ ਆ। ਵਾਹ, ਉਹ ਇੰਡੀਆ ਦੇ ਵਿੱਚ ਰਹਿੰਦੇ? ਉਹ ਇੰਡੀਆ 'ਚ ਰਹਿੰਦੇ ਆ। ਅਸੀਂ ਉਹਨੂੰ ਥੋੜਾ ਖਰਚ ਭੇਜਦੇ ਰਹਿੰਦੇ ਆ, ਕਦੀ ਜਾਂਦੇ ਆ ਸਾਲ 'ਚ 1-2 ਵਾਰੀ, ਜਾਂ 2 ਸਾਲ ਅਸੀਂ ਉਹਨੂੰ ਦੇਖਦੇ ਵੀ ਆ। ਉਹ ਕੱਲ ਹੀ ਰਹਿੰਦੀ ਆ? ਉਦਾਂ ਕੱਲੀ ਰਹਿੰਦੀ ਘਰ ਦੇ ਵਿੱਚ, ਪਰ ਉਹਦੀ ਉਹਨਾਂ ਦਾ ਸਕਾ ਹੈਗਾ ਮੁੰਡਾ, ਉਹ ਉਹਦੀ ਸੰਭਾਲ ਕਰਦੇ, ਰੋਟੀ ਪਾਣੀ ਉਹਨੂੰ ਦਿੰਦੇ ਆ। ਤਾਂ ਉਹ ਹੈਗੀ ਆ ਇੱਕ ਉਹ ਆ ਸਾਡੇ ਨੇੜੇ। ਤੇ ਜਿਹੜੇ ਸਾਡੇ ਘਰ ਦੇ ਵਿੱਚ ਸਾਡੇ ਫਿਰ ਅਸੀਂ ਤੁਹਾਨੂੰ ਮੈਂ ਭੁੱਲ ਗਿਆ ਸੀ ਫਿਰ ਜਿਸ ਵੇਲੇ ਮੈਂ ਇੱਥੇ ਆ ਗਿਆ ਉਦੋਂ ਮੇਰੇ ਪੇਰੈਂਟਸ ਸੀ ਹਨਾ ਇੰਡੀਆ ਦੇ ਵਿੱਚ। ਤੇ ਫਿਰ ਉਹ ਕਹਿੰਦੇ ਕਿ ਹੁਣ ਸਾਡੀ ਖੁਸ਼ੀ ਇਦਾਂ ਆ ਵੀ ਤੂੰ ਕੈਨੇਡਾ ਦੇ ਵਿੱਚ ਚਲੇ ਗਿਆ, ਤੂੰ ਉੱਥੇ ਹੁਣ ਸੈੱਟ ਹੋ ਗਿਆ, ਤੂੰ ਕਮਾਉਂਦਾ ਆ, ਵੀ ਅਸੀਂ ਇੱਥੇ ਜ਼ਮੀਨ ਖਰੀਦਣੀ ਆ। ਦੈਨ ਦੇ ਬਾਏ ਦਾ ਲੈਂਡ, ਹਾਂਜੀ, ਅਬਾਊਟ 10 ਏਕੜਸ ਉਹਨੇ ਲੈ ਲਏ। ਫਿਰ ਘਰ ਵੀ ਹੋਰ ਪਾਇਆ, ਟਿਊਬਵੈਲ ਲਾਇਆ। ਫਿਰ ਉਹ ਜਾਣੀ ਮੈਂ ਉਹਨੂੰ ਕਹਿੰਦਾ ਸੀ ਵੀ ਸਾਨੂੰ ਇਹਦਾ ਕੋਈ ਫਾਇਦਾ ਨਹੀਂ ਬਣਾਏ ਦਾ ਜਾਂ ਜ਼ਮੀਨ ਦਾ, ਵੀ ਅਸੀਂ ਤਾਂ ਇੱਥੇ ਬੱਚਿਆਂ ਦੇ ਵਿੱਚ ਰਹਿਣਾ। ਉਹ ਕਹਿੰਦੇ ਜੇ ਅਸੀਂ ਕੁਝ ਨਹੀਂ ਬਣਾਇਆ ਇੰਡੀਆ ਦੇ ਵਿੱਚ, ਲੋਕਾਂ ਨੇ ਕਹਿਣਾ ਵੀ ਤੂੰ ਉਹ ਕੈਨੇਡਾ ਗਿਆ, ਇਹਨਾਂ ਦਾ ਮੁੰਡਾ, ਇਹਨਾਂ ਨੂੰ ਭੇਜ ਦਿੰਦਾ ਕੁਛ ਨਹੀਂ ਤਾਂ ਕਿ ਇਹ ਕੁਝ ਬਣਾ ਨਹੀਂ ਸਕੇ ਹਨਾ। ਵੀ ਸਾਡੀ ਖੁਸ਼ੀ ਅਸੀਂ ਕਿਹਾ ਸਾਡੀ ਵੀ ਇੱਜ਼ਤ ਆ, ਤੇਰੀ ਵੀ ਰਿਸਪੈਕਟ ਹੋਣੀ ਆ, ਵੀ ਤੂੰ ਥੋੜਾ ਬਹੁਤਾ ਜ਼ਮੀਨ ਵੀ ਲੈ ਲਾ, ਘਰ ਵੀ ਬਣਾ ਲਾ, ਜਿੱਦਾਂ ਟਿਊਬਵੈਲ ਲਾ ਲੈ, ਦੱਸੋ ਥੋੜਾ ਬਹੁਤ ਬੈਟਰ ਹੋ ਜਾਊਗਾ ਹਨਾ। ਏਦਾਂ ਫਿਰ ਹੁਣ ਸਾਡੇ ਉੱਥੇ ਘਰ ਦੇ ਵਿੱਚ ਸਾਡਾ ਇੱਕ ਸਾਡੀ ਭਤੀਜੀ ਸੀ, ਉਹਦਾ ਉਹ 2.5 ਈਅਰ ਸੀ। ਮੇਰੇ ਸਾਡੇ ਤਾਏ ਦੀ ਪੋਤੀ, ਉਹਦੀ ਮਦਰ ਦੀ ਡੈਡੀ ਦੀ ਡੈਥ ਹੋ ਗਈ ਉਹਦੇ ਦੀ, ਉਦੋਂ 2.5 ਈਅਰ ਸੀ। ਤਾਂ ਫਿਰ ਮਦਰ ਜਿਹੜੀ ਸੀ ਉਹ ਜਿੱਦਾਂ ਇਕੱਲੀ ਸੀ, ਸਿੰਗਲ ਹੋ ਗਈ ਹਨਾ। ਫਿਰ ਉਹ ਆਪਣੇ ਪੇਰੈਂਟਸ ਨੂੰ, ਉਹਦੇ ਪੇਰੈਂਟਸ ਕਹਿੰਦੇ ਤੇ ਅਸੀਂ ਵਿਆਹ ਕਿਤੇ ਹੋਰ ਥਾਂ ਹੁਣ ਕਰਨਾ। ਉਹ ਜਿਸ ਵੇਲੇ ਹੋਰ ਥਾਂ ਕਰਦੇ ਸੀ ਤਾਂ ਉਹ ਜਿਹੜੇ ਸੀ ਤਾਂ ਉਹਦੀ ਜਿਹੜੀ ਡਾਟਰ ਸੀ 2.5 ਈਅਰ, ਉਹਨੂੰ ਐਕਸੈਪਟ ਨਹੀਂ ਸੀ ਕਰਦੇ, ਉਹਨੂੰ ਐਕਸੈਪਟ ਨਹੀਂ ਸੀ ਕਰਦੇ। ਫਿਰ ਉਹ ਜਿੱਦਾਂ ਸਾਡੀ ਮਦਰ ਜਿਹੜੀ ਸੀ ਕਹਿੰਦੀ ਵੀ ਚਲੋ ਅਸੀਂ ਰੱਖ ਲੈਣੀ ਆ। ਮੇਰਾ ਜਿਹੜਾ ਅੰਕਲ ਸੀ, ਤਾਇਆ ਮੇਰਾ, ਉਹ ਕਹਿੰਦੇ ਚਲੋ ਮੇਰੇ ਪੁੱਤ ਦੀ ਨਿਸ਼ਾਨੀ ਸਹੀ, ਜਿੱਦਾਂ ਅਸੀਂ ਰੱਖ ਲੈਂਦੇ ਆ। ਫਿਰ ਅਸੀਂ ਇਕੱਠੀ ਫੈਮਿਲੀ ਜੁਆਇੰਟ ਰਹਿੰਦੇ ਸੀ ਹਨਾ, ਇਕੱਠੇ। ਫਿਰ ਸਾਡੀ ਮਾਂ ਨੇ ਉਹ 2.5 ਈਅਰ ਪਾਲੀ। ਫਿਰ ਜਿਸ ਵੇਲੇ ਉਹ 19-20 ਸਾਲ ਦੀ ਹੋ ਗਈ, ਫਿਰ ਅਸੀਂ ਉਹਦਾ ਵਿਆਹ ਕੀਤਾ। ਅਸੀਂ ਉਹਨੂੰ ਡਾਕਟਰ ਵਾਂਗੂ ਮੰਨਦੇ ਸੀ। ਹੁਣ ਤਾਂ ਉਹਦੀ ਵੀ ਡੈਥ ਹੋ ਗਈ ਹਨਾ, ਹੁਣ ਉਹਦੀ ਡੈਥ ਹੋਈ। ਹੁਣ ਉਹਦਾ ਸਨ ਜਿਹੜਾ ਛੋਟਾ ਆ, ਉਹ ਸਾਡੇ ਘਰ ਉੱਥੇ ਇੰਡੀਆ ਦੇ ਵਿੱਚ ਰਹਿੰਦਾ। ਉਹਦੀ ਵਾਈਫ ਤਾਂ ਉਹਦੇ 2 ਬੱਚੇ ਆ, ਇੱਕ ਡਾਟਰ ਤੇ ਇੱਕ ਲੜਕੀ ਆ। ਲੜਕਾ ਇੱਕ ਸੀ, ਫਿਰ ਉਹਨੇ ਅਡਾਪਟ ਕੀਤੀ ਲੜਕੀ। ਉਹਦੀ ਸਿਸਟਰ ਦੇ ਸ਼ਾਇਦ 2 ਲੜਕੀਆਂ ਸੀਆਂ, ਫਿਰ ਟਵਿਨ ਹੋਈਆਂ, ਤਾਂ ਉਹਨੇ ਫਿਰ ਇੱਕ ਲੜਕੀ ਲੈ ਲਈ। ਹੁਣ 2 ਬੱਚੇ ਉਹਨਾਂ ਦੇ, ਤਾਂ ਉਹ ਆਪ ਉੱਥੇ ਸਾਡੇ ਘਰ 'ਚ ਰਹਿੰਦੇ। ਉਹ ਲੋਕ ਆਫਟਰ ਕਰਦੀ। ਅਸੀਂ ਜਦੋਂ ਜਾਂਦੇ ਆ, ਅਸੀਂ ਕੋਈ ਵੀ ਅਸੀਂ ਜਾਈਏ, ਸਾਡੀ ਬਹੁਤ ਚੰਗੀ ਤਰ੍ਹਾਂ ਸਾਡੀ ਲੋਕ ਆਫਟਰ ਕਰਦੇ ਆ। ਸਾਡੇ ਲਈ ਮੰਜਾ, ਬਿਸਤਰਾ, ਖਾਣਾ ਪੀਣਾ ਸਭ ਕੁਝ ਬਹੁਤ ਚੰਗੀ ਤਰ੍ਹਾਂ। ਅਸੀਂ ਉਹਨੂੰ ਲੈਂਦੇ ਕੁਛ ਨਹੀਂ ਉਹਨਾਂ ਕੋਲੋਂ ਜ਼ਮੀਨ ਦਾ, ਪਰ ਅਸੀਂ ਸਭ ਕੋਲੋਂ ਦਿੰਦੇ ਉਹਨਾਂ ਨੂੰ। ਹਾਂ, ਉਹ ਸਾਡੀ ਬਹੁਤ ਚੰਗੀ ਤਰ੍ਹਾਂ ਲੋਕ ਆਫਟਰ ਕਰਦੇ ਆ। ਸਾਨੂੰ ਇੱਦਾਂ ਹੁੰਦਾ ਸਾਨੂੰ ਗਿਆ ਨੂੰ ਉਹ ਸੰਭਾਲਣ ਵਾਲੇ ਆ, ਤੇ ਉਹ ਸਾਨੂੰ ਪਲੇਨ ਤੋਂ ਉਤਰ ਕੇ ਫਿਰ ਜਿਸ ਵੇਲੇ ਅਸੀਂ ਫਗਵਾੜੇ ਜਾਈਦਾ, ਨੀਅਰ ਬਾਈ ਵੱਡੀ ਸਿਟੀ ਦੇ ਵਿੱਚ, ਉੱਥੋਂ ਫਿਰ ਲੈਣ ਆਉਂਦੇ ਆ ਸਾਨੂੰ। ਫਿਰ ਅਸੀਂ ਵੀ ਪਿੰਡ ਚਲੇ ਜਾਂਦੇ। So that's set life. ਤੇ ਹੋਰ ਕੋਈ ਸਟੋਰੀ? ਹੋਰ ਤਾਂ ਮੈਂ ਤਾਂ ਥੱਕ ਗਿਆ ਤਕਰੀਬਨ ਹੋਏ ਗਿਆ। ਸਾਨੂੰ ਇੰਨਾ ਸੀ ਕਿ ਸਾਡੇ ਨਾਨੀ ਹੁਣੀ ਆਏ ਸੀਗੇ 1907 ਚ ਇੰਡੀਆ ਤੋਂ ਉਤਰੇ ਹੋਣਗੇ। 2-2.5 ਮਹੀਨੇ ਲੱਗਦੇ ਇੱਥੇ ਆਉਣ, 3 ਮਹੀਨੇ ਪਾਣੀ ਵਾਲੇ ਬੋਟਾਂ 'ਚ ਆਉਂਦੇ ਸੀ। ਜਦੋਂ ਮੈਂ ਵੀ ਇੰਡੀਆ ਤੋਂ ਪਹਿਲੀ ਵਾਰ ਆਇਆ ਫਸਟ ਟਾਈਮ, ਤਾਂ ਉਹ ਪਲੇਨ ਛੋਟੇ ਸੀ, ਜਿਹੜੇ ਮੋਹਰੀ ਦੁੱਧ ਪੱਖੇ ਘੁੰਮਦੇ ਉਹ ਸੀਗੇ। ਉਹ ਤੋਂ ਬਾਅਦ ਚੇਂਜ ਹੋਏ ਆ ਜਿੱਦਾਂ। ਤੇ ਤੁਹਾਡਾ ਨਾਨਾ ਜੀ ਇੱਥੇ ਕਿਵੇਂ ਰਿਹਾ ਸੀ? ਜਿਵੇਂ ਉਹ ਮੇਰਾ ਨਾਨਾ ਉਹ ਮਿਲਾਂ ਜਦੋਂ ਕੰਮ ਕਰਦੇ ਸੀ ਆਈਲੈਂਡ ਦੇ ਵਿੱਚ, ਤੇ ਆਈਲੈਂਡ 'ਚ ਕੰਮ ਕਰਦੇ ਰਹੇ। ਤਾਂ
ਉਹ ਇੰਡੀਆ ਚਲੇ ਗਏ ਸੀ 36 ਈਅਰ ਇੱਥੇ ਰਹਿ ਕੇ। ਓਕੇ 36 ਈਅਰ ਉਹਨਾਂ ਦੀ ਸਾਈਟ ਘਟ ਗਈ ਸੀ। ਹਾਂਜੀ ਫਿਰ ਗਏ ਇਸ ਕਰਕੇ ਸੀਗੇ ਕਿ ਮੈਂ ਇੰਡੀਆ ਜਾ ਕੇ ਥੋੜੀ ਜਿਹੀ ਇਲਾਜ ਕਰਾਵਾਂ ਅੱਖਾਂ ਦੇ ਉੱਪਰ ਸਾਰੀ। ਫਿਰ ਜਦੋਂ ਸਰਜਰੀ ਬਹੁਤ ਜ਼ਿਆਦਾ ਠੀਕ ਨਹੀਂ ਰਹੀ ਤਾਂ ਫਿਰ ਉਹ ਆਉਣ ਜੋਗੇ ਵੀ ਨਾ ਰਹੇ। ਫਿਰ ਜਦੋਂ ਮਾਮਾ ਮੇਰਾ ਆ ਗਿਆ ਸੋ ਕਹਿੰਦਾ ਹੁਣ ਤੂੰ ਨਾ ਤੂੰ ਆਪਣੇ ਇੱਥੇ ਹੀ ਰਹਿ, ਤੂੰ ਸੰਭਾਲ ਕਰ, ਅਸੀਂ ਲੋਕ ਆਫਟਰ ਕਰਦੇ ਹਾਂ। ਪਰ ਇਹਨੇ ਘਰ ਜਾ ਕੇ ਪਾਇਆ, ਬਹੁਤ ਵੱਡਾ ਘਰ ਪਾਇਆ ਇੰਡੀਆ ਦੇ ਵਿੱਚ। ਮੇਰੇ ਨਾਨਾ ਜੀ ਨੇ ਜਾ ਕੇ ਇੰਡੀਆ ਦੇ ਵਿੱਚ, ਕਿਉਂਕਿ ਉਸ ਵਕਤ ਇਦਾਂ ਸੀ ਕਿ ਜਿਹੜੀ ਸਾਡੇ ਲੋਕ ਕਲਾਸ ਪੀਪਲਸ ਆ ਨਾ ਜੀ, ਉਹ ਲੈਂਡ ਖਰੀਦਣ ਨਹੀਂ ਸੀ ਦਿੰਦੇ। ਦੇ ਨਾਟ ਅਲਾਉਡ ਟੂ ਬਾਏ ਲੈਂਡ। ਬਾਅਦ ਵਿੱਚ ਤਾਂ ਹੁਣ ਤਾਂ ਹੋ ਗਿਆ, ਕੋਈ ਇਦਾਂ ਦਾ ਫਰਕ ਨਹੀਂ, ਪਰ ਉਦੋਂ ਨਹੀਂ ਸੀ। ਵੀ ਜਿਹਨੇ ਉਹਨੇ ਫਿਰ ਸਾਰਾ ਜਿਹੜੇ ਪੈਸੇ ਪੂਸੇ ਲਗਾਏ ਹੋਗੇ, ਉਹਨੇ ਜਾ ਕੇ ਮਕਾਨਾਂ ਤੇ ਜ਼ਿਆਦਾ ਜ਼ੋਰ ਲਾਤਾ। ਬਹੁਤ ਵਧੀਆ ਮਕਾਨ ਪਾਏ, ਲੋਕ ਦੇਖ ਦੇਖ ਕੇ ਲੰਘਦੇ ਸੀਗੇ ਵੀ ਕਿਹਨਾਂ ਦੇ ਘਰ ਹੋਣਗੇ ਜਿੱਦਾਂ ਤਾਂ ਕਿਲੇ ਵਾਂਗੂ ਬਣ ਗਿਆ, ਪਰ ਜ਼ਮੀਨ ਨਹੀਂ ਖਰੀਦ ਸਕੇ। ਫਿਰ ਬਾਅਦ ਜਿਸ ਵੇਲੇ ਉਹਨਾਂ ਨੇ ਥੋੜਾ ਜਿਹਾ ਅਲਾਓ ਹੋਇਆ ਵੀ ਜ਼ਮੀਨ ਖਰੀਦ ਸਕਦੇ ਆ, ਫਿਰ ਉਹਨੇ ਤਕਰੀਬਨ 100 ਏਕੜ ਖਰੀਦੇ ਜਾ ਕੇ ਯੂਪੀ 'ਚ। ਹਾਂ ਯੂਪੀ ਦੇ ਵਿੱਚ 100 ਏਕੜ ਜ਼ਮੀਨ ਖਰੀਦੀ, 4 ਮਰਬੇ ਸਾਦੇ ਹਨਾ, 4 ਮਰਬੇ ਖਰੀਦੇ ਸੀ ਉਹ। ਫਿਰ ਹੁਣ ਨਿਗਾਹ ਨਾ ਹੋਣ ਕਰਕੇ ਉਹ ਸਕਸੈਸ ਨਹੀਂ ਹੋ ਸਕੀ। ਉਸ ਕਿਸੇ ਨੂੰ ਲਿਜਾਣਾ, ਸਿਆਣਿਆਂ ਨੇ ਕਿਹਾ, ਕਹਿੰਦੇ ਪੜ ਹੱਥੀਂ ਵਣਜ ਸਨੇਹੀ ਖੇਤੀ, ਕਦੇ ਨਾ ਹੁੰਦੇ ਬੱਤੀਓਂ ਤੇਤੀ। ਉਹਦਾ ਮਤਲਬ ਇਹ ਸੀ ਜਿਹੜਾ ਜਿੱਦਾਂ ਵਣਜ ਕਰਨਾ, ਵਪਾਰ ਕਰਨਾ ਨਾ, ਪਰ ਹੱਥੀਂ ਵਣਜ, ਕਿਸੇ ਦੇ ਹੱਥੀਂ ਕਰਨਾ, ਕਿਸੇ ਦੇ ਸਲਾਹ ਲੈਣੀ ਤੂੰ ਕਰ ਦੇ, ਕੋਈ ਕਿਸੇ ਲਈ ਨਹੀਂ ਕਰਦਾ। ਜਿਹੜੇ ਜ਼ਮੀਨ ਦਾ ਕੰਮ ਖੇਤੀਬਾੜੀ ਦਾ ਹੈਗਾ, ਜੇ ਸੁਨੇਹਿਆਂ ਤੇ ਹੁੰਦੇ ਹੋਣ ਤਾਂ ਸੁਨੇਹਿਆਂ ਤੇ ਕਰਦੇ, ਆਪ ਵੀ ਕੋਲ ਹੋਣਾ ਚਾਹੀਦਾ। ਉਹਨਾਂ ਦੀ ਨਿਗਾਹ ਨਾ ਹੋਣ ਕਰਕੇ ਉਹ ਸਕਸੈਸ ਨਾ ਹੋ ਸਕੇ। ਫਿਰ ਆਖਰ ਉੱਤੇ ਵੀ ਜ਼ਮੀਨ ਵੇਚ ਕੇ ਕਿਸੇ ਨੂੰ ਸਸਤੀ ਜੇ ਆ ਕੇ ਪਿੰਡ ਆ ਗਿਆ। ਜਿਹਨੂੰ ਭੇਜਦੇ ਸੀਗੇ ਵੀ ਤੂੰ ਜਾ ਕੇ ਉੱਥੇ ਕੰਮ ਕਾਰ, ਜਾਂ ਟਰੈਕਟਰ ਵੀ ਲੈ ਕੇ ਦਿੱਤਾ ਸਭ ਕੁਛ, ਤਾਂ ਉਹ ਪੈਸਾ ਵਿੱਚੋਂ ਖਾਈ ਗਏ। ਟਰੈਕਟਰ ਨਹੀਂ ਠੀਕ, ਆਹ ਖਰਾਬ ਹੋ ਗਿਆ, ਉਹ ਖਰਾਬ ਹੋ ਗਿਆ, ਪੈਸਾ ਵਿੱਚੋਂ ਆਪ ਖਾਈ ਗਏ। ਇਸ ਕਰਕੇ ਫਿਰ ਵੇਚ ਕੇ ਆ ਗਏ ਸੀ, ਨਹੀਂ ਕਾਮਯਾਬ ਹੋ ਸਕੇ। ਸੋ ਇਦਾਂ ਦੀ ਲਾਈਫ ਕੀਤਾ। ਤੇ ਉਹਨਾਂ ਨੇ ਤੁਹਾਨੂੰ ਕੈਨੇਡਾ ਦੇ ਬਾਰੇ ਕਦੇ ਕੋਈ ਸਟੋਰੀ ਬਹੁਤ ਦੱਸਦੇ ਸੀ, ਬਹੁਤ ਦੱਸਦੇ ਹੁੰਦੇ ਸੀ ਸਟੋਰੀਆਂ। ਅਸੀਂ ਮਿਲ 'ਚ ਕੰਮ ਕਰਦੇ ਸੀ, ਅਸੀਂ ਮਿਲਾਂ 'ਚ ਕੰਮ ਕਰਦੇ ਤੇ ਜਿਹੜਾ ਐਪਲ, ਅਸੀਂ ਐਪਲ ਕਹਿੰਦੇ ਹਾਂ, ਉਹ ਐਪਲ ਕਹਿੰਦੇ ਹੁੰਦੇ ਸੀ। ਜਿੱਦਾਂ ਬੜੇ ਪਿਛਲੇ ਵੀ ਉਹਨਾਂ ਨੂੰ ਪੰਜਾਬੀ ਤਾਂ ਪੜ੍ਹੇ ਉਹਨਾਂ ਸੀ, ਜਾਣੀ ਜਿੰਨਾ ਉਹਨਾਂ ਨੂੰ ਆਉਂਦੀ ਸੀ। ਤੇ ਜੇ ਉਹ ਕਹਿੰਦੇ ਨਾ ਵੀ ਓਵਰ ਦੀ ਈਅਰ, ਜਾਂਦੀ ਓਪਦੇ ਕਹਿੰਦੇ ਹੁੰਦੇ ਸੀ, ਓਪਦੇ ਹਨਾ, ਓਪਦੇ ਈਅਰ ਏਦਾਂ। ਸੋ ਉਦੋਂ ਦਾ ਵਕਤ ਸੀਗਾ ਉਹਨਾਂ ਦਾ। ਸਾਡੇ ਫਾਦਰ ਫੀਜੀ 'ਚ ਰਹੇ 10 ਸਾਲ, ਮੇਰੇ ਫਾਦਰ ਫੀਜੀ 'ਚ ਰਿਹਾ। ਹਾਂਜੀ, ਮੈਂ ਉੱਥੇ ਕਿਉਂ ਗਿਆ ਸੀ? ਉੱਥੇ ਜਿਹੜੀ ਬ੍ਰਿਟਿਸ਼ ਗੌਰਮੈਂਟ ਸੀ ਨਾ, ਉਹਨੇ ਆਬਾਦ ਕਰਨੀ ਸੀ ਫੀਜੀ ਆਈਲੈਂਡ, ਜਿਹੜਾ ਸੀ ਫੀਜੀ ਆਈਲੈਂਡ, ਉਹਨੇ ਆਬਾਦ ਕਰਨਾ ਸੀ। ਇੰਡੀਆ ਦੇ ਵਿੱਚੋਂ ਬਹੁਤ ਪੀਪਲ, ਪਾਕਿਸਤਾਨ, ਇੰਡੀਆ ਤੇ ਸਾਰੇ ਉਧਰ ਜਾਂਦੇ ਸੀ ਪਰਮਿਟ ਤੇ। ਤੇ ਫਿਰ 7 ਪੀਪਲ ਸਾਡੇ ਬਿੱਲੇ 'ਚੋਂ ਸਕੇ ਜਿਹੜੇ ਸਾਡੇ ਸੀ, 7 ਪੀਪਲ ਗੈਟ ਟੂਗੇਦਰ ਟੂ ਕਮ ਟੂ ਫੀਜੀ। ਮੇਰੇ ਫਾਦਰ ਹੁਣੇ ਫਿਰ 10 ਸਾਲ ਇੱਥੇ ਰਹਿ ਕੇ ਗਏ ਸੀ। ਤਾਂ 1927 'ਚ ਆਏ ਸੀ ਤੇ ਮੇਰੇ ਖਿਆਲ 10 ਸਾਲ, ਮੇਰੇ ਖਿਆਲ 37 'ਚ ਵਾਪਸ ਚਲੇ ਗਏ। 39 ਦਾ ਮੇਰਾ ਜਨਮ। ਹੋਰ ਕੋਈ ਬਸ ਹੋਰ ਤਾਂ ਕੁਛ ਨਹੀਂ। ਔਰ ਤੇ ਜੇ ਤੁਸੀਂ ਇੱਕ ਮੈਸੇਜ ਦੇ ਸਕਦੇ ਹੋ ਨਵੀਂ ਜਨਰੇਸ਼ਨ ਨੂੰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਨਵੀਂ ਜਨਰੇਸ਼ਨ ਨੂੰ ਤਾਂ ਮੈਂ ਕਹਿਣਾ ਚਾਹੀਦਾ, ਬੀ ਦਾ ਓਨੈਸਟ। ਪੇਰੈਂਟਸ ਦੀ ਰਿਸਪੈਕਟ ਕਰੋ। ਜੇ ਪੇਰੈਂਟਸ ਦੀ ਰਿਸਪੈਕਟ ਨਾ ਕਰੋ, ਕੱਲ ਨੂੰ ਤੁਸੀਂ ਵੀ ਪੇਰੈਂਟਸ ਬਣਨਾ। ਵੀ ਉਹ ਉੱਦਾਂ ਹੀ ਦੇਖ ਕੇ ਬੱਚੇ ਜਿਹੜੇ ਹੈਗੇ ਆ, ਕਰ ਭਲਾ ਸੋ ਹੋ ਭਲਾ, ਅੰਤ ਭਲੇ ਕਾ ਕਲਾ। ਕਿਸੇ ਦਾ ਸੱਚਾ ਸੋਚੋਗੇ, ਚੰਗਾ ਸੋਚੋਗੇ ਤਾਂ ਚਾਹੇ ਤੁਹਾਡਾ ਵੀ ਚੰਗਾ ਹੋਊਗਾ। ਦੂਸਰੇ ਪਾਸੇ ਮਨੀ ਵੇਸਟ ਨਹੀਂ ਕਰਨੀ ਚਾਹੀਦੀ। ਕੰਮ ਕਰੋ, ਖਾਵੋ ਵੀ, ਪਹਿਨੋ ਵੀ, ਬਚਾਵੋ ਵੀ। ਬਚਾਉਣ ਦਾ ਮਤਲਬ ਇਹ ਹੁੰਦਾ ਕਿ ਔਖੇ ਵੇਲੇ ਕੰਮ ਆਉਂਦੇ। ਜੇ ਹੈਂਡ ਟੂ ਮਾਊਥ ਰਹਿਣਾ, ਫਿਰ ਉਸ ਕਮਾਈ ਦਾ ਵੀ ਇੰਨਾ ਆਨੰਦ ਜਿਹਾ ਨਹੀਂ ਆਉਂਦਾ। ਜੇ ਤੁਹਾਡੇ ਕੋਲ 4 ਪੈਸੇ ਹੋਣਗੇ, ਤੁਸੀਂ ਕਾਰ ਲੈਣੀ, ਘਰ ਲੈਣਾ, ਕੱਪੜਾ ਲੀੜਾ ਲੈਣਾ, ਬੱਚਿਆਂ ਨੂੰ ਖੁਸ਼ ਕਰਨਾ, ਵਾਈਫ ਨੂੰ ਖੁਸ਼ ਕਰਨਾ, ਤਦੇ ਹੋ ਸਕਦਾ ਪੈਸੇ ਦੇ ਨਾਲ, ਜਦ ਪੈਸੇ ਹੋਊਗੇ। ਸੋ ਇਦਾਂ ਹੈਗਾ। ਮੈਂ ਤਾਂ ਇਦਾਂ ਕਹੂੰਗਾ। ਫਿਰ ਹੈਗਾ, ਵਾਹਿਗੁਰੂ ਦਾ ਨਾਂ ਜ਼ਰੂਰ ਲੈਣਾ ਚਾਹੀਦਾ, ਗੋਡ ਦਾ।
ਨਾ ਜ਼ਰੂਰ ਵਾਹਿਗੁਰੂ ਵਾਹਿਗੁਰੂ ਜ਼ਰੂਰ ਕਰਨਾ ਚਾਹੀਦਾ, ਪ੍ਰੇਅਰ ਕਰਨੀ ਚਾਹੀਦੀ ਹੈ ਫॉर ਅ ਫਿਊ ਮਿੰਟ, 10 ਮਿੰਟ, 15 ਮਿੰਟ, ਹਾਫ ਆਵਰ, ਜਿੱਦਾਂ ਕਮ ਸੇ ਕਮ ਵਾਹਿਗੁਰੂ ਦਾ ਨਾਮ ਜ਼ਰੂਰ ਸਵੇਰੇ ਉੱਠ ਕੇ ਲੈਣਾ ਚਾਹੀਦਾ ਵੀ ਤੂੰ ਸਾਨੂੰ ਸੱਜਰੀ ਸਵੇਰ ਦਿਖਾੜਦਾ, ਸੱਜਰੀ ਸਵੇਰ ਦਿੱਤੀ ਆ ਸਾਨੂੰ, ਦਿਨ 4 ਪਹਿਰ ਦਾ ਸੁੱਖ ਦਾ, ਰਾਤ 4 ਪਹਿਰ ਸੁੱਖ ਦੀ ਬਤੀਤ ਕੀਤੀ ਆ, ਦਿਨ ਸਾਨੂੰ ਸੁੱਖ ਦਾ ਹੋਵੇ, ਸਾਨੂੰ ਸੱਜਰੀ ਸਵੇਰ ਚੜੀ ਆ, ਸਾਨੂੰ ਅੱਜ ਤੱਕ ਸਵਾਸ ਸਵਾਸ ਦਿੱਤੇ ਆ, ਜਿਹੜਾ ਸਾਹ ਵੀ ਪਰਮਾਤਮਾ ਦੀ ਮਰਜ਼ੀ ਦੇ ਨਾਲ ਆ ਰਿਹਾ, ਭਾਵੇਂ ਘੜੀ 'ਚ ਕੀ ਤੇ ਕੀ ਹੋ ਜਾਣਾ, ਨੈਵਰ ਨੋ, ਨੋਬਡੀ ਨੋ, Yeah, so true. ਹਨਾ। ਸੋ ਇਸ ਕਰਕੇ ਬੀ ਓਨੈਸਟ ਫॉर ਲਾਈਫ, ਬੀ ਓਨੈਸਟ ਫॉर ਐਵਰੀਬਾਡੀ। Yeah. ਜੇ ਤੁਸੀਂ ਓਨੈਸਟ ਨਹੀਂ ਤਾਂ ਐਨੀਮੀ ਬਣੋਗੇ, ਬਣਾ ਲਓਗੇ, ਉਹਦਾ ਜੀਵਨ ਸੁਖੀ ਨਹੀਂ ਕਦੀ ਵੀ ਰਹਿ ਸਕਦਾ, ਹਨਾ। ਤੇ ਈਵਨ ਮੀਆਂ ਬੀਬੀ ਆ, ਵਾਈਫ ਹਸਬੈਂਡ ਆ, ਜੇ ਦੋਏ ਇਮਾਨਦਾਰ ਆ, ਉਹਨਾਂ ਦਾ ਜੀਵਨ ਖੁਸ਼ੀਆਂ ਨਾਲ ਨਿਕਲੂਗਾ। ਜੇ ਹੈਗਾ ਇੱਕ ਦੂਸਰੇ ਨੂੰ ਚੀਟਿੰਗ ਕਰੀ ਚਲੇ ਜਾਂਦੇ ਆ, ਜਦਾਂ ਨਹੀਂ ਠੀਕ ਹੈ ਜਾਂ ਨਹੀਂ ਠੀਕ ਹੋਣ ਦੀ ਫਾਈਟਿੰਗ ਦੇ ਵਿੱਚ, ਉਹ ਬਹੁਤ ਹੀ ਵਧੀਆ ਲਾਈਫ ਹੈ। Yeah, see. Okay, thank you so much, Uncle Ji. ਥੈਂਕ ਯੂ ਤੁਹਾਡਾ, ਥੈਂਕ ਯੂ ਤੁਸੀਂ। Thank you.